سيئات أعمالنا من يهدي الله فلا مضل له ومن يضلل فلا هادي له وأشهد أن لا إله إلا الله وحده لا شريك له وأشهد أن محمدا عبده ورسوله أرسله بالحق بشيرا ونذيرا بين يدي الساعة من يطع الله ورسوله فقد رشد ومن يعصهما فإنه لا يضر إلا نفسه ولا يضر الله شيئا أما بعد فقال الله تبارك وتعالى في القرآن المجيد أعوذ بالله من الشيطان الرجيم بسم الله الرحمن الرحيم لا يجرمنكم شنآن قوم على ألا تعدلوا اعدلوا هو أقرب للتقوى صدق الله العلي العظيم وبلغنا رسوله النبي الأمين اللهم صل على سيدنا ونبينا محمد النبي الأمي وعلى أزواجه أمهات المؤمنين وذريته وأهل بيته كما صليت على آل سيدنا إبراهيم إنك حميد مجيد وصل على جميع الأنبياء والمرسلين والشهداء والصديقين وجميع عباد الله الصالحين برحمتك يا أرحم الراحمين أما بعد سامعین کرام اسلامی لٹریچر کا مطالعہ کرنے والے ہر شخص سے امام ابو محمد علی ابن حزم ظاہری رحمت اللہ علیہ کی جلالت صدر اور ان کا بلند مرتبہ واضح جس شخص نے بھی دینی کتاباں پڑھیاں یا اسلامی تاریخ تو واقف ہے وہ امام ابن حزم کی شخصیت تو بے خبر نہیں پنجویں صدی ہجری کے اندر اس شخص نے اندرست کے اندر سنت نو زندہ کرن اور دوبارہ لوگوں نو کتاب و سنت کی طرف بلاؤ جو کردار ادا کیتا وہ قیامت تک ایک انمٹ نہ کتنا بڑا کارنامہ ہے کہ لوگ یہ بات کہتے ہیں کہ اگر امام ابن حزم رحمت اللہ علیہ المحلہ نہ تصنیف کر دے کہ سنت سے عمل کا جذبہ لوگوں سے ختم ہی ہو گیا اس تقریب کی وبا نے لوگوں نے اتنا اپنے کنڈے جکڑ لیا اور بجائے تھے کہ لوگ اللہ کی کتاب اور پیغمبر خدا صلی اللہ علیہ وسلم کی سنت کو ہدایت معلوم کرن اپنے اپنے علاقے دے جس کے ظالم سے اعتماد ہو گیا وہ اتنا جم گئے اور انی عقیدت لوگوں کے ذہن سے سوار ہو گئی کہ بالکل قرآن اور حدیث کا نام لینا جرم ہو گیا تو امام ابن حزم رحمت اللہ علیہ نے دوبارہ لوگوں نو اس بات کی طرف بلایا کہ نہیں دین وہ جڑا خدا نے اپنی کتاب نازل کیتا اور جنی دعوت سید الاولین والآخرین محمد رسول اللہ صلی اللہ علیہ وسلم نے دی امام ابن حزم رحمت اللہ علیہ امت کے محسنین سے ایک بہت بڑے محسن ہیں تو امام ابن حزم ظاہری رحمت اللہ علیہ نے ایک مقام سے فرمایا کہ چار چیزاں ایسی ہیں جنہوں نے تسی حروم الاسلام سمجھو اسلام دے مضبوط قلعے دے اندر جڑا شگاف ہویا اور ایڈا مضبوط دین جڑا ہے جڑے رکھنے پہ گئے وہ چار کام ایسے ہوئے جنہوں نے دین اسلام نے اتنا ضرر اور نقصان پہنچایا کہ قیامت تک وہ چلاسی ممکن ہی وہ گھاٹا پورا ہی نہیں ہو سکتا جڑا ہے چار چیزاں پاروں امت نو پہ گئے حروم اور اسلام انہوں نے کیا بس جی کوئی کہڑا ہوگا جہاں اندر دشمن تو لوگوں نے پناہ پکڑی ہوئے تو شگاف ہو جان موڑے ہو جان تو دشمن نو اندر گھسن کا موقع ہو گیا جانا اس طرح یہ چار چیزاں اسلام واسطے ایڈے وڈے صدمے ایڈیاں وڈیاں مصیبت جنہوں نے دین اسلام کا مضبوط حصار اور ڈاڈا کہڑا جڑا سی وہ شگاف ہے جنہ سے پہلا خرم انہوں نے حضرت عثمان غنی رضی اللہ تعالیٰ کی شہادت کو قرار دیتا مسلمانوں کے اندر معاملہ اتنا بگڑ جانا کہ خلیفہ المسلمین نو مدینہ منورہ حرم رسول دے اندر دن حج دے مہینے جڑا حرام مہینے چ جہد اندر کفار بھی ایک دوسرے نو مارنا وڈنا گناہ سمجھتے سی اندر کئی دن اور کئی مہینے گھیر کے
ਇਹਨਾਂ ਮਜ਼ਲੂਮਾਨਾ ਸ਼ਹੀਦ ਕਰਨਾ ਔਰ ਮੁਸਲਮਾਨਾਂ ਦੇ ਅੰਦਰ ਇੰਨੀ ਵੇਰੇ ਦੇ ਜ਼ਰੀਏ ਜਿਹੜੀ ਖੂਨ ਰੇਜੀ ਔਰ ਬਾਅਦ ਚ ਖੂਨ ਖਰਾਬਾ ਹੋਇਆ, ਉਹ ਹਰ ਪੜ੍ਹਨ ਵਾਲੇ ਨੂੰ ਪਤਾ ਵੀ ਜੋ ਫਿਤਨਾ ਬਾਅਦ ਚੁੱਕਿਆ ਜੰਗੇ ਜਮਲ ਦਾ, ਜੰਗੇ ਸਚੀਨ ਦਾ, ਜਾਂ ਨਹਿਰਵਾਨ ਦਾ, ਜਾਂ ਹਜ਼ਰਤ ਹੁਸੈਨ ਦੇ ਸ਼ਹਾਦਤ ਦਾ, ਜਿੰਨਾ ਪੜ੍ਹੀ ਜਾਓ ਸਾਰੀ ਮੁਸੀਬਤ ਦੀ ਇਬਤਦਾ ਹਜ਼ਰਤ ਉਸਮਾਨ ਗਨੀ ਰਜ਼ੀ ਅੱਲਾਹ ਤਾਲਾ ਦੀ ਸ਼ਹਾਦਤ। ਇਸ ਤੋਂ ਇਮਾਮ ਇਬਨੇ ਹਜ਼ਮ ਰਹਿਮਤੁਲਾਹ ਅਲੈਹ ਫਰਮਾਉਂਦੇ ਬਈ ਪਹਿਲਾ ਜਗਾਬ ਕਿਹਦੇ ਨਾਲ ਪੈ ਗਿਆ ਜਦੋਂ ਮਰਕਜ਼ ਦਾ ਇਹਤਰਾਮ ਖਤਮ ਹੋ ਗਿਆ, ਲੋਕਾਂ ਦੇ ਦਿਲਾਂ ਚ ਖਿਲਾਫਤ ਦੀ ਕੋਈ ਇੱਜ਼ਤ ਨਾ ਰਹੀ, ਮੁਸਲਮਾਨਾਂ ਦੇ ਦਿਲਾਂ ਚ ਇਸ ਮਨਸਬ ਦਾ ਕੋਈ ਵਕਾਰ ਨਾ ਰਿਹਾ, ਔਰ ਲੋਕਾਂ ਨੇ ਸਮਝਿਆ ਜਦੋਂ ਮਰਜ਼ੀ ਉੱਠੋ ਔਰ ਖਲੀਫਾ ਉਲ ਮੁਕਰਮੀਨ ਨੂੰ ਦਲੀਲ ਔਰ ਰੁਸਵਾ ਕਰ ਦਿਓ। ਉਹ ਅਦਬ ਔਰ ਇਹਤਰਾਮ ਜਿਹੜਾ ਕੀਤਾ ਉਮਰ ਦੇ ਖਲੀਫੇ ਰਜ਼ਾਨ ਅਜ਼ੀਮ ਦਾ ਪਹਿਲਾ ਤੇ ਕੀਤਾ ਹੈ, ਔਰ ਦੂਸਰਾ ਫਰਮਾਉਂਦੇ ਇਸ ਤੋਂ ਬਾਅਦ ਪੈਗੰਬਰ ਖੁਦਾ ਸੱਲੱਲਾਹੁ ਅਲੈਹਿ ਵਸੱਲਮ ਦੀ ਇਜ਼ਤ ਹਜ਼ੂਰ ਦਾ ਖਾਨਦਾਨ ਨਬੀ ਕਰੀਮ ਦਾ ਘਰਾਨਾ, ਇਹ ਹਰ ਅਹਿਲੇ ਇਸਲਾਮ ਦੀ ਨਜ਼ਰ ਚ ਮੁਹਤਰਮ ਔਰ ਮੁਕੱਦਸ ਸੀ। ਮੁਸਲਮਾਨ ਇਹ ਮੰਨਦੇ ਸੀ ਵੀ ਜਿਸ ਪੈਗੰਬਰ ਤੇ ਅਸੀਂ ਇਮਾਨ ਲਿਆ ਹੈ ਉਹਦੀ ਬੱਚੀਆਂ, ਉਹਦੀਆਂ ਬੀਵੀਆਂ, ਉਹਦੇ ਰਿਸ਼ਤੇਦਾਰ, ਉਹ ਵੀ ਮੁਸਲਮਾਨ ਦੀ ਨਿਗਾਹ ਚ ਬਹੁਤ ਇਹਤਰਾਮ ਦੇ ਕਾਬਲ ਹੈ। ਇਸ ਤੋਂ ਦੂਸਰਾ ਜਗਾਬ ਇਹ ਆਇਆ ਕਿ ਮੈਦਾਨ ਏ ਕਰਬਲਾ ਦੇ ਅੰਦਰ ਲੋਕਾਂ ਨੇ ਜ਼ੁਲਮ ਹਜ਼ਰਤ ਇਮਾਮ ਹੁਸੈਨ ਅਲੈਹਿ ਸਲਾਮ ਨੂੰ, ਉਹਨਾਂ ਦੇ ਸਾਥੀਆਂ ਨੂੰ ਬਗੈਰ ਕਿਸੇ ਜੁਰਮ ਔਰ ਕਸੂਰ ਤੋਂ ਕਸਾਈਆਂ ਦੀ ਤਰ੍ਹਾਂ ਜ਼ਬਾ ਕੀਤਾ, ਔਰ ਉਹਨਾਂ ਦੇ ਸਿਰ ਜਿਹੜੇ ਉਹਨਾਂ ਨੂੰ ਕੱਟ ਕੇ ਸ਼ਹਿਰ ਬਸ਼ਹਿਰ ਫੜਾਇਆ, ਔਰ ਲਾਸ਼ਾਂ ਦੀ ਇੰਨੀ ਤੋਹੀਨ ਔਰ ਬੇਹਰਮਤੀ ਕੀਤੀ ਕਿ ਜਾਹਲੀਅਤ ਦੇ ਜ਼ਮਾਨੇ ਦੀ ਕੁਫਾਰ ਇੰਨੀ ਦਲੇਰੀ ਨਹੀਂ ਸੀ ਕਰਦੇ ਮਰਨ ਤੋਂ ਬਾਅਦ ਦੁਸ਼ਮਣ ਦੀ ਲਾਸ਼ ਜਿਹੜੀ ਹੈ ਉਹਨੂੰ ਘੋੜਿਆਂ ਦੇ ਜ਼ਰੀਏ ਰੋਂਦਿਆ ਜਾਣ, ਉਹਦੀਆਂ ਕੋਠੀਆਂ ਜਿਹੜੀਆਂ ਉਹ ਮੈਦਾਨ ਚ ਬਥੇਰੀਆਂ ਜਾਣ, ਮਗਰ ਇੱਕ ਕੰਮ ਮੁਸਲਮਾਨਾਂ ਨੇ ਕਰ ਦਿੱਤਾ, ਇਹਦੇ ਨਤੀਜੇ ਦੇ ਅੰਦਰ ਖਾਨਦਾਨ ਰਸਾਲਤ ਦਾ ਇੱਜ਼ਤ ਔਰ ਨਾਮੂਸ ਨਹੀਂ ਤਬਾਹ, ਲੋਕਾਂ ਦੀ ਨਜ਼ਰਾਂ ਪੈਗੰਬਰ ਦੇ ਘਰਾਣੇ ਦੀ ਕੋਈ ਇੱਜ਼ਤ ਨਾ ਰਹੀ। ਔਰ ਇਹ ਦਾਸਤਾਨ ਨੂੰ ਅਗਰ ਤੁਸੀਂ ਫੈਲਾਅ ਔਰ ਪੜ੍ਹੋ ਤੇ ਬਜ਼ਾਤੇ ਖੁਦ ਇੰਨੀ ਵੱਡੀ ਮੁਸੀਬਤ ਨਾਲ ਕਹਾਣੀ ਹੈ ਕਿ ਕਈ ਸਦੀਆਂ ਬਨੂ ਫਾਤਿਮਾ ਦੇ ਸਾਰੇ ਪਹਾੜਾਂ ਚ ਲੋਕੇ ਤੇ ਸ਼ਹਿਰਾਂ ਚ ਆਪਣੇ ਆਪ ਨੂੰ ਗੁਮਨਾਮ ਕਰਕੇ ਆਪਣੇ ਆਪ ਨੂੰ ਬਚਾਉਂਦੇ ਰਹੇ, ਵਰਨਾ ਮੁਸਲਮਾਨ ਹਕੂਮਤਾਂ ਦੀ ਸਭ ਤੋਂ ਬੜੇ ਸਮਝੋ ਮੁਜਰਮ ਸਿਰਫ ਹਜ਼ਰਤ ਫਾਤਿਮਾ ਦੀ ਔਲਾਦ ਸੀ, ਔਰ ਇਹਨਾਂ ਲੋਕਾਂ ਨੂੰ ਇੰਨੇ ਜ਼ੁਲਮ ਨਾਲ ਇਹਨਾਂ ਨੇ ਮਾਰਿਆ ਔਰ ਸਮਝੋ ਸਤਾਇਆ। ਜੋ ਤਾਰੀਖ ਦੀ ਕਿਤਾਬਾਂ ਚ ਪੜ੍ਹੋ ਤੇ ਮਾਲੂਮ ਹੁੰਦਾ ਇਹਨਾਂ ਲੋਕਾਂ ਨੂੰ ਸਿਵਾਇਆ ਤੇ ਕੰਮ ਹੀ ਕੋਈ ਨੀ ਰਹਿ ਗਿਆ ਕਿ ਕਿਸੇ ਦਸਤਾ ਪੈਗੰਬਰ ਦੀ ਔਲਾਦ ਚੋਣਾ ਗੁਨਾਹ ਹੈ, ਇਹਦੀ ਸਜ਼ਾ ਹੈ ਤੇ ਉਹ ਬਜਾਇ ਨੂੰ ਦੀਵਾਰਾਂ ਚੁੰਮਦੇ ਹੋਏ ਜਾਣ ਨੂੰ ਕਤਲ ਕਰਕੇ ਫਾਂਸੀਆਂ ਤੇ ਇਹਨਾਂ ਦੀਆਂ ਲਾਗਾਂ ਨੂੰ ਲਗਾਓ, ਇਹ ਦੂਸਰਾ ਸ਼ਿਕਾਰ। ਔਰ ਤੀਸਰਾ ਫਰਮਾਇਆ ਮੁਸਲਮਾਨਾਂ ਦੀ ਨਜ਼ਰ ਦੇ ਅੰਦਰ ਮਦੀਨਾ ਤੇ ਰਸੂਲ ਬਹੁਤ ਮੁਕੱਦਸ ਹੈ, ਜਿੱਥੇ ਪੈਗੰਬਰ ਨੇ ਆਪਣੀ ਜ਼ਿੰਦਗੀ ਗੁਜ਼ਾਰੀ, ਖੁਤਬੇ ਦਿੱਤੇ, ਨਮਾਜ਼ਾਂ ਪੜਾਈਆਂ, ਮਸਜਿਦ ਨਬਵੀ ਦੇ ਅੰਦਰ, ਔਰ ਸੂਰੇ ਖੁਦਾ ਸੱਲੱਲਾਹੁ ਅਲੈਹਿ ਵਸੱਲਮ ਦੀ ਕਬਰ ਅਦਰ ਵੀ ਉਸ ਸ਼ਹਿਰ ਸੀ। ਇਹ ਮੁਸਲਮਾਨਾਂ ਨੇ ਤੀਸਰਾ ਸ਼ਿਕਾਰ ਸਿਰੇ ਦੇ ਵਾਸਤਾ ਕਿ ਯਜ਼ੀਦ ਨੇ ਮੁਸਲਮ ਇਬਨੇ ਉਕਬਾ ਨੂੰ ਲਸ਼ਕਰ ਦੇ ਕੇ 10,000 ਦੀ ਮਦੀਨਾ ਫਤਿਹ ਕਰ, ਜਿਹੜੇ ਅੰਦਾਜ਼ਾ ਕਰੋ ਜਿਸ ਸ਼ਹਿਰ ਚ ਇਸਲਾਮ ਨਿਕਲਿਆ ਔਰ ਪੂਰੀ ਦੁਨੀਆਂ ਤੇ ਛਾ ਗਿਆ, ਬਦਕਿਸਮਤੀ ਨਾਲ ਉਸ ਸ਼ਹਿਰ ਦੇ ਮਕੀਨਾਂ ਨੂੰ ਔਰ ਸਾਬਾ ਸਾਬੀਨ ਤੇ ਉਹਨਾਂ ਦੀ ਔਲਾਦਾਂ ਨੂੰ ਇਹ ਸਜ਼ਾ ਮਿਲੀ ਕਿ ਤੁਸੀਂ ਰਸੂਲੇ ਖੁਦਾ ਦਾ ਸਾਥ ਕਿਉਂ ਦਿੱਤਾ ਸੀ। ਉਹਦੇ ਨਤੀਜੇ ਦੇ ਅੰਦਰ ਸ਼ਹਿਰ ਤੇ ਕਬਜ਼ਾ ਕਰਨ ਤੋਂ ਬਾਅਦ ਜਿਹੜਾ ਯਜ਼ੀਦ ਨਾ ਮੁਰਾਦ ਨੇ ਇਜਾਜ਼ਤ ਦਿੱਤੀ ਮੁਸਲਮ ਨੂੰ, ਔਰ ਇਸ ਜੁਰਮ ਨੂੰ ਕੋਈ ਨਹੀਂ ਛੁਪਾ ਦੇ। ਇਹਦਾ ਆਨੰਦ ਦਾ ਜਿਹੜਾ ਜੁਰਮ ਹੈ ਕਿ ਹਜ਼ਰਤ ਇਮਾਮ ਹੁਸੈਨ ਦੀ ਇਜਾਜ਼ਤ ਦੇ ਅੰਦਰ ਅਗਰ ਕੋਈ ਚੂੰ ਤਰ੍ਹਾਂ ਕਰਦਾ ਵੀ ਹੈ ਤਾਂ ਯਜ਼ੀਦ ਦਾ ਦਖਲ ਨਹੀਂ, ਉਹਨੂੰ ਇਲਮ ਨਹੀਂ ਸੀ, ਉਹ ਰਾਜ਼ੀ ਨਹੀਂ ਹੋਇਆ, ਮਗਰ ਮਦੀਨੇ ਨਾਲ ਜਿਹੜੀ ਸਿਆਸੀ ਹੋਈ ਵਾਕਿਆ ਹਰਾ ਇਹਦੇ ਜਿਬਨੇ ਕਸੀਰ ਹੈ, ਜਿਬਨੇ ਦਾਨੀਆ ਕੋਈ ਵੀ ਹੈ, ਉਹ ਕਿਹਾ ਬਗੈਰ ਨਹੀਂ ਰਹਿ ਸਕਿਆ। ਗੁਦਵਾਨ ਮੁਹਰਮ ਇੱਡੀ ਖੁੱਲੀ ਸਿਆਸੀ ਔਰ ਇੱਡੀ ਅੰਧੇਰ ਨਗਰੀ ਜੇ ਫਿਰ ਕਦੀ ਵੀ ਨਹੀਂ ਹੋਇਆ, ਤਾਂ ਚਲੋ ਜੇ ਲੜਾਈ ਹੋਈ ਸ਼ਹਿਰ ਤੇ ਕਬਜ਼ਾ ਹੋ ਗਿਆ ਮਾਨ ਦੇ, ਬਸ ਠੀਕ ਹੈ ਬਾਈ ਤੁਸੀਂ ਬਗਾਵਤ ਕੀਤੀ ਹੈ ਤੁਹਾਨੂੰ ਪਤਾ ਕਰ ਲਿਆ, ਮਗਰ ਇਜਾਜ਼ਤ ਦੇ ਦਿੱਤੀ ਕਿ ਕਬਜ਼ਾ ਕਰਨ ਤੋਂ ਬਾਅਦ 3 ਦਿਨ ਵਾਸਤੇ ਯੂਟੀ ਅਲ ਮਦੀਨਾ, ਮਦੀਨੇ ਚੋਂ ਕਾਨੂੰਨ ਖਤਮ ਕਰ ਦੇਣਾ ਔਰ ਫੌਜੀਆਂ ਨੂੰ ਖੁੱਲੀ ਛੁੱਟੀ ਦੇ ਦੇਣੀ ਹੈ, ਤੇ ਜਿਹੜੀ ਚਾਹੇ ਰਕਮ ਤੇ ਜਿਹੜਾ ਚਾਹੇ ਮਾਲ ਜਿਹਨੂੰ ਚਾਹੇ ਕਤਲ ਕਰਨ ਕੋਈ ਪੁੱਛਦਾ, ਔਰ 3 ਦਿਨ ਦੇ ਅੰਦਰ ਜੋ ਜ਼ੁਲਮ ਅੰਧੇਰ ਹੋਇਆ ਇਹਦੇ ਲਈ ਤੁਸੀਂ ਇਮਾਮ ਇਬਨੇ ਤੈਮੀਆ ਦਾ ਫਤਾਵਾ ਲਓ, ਜਿਸ ਪ੍ਰਬੁੱਧੀਆਂ ਪੜ੍ਹੋ, ਬੁਖਾਰੀ ਦੀਆਂ ਸ਼ਰ੍ਹਾਂ ਪੜ੍ਹੋ, ਜਿਸ ਤਰ੍ਹਾਂ ਬੇਗੁਨਾਹ ਔਰਤਾਂ ਦੀ ਇਸ ਤਰ੍ਹਾਂ ਲੋਕਾਂ ਨੇ ਲੁੱਟੀਆਂ ਔਰ ਜਿਸ ਤਰ੍ਹਾਂ ਸਾਹਿਬਾਂ ਦੇ ਘਰਾਂ ਚ ਵੜ ਕੇ ਉਹਨਾਂ ਦੀ ਮਾਲ ਔਰ ਜਾਇਦਾਦਾਂ ਲੁੱਟੀਆਂ, ਯਾਨੀ ਮਦੀਨਾ ਮੁਨੱਵਰਾ ਦੇ ਅੰਦਰ ਹਜ਼ਾਰਾਂ ਆਦਮੀ ਬੇਗੁਨਾਹ ਸਾਹਿਬਾਂ ਔਰ ਦੀ ਔਲਾਦ ਚੋਂ ਕਤਲ ਕੀਤਾ ਗਿਆ, ਤੇ ਮਦੀਨਾ ਮੁਨੱਵਰਾ ਦੀ ਬੇਹਰਮਤੀ ਇਹਨੂੰ ਤੀਸਰਾ ਜਗ੍ਹਾ ਦੇ ਨਾਮ ਨੇ ਕਰਾ ਦਿੱਤਾ। ਔਰ ਰੋਂਦੇ ਰਹਿ ਗਈ ਸੀ ਆਖਰੀ ਬਾਤ, ਚਲੋ ਖੁਦਾ ਦੇ ਸ਼ਹਿਰ ਦਾ ਹੀ ਕੋਈ ਲਿਹਾਜ਼ ਕਰਦੇ, ਉੱਥੇ ਮੱਕਾ ਮੌਜ਼ਮਾਂ ਦੇ ਅੰਦਰ ਜਾਨਵਰਾਂ ਦਾ ਸ਼ਿਕਾਰ ਵੀ ਹਰਾਮ ਹੈ ਔਰ ਦਰਖਤ ਕੱਟਣੇ ਵੀ ਮਨਾ, ਤੇ ਉੱਥੇ ਬੈਤੁੱਲਾ ਤੇ ਚਲੋ ਆਖਰੀ ਬਾਤ ਤੇ ਬੁਲਾਵਾ ਕਰ ਰਿਹਾ ਗਿਆ ਸੀ, ਮਗਰ ਯਜ਼ੀਦੀ ਲਸ਼ਕਰ ਨੇ ਹਜ਼ਰਤ ਅਬਦੁੱਲਾ ਇਬਨ ਜ਼ੁਬੈਰ ਰਜ਼ੀ ਅੱਲਾਹ ਤਾਲਾ ਨੇ ਮੱਕੇ ਚ ਪਨਾਹ ਲਈ ਸੀ, ਇਹਦਾ ਵੀ ਕੋਈ ਲਿਹਾਜ਼ ਰਦਰ ਨਹੀਂ ਕੀਤਾ, ਲਸ਼ਕਰ ਗੱਦੀ ਕਰਕੇ ਮੰਜਨੀਕਾ ਲਗਾ ਕੇ ਪੱਥਰ ਬਰਸਾ ਕੇ ਖਾਨਾ ਕਾਬਾ ਵਿੱਚ ਲਾ ਦਿੱਤਾ ਔਰ ਪੂਰੀ ਹਾਲਤ ਉਹਦੀ ਕਰਤੀ, ਮੁਸਲਮ ਸ਼ਰੀਫ ਦੇ ਅੰਦਰ ਉਹਦਾ ਪੜ੍ਹੋ, ਹਜ਼ਰਤ ਅਬਦੁੱਲਾ ਇਬਨ ਜ਼ੁਬੈਰ ਰਜ਼ੀ ਨੇ ਬਾਅਦ ਨੂੰ ਤਾਮੀਰ ਕਰ। ਇਹ ਮੈਂ ਸਿਰਫ ਅੱਜ ਤੁਹਾਨੂੰ 4 ਜਗ੍ਹਾ ਤੇ ਰਹਿਣਾ ਇਮਾਮ ਇਬਨੇ ਹਜ਼ਮ ਜ਼ਾਹਿਰੀ ਰਹਿਮਤੁੱਲਾਹ ਨੇ ਜਿਹਨਾਂ ਨੂੰ ਕਰਾਰ ਦਿੱਤਾ ਉਹਨਾਂ ਦਾ ਤਾਰਫ ਕਰਨ ਕਿ ਪਹਿਲੀ ਸਦੀ ਅਜੇ ਖਤਮ ਨਹੀਂ ਹੋਈ, ਬਲਕਿ ਇਹ ਸਮਝੋ ਕਿ ਸੰਤ ਖੁਦਾ ਦੇ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਨੂੰ ਦੁਨੀਆਂ ਤੋਂ ਗਿਆ 50 ਸਾਲ ਸਿਰਫ ਗੁਜ਼ਰੇ, ਉਹਦੇ ਅੰਦਰ ਅੰਦਰ ਇਹ ਸਭ ਕੁਝ ਹੋ ਗਿਆ,
ਜਾਗਰ ਤੇ ਉਸਮਾਨ ਰਜ਼ੀ ਅਲਾਹ ਜੈਸਾ ਬੰਦਾ ਮਦੀਨੇ ਚ ਕਤਲ ਹੋਇਆ, ਇਮਾਮ ਹੁਸੈਨ ਔਰੋਂ ਦਾ ਪੂਰਾ ਖਾਨਦਾਨ ਤਬਾਹ ਹੋਇਆ, ਮਦੀਨਾ ਤੇ ਰਸੂਲ ਦੇ ਅੰਦਰ ਬੇਸ਼ੁਮਾਰ ਸਾਹਬਾ ਔਰੋਂ ਦੀ ਔਲਾਦ ਕਤਲ ਹੋਈ, ਸ਼ਹਿਰ ਦੀ ਮਿੱਟੀ ਪਲੀਤ ਹੋਈ, ਔਰ ਬੈਤੁੱਲਾ ਦਾ ਵੀ ਕੋਈ ਐਤਬਾਰ ਇਹਤਰਾਮ ਨਾ ਰਿਹਾ। ਇਸ ਤੋਂ ਬੜਾ ਗੁਨਾਹ ਜੇ ਤੁਹਾਡੇ ਕੋਈ ਜ਼ਿਹਨ ਤੇ ਆਉਂਦਾ ਤਾਂ ਤੁਸੀਂ ਦੱਸ ਦਿਓ। ਇਸ ਤੋਂ ਬੜੀ ਬੁਰਾਈ ਔਰ ਕਬੀਰਾ ਕੋਈ ਨਹੀਂ ਆਪ ਜੀ ਸੋਚ ਸਕਦਾ ਜਿਹੜੇ ਮੁਸਲਮਾਨਾਂ ਨੇ ਕੋਈ ਕਸਰ ਛੱਡੀ। ਇਸ ਤੋਂ ਇਮਾਮ ਇਬਨੇ ਹਜ਼ਮ ਰਹਿਮਤੁੱਲਾਹ ਅਲੈਹ ਜੱਜ਼ਾ ਮੋਹੀ ਸੁਨਨਾ ਔਰ ਜ਼ਾਹਿਰੀ ਆਲਮਿਆਂ ਦਾ ਇਹ ਚਾਰ ਸਿਧਾਂਤ ਇਸਲਾਮ ਦੀ ਪਹਿਲੀ ਸਦੀ ਚ ਕਿਰੇ ਚ ਪੈ ਗਏ, ਜਿਹੜੇ ਨਤੀਜੇ ਦੇ ਅੰਦਰ ਅੱਗੇ ਜੋ ਵੀ ਮੇਰੇ ਨਾਲ ਮੁਸਲਮਾਨਾਂ ਨੇ ਕਰ ਲਿਆ ਬਾਅਦ ਉਹਦਾ ਕੋਈ ਗਿਰਾ ਔਰ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਜਦੋਂ ਪਹੁੰਚ ਗਿਆ ਇੱਥੋਂ ਤੱਕ ਪਹੁੰਚ ਗਿਆ ਤੇ ਬਾਅਦ ਵਾਲੇ ਅਗਰ ਜੋ ਮਰਜ਼ੀ ਕਰਦੇ ਹਰਾਂ ਕਿਆਮਤ ਇਮਾਰਤਾਂ ਨੂੰ ਦਾ ਜਿਹੜਾ ਬਾਅਦ ਗਿਆ ਉਹਨੇ ਰੱਦਾ ਉੱਤੇ ਕੋਈ ਹੋਰ ਹੀ ਰੱਖਣਾ ਸੀ, ਇਮਾਰਤ ਕਿਆ ਤੋਂ ਕਾ ਪੜਨੀ। ਇਹਨਾਂ ਦੇ ਇੱਕ ਵਾਕਿਆ ਸਹੀ ਨਾ ਉਸਮਾਨ ਗਣੀ ਰਜ਼ੀ ਅਲੈਹ ਸ਼ਹਾਦਤ ਦਾ ਉਹ ਇਸ ਮਹੀਨੇ ਚ ਇਸ ਦੇ ਰਾਜ ਜਿਹੜਾ ਕਰੀਬ ਉਲਿਖਤਾਨ ਆ ਔਰ ਇੱਕ ਦੋ ਦਿਨ ਦੇ ਬਾਕੀ ਹੈ, ਇਹਦੀ 18 ਤਾਰੀਖ ਸੀ ਦਰਹਜ ਦਾ ਮਹੀਨਾ ਔਰ ਹਿਜਰਤ ਦਾ 35ਵਾਂ ਸਾਲ ਸੀ, ਯਾਨੀ ਰਸੂਲ ਖੁਦਾ ਸਰਦਮ ਦੀ ਵਫਾਤ ਤੋਂ ਸਿਰਫ 24 ਸਾਲ ਬਾਅਦ ਤੇ ਹਜ਼ਰਤ ਉਸਮਾਨ ਰਜ਼ੀ ਅੱਲਾਹ ਤਾਲਾ ਨੂੰ ਕਮ ਅਜ਼ ਕਮ ਲੋਕਾਂ ਨੇ 40 ਦਿਨ ਲਿਖਿਆ, ਵਰਨਾ 80 ਦਿਨ ਵੀ ਆਉਂਦਾ। ਇੰਨੀ ਮੁੱਦਤ ਤੱਕ ਉਹਨਾਂ ਨੂੰ ਘੇਰੇ ਚ ਲੈ ਕੇ ਆਖਿਰ ਜ਼ੁਲਮ ਨੂੰ ਸ਼ਹੀਦ ਕਰਤਾ ਗਿਆ ਔਰ ਸ਼ਹੀਦ ਕਰਨ ਤੇ ਇਕਤਬਾਹ ਨਹੀਂ ਕੀਤੀ ਉਹਨਾਂ ਦੇ ਮਕਾਨ ਦੇ ਅੰਦਰ ਜੋ ਮਾਰੋ ਦੌਲਤ ਉਹਨਾਂ ਲੋਕਾਂ ਨੇ ਲੁਕਿਆ ਔਰ ਲਾਸ਼ ਦੀ ਇੰਨੀ ਤੌਹੀਨ ਹੋਈ ਕਿ 3 ਦਿਨ ਤੱਕ ਮੁਸਲਮਾਨ ਦਫ਼ਨ ਨਾ ਕਰ ਸਕੇ ਔਰ 3 ਦਿਨ ਤੋਂ ਬਾਅਦ ਵੀ ਦਫ਼ਨ ਹੋਏ। ਤੇ ਅੰਦਾਜ਼ਾ ਕਰੋ ਕਿ ਜਿਹੜਾ ਆਦਮੀ ਉਹ ਜ਼ਮਾਨੇ ਚ ਅਫਗਾਨਿਸਤਾਨ ਤੋਂ ਲੈ ਕੇ ਅਫਰੀਕਾ ਦਾ ਹੁਕਮਰਾਨ ਸੀ, ਇੱਡੀ ਵੱਡੀ ਸਲਤਨਤ ਦੇ ਹੁਕਮਰਾਨ ਦੇ ਜਨਾਜ਼ੇ ਦੇ ਅੰਦਰ ਮਦੀਨਾ ਸ਼ਰੀਫ ਦੇ ਅੰਦਰ ਮਗਰਬ ਤੋਂ ਬਾਅਦ ਸਿਰਫ ਹਨੇਰੇ ਚ 20 ਬੰਦੇ ਸੀ ਜਨਾਜ਼ੇ, ਕੋਈ ਮੁਸਲਮਾਨ ਜਨਾਜ਼ੇ ਸ਼ਰੀਫ ਨਾ ਹੋਵੇ। ਇਸ ਤੋਂ ਬੜਾ ਸਿਗਾ ਇਸਲਾਮ ਦੇ ਅੰਦਰ ਸ਼ੁਰੂ ਚ ਹੀ ਹੋਰ ਚੀਜ਼ ਪੈਦਾ ਹੋਣਾ ਸੀ ਕਿ ਖਲੀਫਾਤੁਲ ਮੁਸਲਮੀਨ ਸ਼ਹੀਦ ਹੋਏ ਔਰ ਜਨਾਜ਼ੇ ਚ ਕੁੱਲ 20 ਬੰਦੇ ਔਰ ਉਹਦੇ ਚ ਹਾਲ ਹੈ ਕਿ ਜਿੱਥੇ ਉਹਨਾਂ ਦੀ ਬੱਚੀ ਨੇ ਰੋਣਾ ਕਿਹਾ ਹਜ਼ਰਤ ਐਸਾ ਰਜ਼ੀ ਅਲਾਹ ਨੇ ਕਿ ਉਸ ਵੇਲੇ ਹਜ਼ਰਤ ਅਬਦੁੱਲਾ ਬਿਨ ਬੈਨ ਚੁੱਪ ਕਰ ਜਾ ਵਰਨਾ ਮੈਂ ਗਰਦਨ ਉਡਾ ਦੂੰ, ਜਿਹਨੂੰ ਪਤਾ ਸੀ ਕਿ ਸਾਲ ਦਫ਼ਨ ਕਰਨਾ। ਇਹ ਖਬਰ ਮਿਲ ਗਈ ਉਹਨਾਂ ਨੂੰ ਕਿਸੇ ਨੇ ਕਬਰ ਵੀ ਨਹੀਂ ਬਣ ਦੇਣੀ, ਇਸ ਤੋਂ ਚੁੱਪ ਕਰਕੇ ਸਾਨੂੰ ਦਬਰਾਂਗੇ ਬਾਅਦ ਕਿਵੇਂ ਰੋਣਾ ਘਰ ਜਾ ਕੇ ਰੋਣ। ਯਾਨੀ ਇੰਨੀ ਸਮਝੋ ਇੰਤਹਾ ਹੋ ਗਈ ਕਿ ਲੋਕਾਂ ਨੇ ਮਸੀਂ 20 ਬੰਦਿਆਂ ਨੇ ਇਕੱਠਿਆਂ ਹੋ ਕੇ ਸਾਨੂੰ ਅੰਧੇਰੇ ਹਜ਼ਰਤ ਉਸਮਾਨ ਰਜ਼ੀ ਨੂੰ ਸਹੀ। ਹੁਣ ਹਰ ਮੁਸਲਮਾਨ ਇਸ ਬਾਤ ਨੂੰ ਜੰਨ ਦੇ ਦਰ ਪੈ ਹੋਊਗਾ, ਉਹਦੇ ਦਿਲ ਦੇ ਚਾਹ ਪੈਦਾ ਹੋਊਗੀ ਕਿ ਨਬੀ ਕਰੀਮ ਸੱਲਲਾਹੁ ਅਲੈਹਿ ਵਸੱਲਮ ਤੇ ਇੰਨੀ ਛੇਤੀ ਬਾਤ, ਜਦੋਂ ਕਿ ਰਸੂਲ ਖੁਦਾ ਸੱਲਲਾਹੁ ਅਲੈਹਿ ਵਸੱਲਮ ਨੂੰ ਜਾਣਨ ਵਾਲੇ ਦੇਖਣ ਵਾਲੇ ਇੰਨੇ ਜ਼ਿਆਦਾ ਜ਼ਿੰਦਾ ਸੀ ਔਰ ਉਹ ਸਾਰੇ ਇੱਕ ਦੂਸਰੇ ਦਾ ਅਦਬ ਬੜੇ ਇਹਤਰਾਮ ਮਰਤਬਾ ਪਹਿਚਾਣਦੇ, ਤੇ ਇਹ ਅੰਧੇਰ ਕਿਸ ਤਰ੍ਹਾਂ ਮਰ ਗਏ, ਇਹ ਕਿਆਮਤ ਕਿਵੇਂ ਬਰਪਾ ਹੋਈ ਔਰ ਉਹ ਮੁਸਲਮਾਨ ਜਿਹੜੇ ਕੁਫਾਰ ਦੇ ਮੁਕਾਬਲੇ ਇੱਕ ਸੈਰਾਬ ਦੀ ਤਰ੍ਹਾਂ ਅੱਗੇ ਵੱਧਦੇ ਸੀ ਔਰ ਤੂਫਾਨ ਦੀ ਤਰ੍ਹਾਂ ਮੁਸਲਮਾਨ ਫੌਜਾਂ ਕੁਫਾਰ ਦੇ ਇਲਾਕੇ ਤੇ ਕਬਜ਼ਾ ਕਰਦੀਆਂ ਸੀ, ਉਹ ਆਪਸ ਚ ਮਰਨ ਮੁਕਣ ਕਿਉਂ ਲੱਗ ਗਏ? ਇਹਨੂੰ ਐਵੇਂ ਕੋਈ ਡਾਕੇ ਵੀ ਡਾਲ ਦਿਓ ਰਹੇ ਇਹਦੇ ਬਾਰੇ ਕੁਛ ਨਾ ਲਿਖੋ ਜਾਂ ਨਾ ਪੜੋ ਸੁਣੋ, ਇਹ ਨਾ ਹੋਇਆ ਇਹ ਤੇ ਨਾ ਹੁੰਦਾ ਹੀ, ਐਵੇਂ ਮੈਂਬਰ ਤੇ ਕੋਈ ਕਹਿੰਦੇ ਨਾ ਪੜੋ ਸੁਣੋ ਦੌਰ ਰਹਿੰਦਾ, ਹਰ ਸ਼ਬਦ ਕਿਤਾਬਾਂ ਆਖਿਰ ਪੜ੍ਹਦਾ ਪੁੱਛਦਾ ਔਰ ਇਸ ਬਾਤ ਨੂੰ ਜਾਣਿਆ ਬਗੈਰ ਉਹਦਾ ਦਿਲ ਕਿਨਾਰ ਹੀ ਨਹੀਂ ਪਕੜਦਾ, ਇਸ ਬਾਤ ਦਾ ਇਸਲਾਮ ਮਾਲੂਮ ਕਰੇ ਔਰ ਇਸ ਸ਼ਹਿਰ ਨੂੰ ਜਾਣੇ ਕਿ ਹਜ਼ਰਤ ਉਸਮਾਨ ਰਜ਼ੀ ਅੱਲਾਹ ਤਾਲਾ ਨੂੰ ਇਸ ਤਰ੍ਹਾਂ ਕਿਉਂ ਸ਼ਹੀਦ ਕਰਤਾ ਗਿਆ ਔਰ ਕਿਉਂ ਮੁਸਲਮਾਨਾਂ ਨੇ ਉਹਨਾਂ ਨੂੰ ਬਚਾਉਣ ਕੋਈ ਹਿੱਸਾ ਨਾ ਲਿਆ, ਬਾਅਦ ਜਨਾਜ਼ੇ ਕਿਉਂ ਸ਼ਾਮਲ ਨਾ ਹੋਏ, ਇਸ ਬਾਤ ਨੂੰ ਹਰ ਸ਼ਖਸ ਜਿਹੜਾ ਹੈ ਉਹ ਮਾਲੂਮ ਕਰਨਾ ਚਾਹੁੰਦਾ ਔਰ ਦੀਨ ਨੇ ਇਹਦੇ ਤੇ ਕੋਈ ਪਹਿਰਾ ਨਹੀਂ ਬਿਠਾਇਆ ਤੇ ਇਸਲਾਮ ਕੋਈ ਰੁਕਾਵਟ ਨਹੀਂ ਪੈਦਾ ਕਰਦਾ ਤਾਂ ਤੁਸੀਂ ਇਸ ਨਾਲ ਸ਼ਹਿਰ ਨੂੰ ਨਾ ਜਾਓ। ਮਗਰ ਇਸ ਬਾਰੇ ਸਭ ਤੋਂ ਬਿਹਤਰ ਬਾਤ ਜਿਹੜੀ ਸੈਫੁਲ ਇਸਲਾਮ ਇਬਨ ਤੈਮੀਆ ਰਹਿਮਤੁੱਲਾਹ ਅਲੈਹ ਨੇ ਕਹੀ ਹੈ ਔਰ ਆਪਣੀ ਉਸ ਕਿਤਾਬ ਚ ਕਹੀ ਹੈ ਜਿਹੜੀ ਸਮਝੋ ਇਸਲਾਮ ਦੇ ਅੰਦਰ ਜਿਹੜੀਆਂ ਛੋਟੀ ਦੀਆਂ ਕਿਤਾਬਾਂ ਉਹਨਾਂ ਤੇ ਕਿਤਾਬ ਅੱਛੀਆਂ ਕਿਤਾਬਾਂ ਪੜ੍ਹਿਆ ਕਰੋ, ਐਵੇਂ ਰਸਾਲੇ ਕਿਤਾਬਾਂ ਤੇ ਬਹੁਤ ਛਪਦੇ ਨੇ ਕੋਈ ਫਾਇਦਾ ਨਹੀਂ, ਉਹ ਤਾਂ ਜ਼ਾਇਰ ਨਾ ਕਰੋ, ਉਮਰ ਬਹੁਤ ਥੋੜੀ ਹੈ, ਉਹ ਚੀਜ਼ਾਂ ਪੜ੍ਹੋ ਜਿਹੜੀਆਂ ਲੋਕਾਂ ਨੇ ਨਿਚੋੜ ਲਈਆਂ। ਇਸ ਕਿਤਾਬ ਦਾ ਨਾਮ ਮਿਨਹਾਜ ਉਸੁਨਨਤ ਨਬਵੀਆ ਫੀ ਨਕਦ ਕਲਾਮ ਇਸ਼ਤੀਆ ਤੇ ਵਲਕਦ ਹੈ ਔਰ ਲਿਖੀ ਵੀ ਆਪਣੇ ਜ਼ਮਾਨੇ ਦੇ ਸ਼ੀਆ ਆਲਮ ਅਲਾਮਾ ਜਮਾਲਉਦੀਨ ਇਬਨ ਮੁਤਹਰ ਦੇ ਨਾਲ ਔਰ ਇਤਨਾ ਬੜਾ ਆਦਮੰਦ ਜਿਵੇਂ ਅਸੀਂ ਇਬਨ ਤੈਮੀਆ ਰਹਿਮਤੁੱਲਾਹ ਨੂੰ ਅਲਾਮਾ ਇਬਨ ਤੈਮੀਆ ਨੇ ਅੱਜ ਤੇ ਅਲਾਮਾ ਦਾ ਲਫ਼ਜ਼ ਬਹੁਤ ਇੱਕ ਸੱਤਾ ਹੋ ਗਿਆ ਨਾ, ਹਰ ਇਸ਼ਤਿਹਾਰ ਦੇ ਵਿੱਚ ਜਿਹੜਾ ਕਿਸੇ ਮਰਜ਼ੀ ਕੋਈ ਬੱਚਾ ਖਤੀਬ ਲੱਗ ਗਿਆ ਨਾ ਉਹ ਆਂਦਾ ਮੇਰਾ ਇਸ਼ਤਿਹਾਰ ਤੇ ਨਾਂ ਜਿਹੜਾ ਅਲਾਮਾ ਲਿਖੋ, ਮਗਰ ਉਹ ਉਸਨੇ ਹਰ ਕਿਸੇ ਨੂੰ ਅਲਾਮਾ ਨਹੀਂ ਕਿਹਾ, ਇਬਨ ਤੈਮੀਆ ਰਹਿਮਤੁੱਲਾਹ ਅਲਾਮਾ ਤੋਂ ਔਰ ਸੀਆਂ ਤੇ ਇਬਨ ਮੁਤਹਰ ਹਿੱਲੀ ਅਲਾਮਾ ਤੋਂ ਅੱਜ ਵੀ ਉਹਨਾਂ ਦੀ ਸਿੱਧਾ ਦੀ ਕਿਤਾਬਾਂ ਹਦੀਸ ਦੀ ਜਰਾ ਪੜ੍ਹੋ, ਜਦੋਂ ਕਹਿਣਗੇ ਕਾਰ ਅਲਾਮਾ ਤੇ ਅਲਾਮਾ ਨੇ ਕਹਿਣ ਕਿ ਉਹਦਾ ਮਤਲਬ ਇਬਨ ਮੁਤਹਰ ਔਰ ਹਿਜਰਾ ਜਿਹੜਾ ਹੈ ਰਾਤ ਦੇ ਅੰਦਰ ਇੱਕ ਸ਼ਹਿਰ ਹੈ ਜਿੱਥੋਂ ਉਹਨੇ ਉਹ ਜ਼ਮਾਨੇ ਤੇ ਕਿਤਾਬ ਲਿਖੀ ਮਿਨਹਾਜੁਲ ਕਰਾਮਾ ਫੀ ਮਾਰਿਫਤ ਇਮਾਮਾ ਕਿ ਜਿਹੜਾ ਅਸੀਂ ਰਸੂਲ ਖੁਦਾ ਸਰਤਨ ਤੋਂ ਬਾਅਦ 12 ਨੂੰ ਇਮਾਮ ਮੰਨਣੇ ਸਾਡੇ ਕੋਲ ਕੋਈ ਸਬੂਤ ਹੈ ਔਰ ਕਿਉਂ ਅਸੀਂ ਹਜ਼ਰਤ ਬਕਰ ਉਮਰ ਉਸਮਾਨ ਨੂੰ ਇਮਾਮ ਨਹੀਂ ਮੰਨਦੇ, ਕਿਉਂ ਖਿਲਾਫਤ ਇਹਨਾਂ ਦੀ ਨੂੰ ਖਰਚ ਕਰ ਇਤਰਾਜ਼ ਕੀਤੀ ਔਰ ਸਮਝੋ ਉਸ ਕਿਤਾਬ ਦਾ ਇਤਨਾ ਅਸਰ ਹੋਇਆ ਇਬਨੇ ਤੈਮੀਆ ਰਹਿਮਤੁੱਲਾਹ ਅਲੈਹ ਔਰ ਇਬਨੇ ਮੁਤਹਰ ਇੱਕੇ ਦੌਰ ਤੇ ਉਹ 2 ਸਾਲ ਇਮਾਮ ਦੀ ਵਫਾਤ ਤੋਂ ਪਹਿਲਾਂ ਪਹੁੰਚੇ, ਇੰਨਾ ਹੀ ਸਿਰਫ਼ ਫਰਕ।
وہ ایسی اس ڈانی کتاب لکھی سمجھو کہ کوئی دیا عالم اس کو گانے لکھ سکتا فری کر کے ادھر مہر سالا بنا رہے تھے روز وہ گزانا مڑ مڑ کے دہرا رہو سارے وہ پتھر جو اگل دتا نا وہ گاہ تو گاہ چپا ورنہ ایک متحر تو گاہ کچھ نہیں لکھ سکتا انہوں نے اپنے موقف سے ہاتھ کیا اپنے مقدمے نو ثابت کرنے زور دلایا اکلی اور نقلی ہو سکتے تھے کٹھے کے اور اصل یہ رات وہ زمانے جہاں مغل دادانی خاندان مسلمان ہوا سی انہوں کا بادشاہ جڑا انہوں نے کتاب پیش کی تھی اور وہ خدا بندہ انہیں اپنا باج نہ رکھوایا انہیں کیا ہوں حیران کیا انہیں آگا میں اس کتاب نو پڑھ تو معلوم کیا کہ مسلمانوں سے اگر کوئی گروہ حق ہے تو صرف ہی کتنا اس کتاب کا اثر تو امام ابن تیمیہ رحمۃ اللہ علیہ جیسا اس شخص اسے زندہ جنہیں قرآن احمد مقابلے میں کیا کہ اللہ تعالیٰ نے شہر پنجاب سیف الاسلام مولانا ثناء اللہ رحمۃ اللہ علیہ نے توفیق دی کہ جنہ کم اس بندے کیا دوست دشمن سب منتے ہیں کوئی نہیں کرتے یہ ساری قدرتی بھی سمجھو کہ سیف الاسلام کا مولانا ثناء اللہ کا کام کیا اصا آپ ہی پیچھے چڑ دیتا اور اج کوئی بندہ انہوں نے کتابوں اور سارے ہی لبنا چاہے عمر سنگھ ہی انہوں نے پرابیا نہیں ہر محل سے مقابلے اور ایسی سمجھو سیدھیاں سادیاں ٹھوس گلا کی انہوں کا جواب کسی پلے مگرو کتابیں نہیں لبن اینی بہتری ہے اور یہ سمجھو مرتیا ہو گئی ہے امت کہ شرارتی چیزاں جہاں انہوں چھاپتے اور جہیا کار آمد ہے ٹھوس ہے تحقیقی توجہ پہلے تینیا رحمت اللہ علیہ نے وہ زمانے چار جلدوں کی کتاب لکھی منہاج سنت نبویہ سی نسل کلام لکھتی ہے دیول قدری ایک ایک فصل وہی لے کے ایک ایک حصہ لے اتنی یہ چار جلدوں کے اندر کتاب امام ابن تیمیہ رحمت اور بعد جتنے لوگ لکھتے یا مناظرہ کریں گے وہ سارے امام ابن تیمیہ دے یار یا انہوں دے محتاج اتو ہی لبن گے ورنہ جو مارا چنگا ثبوت ہونا ابن تیمیہ تو علاوہ کوئی نہیں انہوں نے پڑھ اس کو یہ دو کتابیں جہیا منہاج الکرامہ اور منہاج السنہ سمجھو اس پورے مناظرے کا نچوڑ ہے شیعہ سنی بحث پڑھنی ہے اور یہ ہوں جنہوں نے انہوں نے چھپایا مصر انہوں نے ایسا کیا تو منہاج الکرامہ بھی نہ چھپا سی کہ لکایا نہیں کیا بھائی علامہ ابن المطہر کا کیا ابن تیمیہ کا جواب دونوں چیزاں بیاخت ہر مسلمان کے سامنے اور آدمی نو پڑھ دیں تو امام ابن تیمیہ رحمۃ اللہ علیہ کی طبیعت اتنا انصاف سی اتنا اعتدال سی پر لوگ اس بحث کیسی قیمتی بات کہی ہے اور وہ فصل سے چاول بھی پوری پڑی جاتی مگر اس طرح بات دور نکل جاتی ہے اور میں جو کہنا چاہنا ادھر کئی جمعے درکاروں نے مگر اکیلے جمعے سے اگلا ایک موضوع ہوں اس کو میں کوشش کرتا ہوں کہ جلدی جلدی وہ پراسا ہوا تاری قدم چل سکے تو ابن تیمیہ رحمۃ اللہ علیہ نے آخیا کہ جدو حضرت عثمان رضی اللہ عنہ سے اعتراض کیے ابن تیمیہ رحمۃ اللہ علیہ نے فرمایا ساڈا قاعدہ کلیا سمجھ ادو بعد اعتراض کرو پھر سارے کو جواب منگو ساڈے جو کوئی بندہ رسول خدا صلی اللہ علیہ وسلم تو بعد کسی نے معصوم نہیں منگتا یہ تاری سیاں کی یہ سمجھ ایک غلطی ہے رضی اللہ عنہ سمجھتے تھی نبوت کا جڑا مرتبہ انہوں گرایا کہ حضور صلی اللہ علیہ وسلم تو بعد بارہ اور بزرگوں کو آدھے پہ وہی معصوم یہ تھوڑا جرم سر کو کوئی بندہ ہے نہیں آتا کہ رسول خدا صلی اللہ علیہ وسلم تو سوال کوئی معصوم ہے ابھی سنت کسی نے اس مت پیغمبر تو سوال قائم نہیں اور یہ مطلب یہ ہے کہ بڑے تو بڑے آدمی کو غلطی بھی ہو سکتی ہے بلکہ غلطی تو اگے وہ ضرور بھی ہو وہ گناہ کر سکتے مگر وہ گناہ بگاڑتے کچھ ابن تیمیہ رحمۃ اللہ علیہ نے فرمایا بےوقوفی یہ کہ مدا کرنے والے جڑے تعریف کرنے والے وہ یہ آدھے کہ جنہوں بزرگ منی ہے وہ غلطی نہیں نکلی تھی فرماؤ وہ بھی احمد کے اس وقت دین نے دسیا کہ جڑا بزرگ ہوں وہ غلطی نہیں ہو سکتی غلطی ہو سکتی ہے غلطی تو علاوہ بڑے بڑے گناہ ہو سکتے مگر صرف یہ ہے کہ وہ گناہ جڑے انہوں پر وہ ساری نیکیاں برباد کر دینا جو باقی عمل بھی ضائع ہو گیا تو ہوں بزرگ ہی رہا یہ بھی بےوقوفی مدا کرنے والے بھی جھوٹے کہ جی تعریف کرنی تو چاہتے غلطی نہیں مننی فرماؤں کوئی نہ یہ کریا کرو اگر غلطی ثابت نہیں تو منو تھوڑے دیر نہ آگو کہ بزرگ سی نتی تھوڑا سی نہ وہ خدا کہ اس کو قدوس ہے پاک اور بیان ہے غلطی ہوگی مگر غلطی نہ وہ بزرگی جو کیوں نکل گئی وہ جنت کیوں خطرے سے پی گئی اور وہ مجرم کیوں ٹھہر گیا ایک آدمی بڑا نیک ہے ساری عمر قربانی ہے اسلام کی دینا بڑی بڑی وہ خدمات ہے مگر غلطیاں نہیں ہو جاتی اور انہوں نے اپنے دین کے اندر دس ایسے اسباب رکھے ہیں جہاں وہ غلطیاں جڑی انہوں کی معافی کا سامان ہوں وہ خود توبہ کر سکتا جی توبہ نہیں کی اس گناہ تو جہاں ہر وقت خدا کو معافی منگتا اس سے وہ کام دے سکتا وہ جنازہ لوگ پڑھتے ہیں مسلمان بعد دعا کرتے وہ فائدہ بخش سکتی ہے اللہ کا پیغمبر وہ جلد سے عمل اتفاق کر سکتا خدا آپ اپنی رحمت تو کم لے کے وہ زیادہ نیکیاں دیکھ کے اور تھوڑی بہت غلطیاں معاف کر دس وجہ انہوں نے قرآن اور حدیث کو اکٹھیاں کی اور وہ بتاتے خود ہی سمجھو اکیاسی قیمتی فضل امام نے دس اسباب لکھے کہ قرآن اور سنت یہ نہیں ہوتے تو گناہ نہیں ہو گیا مگر دس چیزاں جہاں انہوں کو کوئی نہ کوئی پردہ پا جاتی
ਇਸ ਤੋਂ ਫਰਮਾਉਂਦੇ ਕਿ ਨਾ ਤੇ ਇਹ ਗਿਣ ਸਹੀ ਆ ਕਿ ਬਜ਼ੁਰਗ ਮੰਨਣਾ ਤੇ ਉਹਦੀ ਗਲਤੀ ਨਹੀਂ ਮੰਨੀ, ਇਹ ਝੂਠੀ ਵਕਾਲਤ ਨਾ ਕਰਿਆ ਕਰੋ। ਅਗਰ ਕੋਈ ਗਲਤੀ ਸਾਹਮਣੇ ਆਉਂਦੀ ਦਲੀਲ ਨਾ, ਉਹਨੂੰ ਪਹਿਲਾਂ ਗਲਤੀ ਬਣਾਉਣ ਦੀ ਕੋਸ਼ਿਸ਼ ਕਰੋ ਕਿ ਗਲਤੀ ਹੋਈ ਆ, ਬਦਨੀਤੀ ਨਾਲ ਨੀ ਕੰਮ ਕੀਤਾ, ਹੋ ਗਈ ਉਹਨੇ ਇਹ ਸਮਝਿਆ ਕਿ ਕੰਮ ਮੈਂ ਠੀਕ ਕਰਿਆ ਮਗਰ ਅੱਛਾ ਨੀ ਨਿਕਲਿਆ, ਤੇ ਜਾਂ ਇਹ ਜੇ ਸਾਬਤ ਹੋ ਜਾਏ ਕਿ ਨਹੀਂ ਜਾਣ ਬੁੱਝ ਕੇ ਕਸੂਰ ਕੀਤਾ, ਤੇ ਤਦ ਹੀ ਫਰਮਾਇਆ ਮੋਮਿਨ ਵਾਸਤੇ ਕੋਈ ਦੀਨ ਦਾ ਦਰਾਇਆ ਨਹੀਂ ਕਿ ਜਿਹਨੇ ਮੋਮਿਨ ਬਣਨਾ ਜਾਂ ਨੇਕ ਬਣਨਾ ਮਾਸੂਮ ਹੋਵੇ। ਇਹ ਨਬੀ ਬਣ ਸਕਦਾ ਹਰ ਕੋਈ ਬੰਦਾ ਵੀ ਉਹ ਬੇਗੁਨਾਹ ਅਵਰ ਪਿਆ ਬੋਲ? ਇਸ ਤੋਂ ਇਸ ਫਸਲ ਦੇ ਅੰਦਰ ਇਮਾਮ ਨੇ ਇਹ ਨੁਕਤਾ ਜਿਹੜਾ ਫਰਮਾਇਆ ਕਿ ਸਾਰੀ ਬਹਿਸਾਂ ਚੋਂ ਕਰੋ ਜਿਹੜੀਆਂ ਗਲਤੀਆਂ ਕਰੇ, ਪੰਜ ਦਸ ਗਲਤੀਆਂ ਅਗਰ ਉਮਰ ਚ ਕੱਢ ਦਿਓਗੇ ਯਕੀਨ ਅਸੀਂ ਮੰਨ ਲਵਾਂਗੇ ਵੀ ਇਹ ਗਲਤੀਆਂ ਹੋ ਗਈਆਂ ਜਾਂ ਬੁਰਾ ਹੋ ਗਿਆ ਹਜ਼ਰਤ ਉਸਮਾਨ ਰਜ਼ੀ ਨੂੰ। ਜਿਹਦੇ ਨਾਲ ਕੋਈ ਉਸਮਾਨ ਰਜ਼ੀ ਹੁੰਦੇ ਉਹ ਸਾਰੇ ਕਾਰਨਾਂ ਨੇ ਮਿਟ ਗਿਆ, ਜਿਹੜਾ ਉਹਨੇ ਰਸੂਲ ਖੁਦਾ ਸੱਲਾ ਸਲਮ ਤੇ ਇਮਾਨ ਲਿਆਉਣ ਤੋਂ ਲੈ ਕੇ ਵਫਾਤ ਦੇ ਜ਼ਮਾਨੇ ਤੱਕ ਬੇਸ਼ੁਮਾਰ ਨੇਕੀਆਂ ਕੀਤੀਆਂ ਪਹਾੜਾਂ ਜਿਹੜੀਆਂ ਸੀ, ਔਰ ਜਿਹਨਾਂ ਦੇ ਖੁਦਾ ਦੇ ਪੈਗੰਬਰਾਂ ਨੂੰ ਜੰਨਤ ਦੀ ਬਸ਼ਾਰਤ ਦਿੱਤੀ, ਉਹਨਾਂ ਦੇ ਬੁਲੰਦਰ ਜਿਹੜੇ ਉਹਨਾਂ ਨੂੰ ਫੇਰ ਦੇਣਾ ਕਲਮ ਉੱਤੇ ਸਿਰਫ ਇੱਕ ਦੋ ਗਲਤੀਆਂ ਪਾ। ਇਸ ਤੋਂ ਫਰਮਾਉਂਦੇ ਅਗਰ ਕੋਈ ਮਦਾ ਕਰਨ ਵਾਲਾ ਔਰ ਤਾਰੀਫ ਕਰਨ ਵਾਲਾ ਇਹ ਚਾਹੁੰਦਾ ਵੀ ਗਲਤੀ ਨਾ ਹੋਵੇ, ਇਹ ਨਹੀਂ ਅਸੀਂ ਮੰਨੇ ਕਿ ਗਲਤੀ ਦਾ ਕੋਈ ਫਾਇਦਾ ਨਹੀਂ, ਤੁਸੀਂ ਸਗੋਂ ਦੁਆਈ ਦਿਓ ਕਿ ਅਸੀਂ ਖੁਦਾ ਦੇ ਨਬੀ ਤੋਂ ਅੱਗੇ ਕਦੋਂ ਆਉਣੇ ਕੋਈ ਮਾਸੂਮ, ਜਿਹੜਾ ਕੋਈ ਬੇਵਕੂਫਾਂ ਦਾ ਰਸੂਲ ਤੋਂ ਸਲਾਹ ਵੀ ਕੋਈ ਮਾਸੂਮ ਹੁੰਦਾ, ਉਹਨੂੰ ਖਤਰਾ ਹੋਊ ਜੇ ਉਹਦੇ ਬਜ਼ੁਰਗ ਤੇ ਕੋਈ ਧੱਬਾ ਆ ਗਿਆ ਜਾਂ ਕੋਈ ਐਸਾ ਇਲਜ਼ਾਮ ਆ ਗਿਆ ਜਿਹੜਾ ਅੱਗੇ ਹੀ ਆਉਂਦਾ ਹੈ, ਔਰ ਸਗੋਂ ਇਹਨੂੰ ਫਖਰ ਸਮਝਦਾ ਕਿ ਮੈਂ ਬਈ ਨਬੀ ਦੀ ਇੱਜ਼ਤ ਵੀ ਇਹਦੀ ਸਮਝਦਾ ਕਿ ਦੁਨੀਆਂ ਚ ਅਗਰ ਕੋਈ ਬੇਰਾਸ ਜ਼ਿੰਦਗੀ ਸਿਰਫ ਹੈ। ਦੂਜਾ ਅਸੀਂ ਆਮ ਉਮਤ ਚੋਂ ਉਹ ਸਤਾਰਵੇਂ ਨੇਕੀਆਂ ਕਰ ਦਿੰਦਾ, ਕਦੀ ਦੋ ਗਲਤੀਆਂ ਵੀ ਹੋ ਸਕਦੀਆਂ, ਜਿਸ ਤੋਂ ਨਾ ਤੇ ਆਉਂਦੇ ਇਹ ਕੋਈ ਨੇਕੀ ਹੈ। ਫਰਮਾਇਆ ਅਗਰ ਕੁਛ ਚੱਲ ਗਲਤੀਆਂ ਹੈਗੀਆਂ ਔਰ ਉਹ ਸਾਬਤ ਹੋ ਜਾਣ ਤੇ ਉਹਦੇ ਨਾਲ ਸਾਡੀ ਜਿਹੜੇ ਤਾਰੀਫ ਕਰਨ ਵਾਲੇ ਸਾਡਾ ਮੁਕੱਦਮਾ ਹਟਦਾ ਨੀ। ਅਸੀਂ ਇਹ ਨੀ ਕਿਹਾ ਕਿ ਪੈਗੰਬਰ ਖੁਦਾ ਸੱਲਾ ਸਲਮ ਤੋਂ ਸਿਵਾ ਕੋਈ ਮਾਸੂਮ ਹੈ, ਉਸ ਤੋਂ ਗਲਤੀ ਹੋ ਹੀ ਨਹੀਂ ਸਕਦੀ। ਬੜੇ ਖੁਲਾਫਾ ਵਗੈਰ ਖੁਲਾਫਾ ਯਜੂਦ ਵਾਲਾ ਮੁਰਖਾ ਤਾਂ ਉਸ ਤੋਂ ਖਲੀਫੇ ਹੋਣ ਤੇ ਭਾਵੇਂ ਦੂਸਰੇ ਮੁਸਲਮਾਨ ਹੋਣ, ਸਾਰਿਆਂ ਕੋਲ ਗਲਤੀ ਵੀ ਹੋ ਸਕਦੀ ਆ ਔਰ ਉਹਨਾਂ ਕੋਲ ਗੁਨਾਹ ਵੀ ਹੋ ਸਕਦੀ। ਅੱਲਾਹ ਦੀ ਕਸਮ ਮੈਨੂੰ ਕਦੀ ਤੂਬੂ ਨਾ ਮਿਲਾ, ਜਿਹੜੀਆਂ ਗਲਤੀਆਂ ਗੁਨਾਹ ਹੁੰਦੇ ਉਹਨਾਂ ਤੋਂ ਹੋ ਸਕਦਾ ਜ਼ਿੰਦਗੀ ਤੋਂ ਤੌਬਾ ਕਰ ਲਈ ਹੋਵੇ। ਵਕਤ ਤੋਂ ਕਫਰਾਂ ਨੂੰ ਬੈਸਾਂ ਨਾ ਤੈਨੂੰ ਦਿੱਤੀਆਂ, ਤੇ ਜੇ ਤੌਬਾ ਨਹੀਂ ਕੀਤੀ ਤੇ ਦੁਨੀਆਂ ਜਿਹੜੀਆਂ ਨੇਕੀਆਂ ਬੜਾ ਹੀ ਭਰਿਆ ਸਾਰੀ ਉਮਰ ਦਾ, ਉਹਨਾਂ ਜੰਗ ਗਲਤੀਆਂ ਨੂੰ ਢੱਕ ਨਹੀਂ ਸਕਦੀਆਂ ਔਰ ਉਹਨਾਂ ਕਫਾਰਾ ਨਹੀਂ ਦੇ ਸਕਦੀ। ਜਦੋਂ ਕਿ ਅੱਲਾਹ ਦੇ ਪੈਗੰਬਰ ਸੱਲਾਰ ਨੇ ਬਾਰ ਬਾਰ ਬਿਆਨ ਫਰਮਾਇਆ ਕਿ ਅਗਰ ਕੋਈ ਸ਼ਖਸ ਜੁਮਾ ਪੜਦਾ ਤਾਂ ਪਿਛਲੇ ਜੁਮੇ ਤੋਂ ਲੈ ਕੇ ਜੁਮੇ ਤੱਕ ਦੀ ਗਲਤੀਆਂ ਮਾਫ਼ ਹੋ ਜਾਂਦੀ, ਇੱਕ ਰਮਜ਼ਾਨ ਤੋਂ ਲੈ ਕੇ ਦੂਜੇ ਰਮਜ਼ਾਨ ਦੇ ਗੁਨਾਹ ਜਿਹੜੇ ਉਹ ਰੋਜ਼ਾ ਜਿਹੜਾ ਮਾਫ਼ ਕਰਾ। ਯਾਨੀ ਦੀਨ ਦੇ ਅੰਦਰ ਕਿਤਨੇ ਅਸਬਾਬ ਮੌਜੂਦ ਆ ਜਿਹਨਾਂ ਦੇ ਜ਼ਰੀਏ ਇਹ ਨੀ ਖਤਰਾ ਕਿ ਬਦਰ ਨੇ ਅਗਰ ਕਦੀ ਖਤਾਬ ਕਰ ਲਈ ਉਸ ਤੋਂ ਪੋਲੋਗੀ ਤੇ ਬਸ ਅੱਲਾਹ ਦਾ ਹੌਸਲਾ ਖਤਮ ਹੋ ਗਿਆ, ਉਹਨੇ ਅੱਗੇ ਜਹਨਮ ਤੋਂ ਸਲਾਹ ਚੱਲ ਰਹੀ, ਕੋਈ ਨੀ ਇਹਨਾਂ ਨਾਲ ਕੋਈ ਮਾਮਲਾ। ਰੰਗੀ ਚੱਲ ਕੇ ਫਿਰ ਫਰਮਾਉਂਦੇ ਆ ਮਨ ਨਾ ਤੁਰ ਮੁਨ ਆੜੇ ਖੂਨਾ ਸੀ ਹਾਜ਼ਰ ਬਾਦ ਦੇ ਦਿਨ ਪਾ, ਯਾਦ ਰੱਖੋ ਅਸ ਕਿਆ ਰੱਖੀ ਫਰਮਾਉਂਦੇ ਜਿੰਨੇ ਲੋਕ ਰਾਹ ਰਾਤ ਤੋਂ ਹਟੇ ਨਾ ਗਲਤ ਹੈ ਉਹ ਦੋ ਤਰ੍ਹਾਂ ਦੇ ਜੋ ਨੇਕ ਬਣਦੇ ਪਰ ਜਿਹੜਾ ਗਲਤ ਹੈ ਉਹਨੇ ਗਲਤੀ ਹੈ ਨਾ, ਹਜ਼ਾਰ ਮੁਕੱਦਮਾ ਕਰੋ ਝੂਠੀ ਵਕਾਲਤ ਕਰੋ ਗਲਤੀ ਗਲਤੀ ਇਸ ਤੋਂ ਕਰਵਾਉਂਦੇ ਇਹਦਾ ਕੋਈ ਫਾਇਦਾ ਨਹੀਂ। ਬਲਕਿ ਇੱਕ ਤੇ ਇੱਕ ਆਦਮੀ ਦੇ ਬਾਰੇ ਚ ਇੰਨਾ ਹੱਥੋਂ ਲੰਘਦਾ ਹੱਥਾਂ ਜਾਂ ਰਸਈਆ ਤੇ ਹੱਥਾਂ ਨਾਲ ਉਹਦੀਆਂ ਗਲਤੀਆਂ ਨੂੰ ਵੀ ਨੇਕੀਆਂ ਬਣਾਉਣਾ ਚਾਹੁੰਦਾ, ਜ਼ਬਾਨ ਦੀ ਚਲਾਕੀ ਨਾ ਬਣੀ ਗਲਤੀ ਨੀ ਨੇਕੀ ਮਜ਼ਾਨ ਦੂਜਾ ਜ਼ੁਲਮ ਕਰਦਾ ਉਸ ਨੇਕ ਬੰਦੇ ਤੇ ਹੱਥਾਂ ਜਾਂ ਰਸਈਆ ਦਿਲਵਾਇਆ ਦਾ ਤਾਂ ਨਿਨ ਹੋ ਮੁਹੱਬਤ ਦਿਲੇ ਲੱਗਦਾ, ਉਹ ਚਾਹੁੰਦਾ ਇੱਕ ਦੋ ਗਲਤੀਆਂ ਫੜ ਕੇ ਨਾ ਉਹਦੀਆਂ ਸਾਰੀਆਂ ਨੇਕੀਆਂ ਨੂੰ ਰਾਸਤਾ ਦੇ ਔਰ ਕਿਹਾ ਜਾਏ ਕੋਈ ਵੀ ਨੇਕੀ ਵਗਾ ਦਾ ਜਲਾਲ ਮੁਸਲਮਾਨ ਕੁੱਲੋਂ ਹੱਥਨ ਖਵਾਰ ਜਲਾਲ ਨੂੰ ਤੈਨੂੰ ਕੁਮਾ ਫਿਰ ਤੋਬਾ ਤੇ ਵੱਲ ਨਾ ਮੈਂ ਨਾ ਹੀ ਮਾ ਫਿਰ ਜਲਾਂਦਰਾ ਆਂਦੇ ਪੂਰੀ ਦੁਨੀਆ ਦੇ ਮੁਸਲਮਾਨ ਹੱਥਾਂ ਕੇ ਖਾਰਜੀ ਹੀ ਮੰਨਦੇ ਆ ਕਿ ਆਦਮੀ ਅਗਰ ਗਲਤੀ ਕਰਨ ਤੋਂ ਬਾਅਦ ਤੋਬਾ ਕਰ ਲੈ ਤਾਂ ਗੁਨਾਹ ਮਿਟ ਜਾਣ, ਔਰ ਅਗਰ ਨਹੀਂ ਉਹ ਤੋਬਾ ਕਰਦਾ ਤੇ ਬਹੁਤ ਸਾਰੀ ਦੂਸਰੀ ਨੇਕੀਆਂ ਜਿਹੜੀਆਂ ਉਹਦੇ ਅਮਾਲ ਨੂੰ ਛੁਪਾ ਦਿੰਦੀਆਂ ਔਰ ਉਹਨਾਂ ਗਲਤੀਆਂ ਦੇ ਮੁਕਾਬਲੇ ਨੇਕੀ ਦਾ ਬੜਾ ਭਾਰੀ ਹੋ ਜਾਂਦਾ ਅੱਲਾਹ ਤਾਲਾ ਨੂੰ ਬਖਸ਼। ਤੇ ਸਾਰੀ ਬਹਿਸ ਦੇ ਅੰਦਰ ਇਹੀ ਸਮਝਾਉਣਾ ਚਾਹਿਆ ਕਿ ਤਾਰੀਖ ਦੇ ਅੰਦਰ ਔਰ ਬੁਰਾ ਕਹਿਣ ਹੱਥ ਤੋਂ ਬਣਨਾ ਇਹ ਵੀ ਅਦਲ ਦੇ ਖਿਲਾਫ ਆ, ਜੇ ਕਿਸੇ ਦੀ ਤਾਰੀਫ ਕਰਨ ਤੇ ਉਹਨਾਂ ਤੇ ਆਖਣਾ ਨਹੀਂ ਮੇਰੇ ਇਮਾਮ ਲੋਕ ਸਾਹਿਬਾ ਕਿਰਾਮ ਰਜ਼ਵਾਨ ਉੱਲ੍ਹਾ ਆਲਮ ਦਾ ਬੜਾ ਉੱਚਾ ਮਰਤਬਾ ਨਾ, ਇੱਥੇ ਤੇ ਨੌਬਤ ਇੱਥੋਂ ਤੇ ਪਹੁੰਚੀ ਕਿ ਆਪਣੇ ਮੁਰਸ਼ਦ ਔਰ ਇਮਾਮ ਦੀ ਪੂਰੀ ਉਮਰ ਕੋਈ ਗੁਨਾਹ ਵੀ ਨਾ ਕਿਹਾ ਸਿਰ ਦੇ ਆਖੇ ਕਿ ਇਸ ਮਸਲੇ ਚ ਉਹਨਾਂ ਨੂੰ ਗਲਤੀ ਹੋ ਗਈ, ਨਹੀਂ ਇਲਮ ਹੋ ਸਕਿਆ ਜਾਂ ਉਹਨਾਂ ਦੀ ਸਮਝ ਇਹਨਾਂ ਨੂੰ ਇਹ ਸਮਝ ਦੇ ਨਾ ਕਿਆਮਤ ਗਿਆ।
ਮਾਣ ਜੀ ਤੇ ਦੇਖੋ ਇੱਕ ਬਜ਼ੁਰਗ ਨੂੰ ਕਹਿਤਾ ਉੱਥੇ ਗਲਤੀ, ਇਹ ਵੀ ਸਮਝੋ ਸ਼ਿਰਕ ਦਾ ਇੱਕ ਖਫੀ ਸੋਭਾ। ਪੈਗੰਬਰ ਖੁਦਾ ਸਰਦਾਰ ਧਰਮ ਨੇ ਅਗਰ ਮੈਂ ਮਾਸੂਮਾਨ ਔਰ ਮੁਸਲਮਾਨ ਆਉਂਦੇ ਤੇ ਸਾਰੀ ਦੁਨੀਆਂ ਨੂੰ ਪਤਾ ਵੀ ਉਸ ਮਾਣੇ ਕੋਈ ਨੀ ਆਉਂਦਾ ਜਿਸ ਮਾਣੇ ਕੁਰਾਨ ਨੂੰ ਸਕੂਨ ਕੁਲੂ ਸਨ। ਸੁਣ ਲਓ ਪਾਕ ਔਰ ਬੇਅਦਰਾਤ ਖੁਦਾ ਦੀ ਜਿਸ ਮਾਣੇ ਚ ਉਸ ਮਾਣੇ ਨਬੀ ਕਿਤਨੇ ਕੰਮ ਨੇ ਜਿਹਨਾਂ ਤੇ ਖੁਦਾ ਨੇ ਟੋਕ ਦਿੱਤਾ ਨਹੀਂ ਹੈ ਸਹੀ। ਆਦਮ ਅਲੈਹਿਸ ਸਲਾਮ ਨੇ ਅਗਰ ਗੰਦਮ ਦਾ ਦਾਣਾ ਖਾ ਲਿਆ ਜਾਂ ਦੂਸਰਾ ਕੋਈ ਦਾਣਾ ਤੇ ਰੱਬ ਨੇ ਕਿਹਾ ਨੀ ਜੇ ਤੇਰੇ ਕੋਲ ਜ਼ੁਲਮ ਆਇਆ ਤੂੰ ਨਾ ਫਰਮਾਨੀ ਕੀਤੀ ਤੇ ਉਹਨਾਂ ਤੋਬਾ ਨੀ ਕੀਤੀ। ਨੂਹ ਅਲੈਹਿਸ ਸਲਾਮ ਨੇ ਅਗਰ ਦੁਆ ਕੀਤੀ ਹੈ ਤਾਂ ਉੱਤੇ ਅੱਲਾ ਨੇ ਆਖਿਆ ਵੀ ਨੀ ਇੰਨੀ ਆਇਆ ਤੋਂ ਕੰਮ ਸਕੂਨਾ ਮੈਨੂੰ ਚਾਹੇ ਮੈਂ ਤੈਨੂੰ ਹਦਾਇਤ ਕਰਦਾ ਇਹ ਤਿਹਾਰ ਦਾ ਕੰਮ ਨਾ ਕਰ। ਉਹਨਾਂ ਤੋਬਾ ਕੀਤੀ ਹੈ ਕਿ ਯਾਰ ਅੱਲਾ ਮੈਨੂੰ ਮਾਫ਼ ਕਰਦੇ ਰਹਿਮ ਕਰਦੇ ਅਗਰ ਤੂੰ ਨਾ ਕਰੇ ਤਾਂ ਮੈਂ ਤਬਾਹ ਹੋ। ਇਬਰਾਹਿਮ ਅਲੈਹਿਸ ਸਲਾਮ ਨੇ ਬਾਬਰੀ ਦੁਆ ਕੀਤੀ ਤਾਂ ਕੁਰਾਨ ਨੇ ਕਿਹਾ ਉਹਦੀ ਸਾਰੀ ਜ਼ਿੰਦਗੀ ਨਮੂਨਾ ਮਗਰ ਇਹ ਕੰਮ ਨਹੀਂ ਕੋਈ ਮੁਸਲਿਕ ਬਾਬਰੀ ਦੁਆ ਨਾ। ਇਹਦਾ ਮਤਲਬ ਹੈ ਜਿਹੜਾ ਸਬੂਹਨ ਕਦੂਸ ਦਾ ਮਰਤਬਾ ਕਿ ਸਿਰੇ ਤੋਂ ਹੀ ਕੋਈ ਮਾਮੂਲੀ ਗੱਲ ਜੀ ਅਸੀਂ ਨਾਲ ਦੇ ਵੀ ਅਸੀਂ ਆਖੀਏ ਕਿ ਉਹ ਨਾ ਮੁਨਾਸਬ ਹੋਈ ਹੈ ਠੀਕ ਨਹੀਂ ਇਹ ਤੇ ਕਾਨ ਸਿਰਫ ਖੁਦਾ ਦੀ। ਔਰ ਸਦੇ ਕੁਰਾਨ ਪੜ੍ਹ ਲਓ ਦੀਨ ਪੜ੍ਹ ਲਓ ਸਭੇ ਤਸਦੀਕ ਗੱਲ ਸਿਰਫ ਖੁਦਾ ਦੀ ਗੱਲ ਕੋਈ ਰਸੂਲਾਂ ਨਹੀਂ ਆਉਂਦਾ ਸੁਭਾਨ ਰਸੂਲਾ ਸੁਭਾਨ ਮੁਹੰਮਦ ਨਾ ਸੁਭਾਨ ਸਿਰਫ ਖੁਦਾ ਨੂੰ ਆਉਂਦੇ ਕਿਉਂਕਿ ਇਸ ਮਾਰੇ ਪਾਕ ਕਦੀ ਕੋਈ ਗੱਲ ਐਸੀ ਜਿਹੜੀ ਸਦਨਾ ਤੋਂ ਅਦਨਾ ਵੀ ਹੋਵੇ ਤਾਂ ਉਹਨੂੰ ਕਿਹਾ ਜਾਏ ਮੁਨਾਸਬ ਨਹੀਂ ਆ ਖੁਦਾ ਇਸ ਤੋਂ ਹੀ ਬਾਅਦ। ਮਗਰ ਦੂਸਰੇ ਜਿਹੜੇ ਉਹ ਜਾਣ ਬੁੱਝ ਕੇ ਖੁਦਾ ਦੇ ਨਬੀ ਗੁਨਾਹ ਜਿਹਨੂੰ ਅਸੀਂ ਆਨੇ ਕੋ ਸੱਚਮੁੱਚ ਨਸਲੀ ਖਾਸ ਪਿੱਛੇ ਖੁਦਾ ਦੇ ਕਾਨੂੰਨ ਤੋੜੇ ਇਹ ਨਹੀਂ ਕਰਦੇ ਮਗਰ ਕਿੰਨੇ ਕੰਮ ਨੇ ਜਿਹਨੂੰ ਆਪਣੀ ਸਮਝ ਦੇ ਮੁਤਾਬਕ ਸਮਝਦੇ ਮੈਂ ਠੀਕ ਕਰ ਰਿਹਾ ਔਰ ਨੀਅਤ ਵੀ ਨੇ ਖੁਦੀ ਮਗਰ ਅੱਲਾਹ ਤਾਲਾ ਡੋਕ ਦਿੰਦਾ ਤੇ ਨਹੀਂ ਸੀ ਉਹ ਖਦਾ ਜ਼ਲਤ ਨਰਸ ਉਲਮਾ ਬਿਆਨ ਕਰਦੇ ਕੁਰਾਨ ਪੜਿਆ। ਇਸ ਤੋਂ ਇਹਦੇ ਨਾਲ ਜਦੋਂ ਪੈਗੰਬਰਾਂ ਦੀ ਸਾਂ ਕੋਈ ਧੋਨੀ ਨਾਲ ਗੁਸਤਾਖੀ ਨਹੀਂ ਤੇ ਜਿਹੜੇ ਲੋਕ ਪੈਗੰਬਰ ਵੀ ਨਹੀਂ ਰਹੀ ਨਹੀਂ ਆਉਂਦੇ ਉਹਨਾਂ ਕੋਲ ਅਗਰ ਗੁਨਾਹ ਵੀ ਹੋ ਜਾਏ ਤੁਹਾਡੇ ਸਾਹਮਣੇ ਸਾਬਾ ਕਿਰਾਮ ਰਜ਼ਵਾਨ ਦਾ ਵਾਕਿਆ ਸਹੀ ਹਦੀਸਾਂ ਵਿੱਚ ਮੌਜੂਦ ਹੈ। ਕਿੰਨੇ ਲੋਕ ਜਿਹਨਾਂ ਕੋਲ ਖਰਾਬ ਨੋਸੀ ਦਾ ਜੁਰਮ ਹੋਇਆ ਰਾਜੂ ਉਹਨਾਂ ਨੂੰ ਕੋੜੇ ਮਰਵਾਏ ਬੁਖਾਰੀ ਜਾਂ ਮੁਸਲਮ ਕਦੀ ਕਿੰਨਿਆਂ ਕੋਲ ਗੁਨਾਹ ਹੋਇਆ ਰਾਜੂ ਨੇ ਸੰਸਾਰ ਕੀਤਾ ਮਗਰ ਇਹਨਾਂ ਨਾ ਇਹ ਨਹੀਂ ਇਹ ਗਲਤੀਆਂ ਉਹਨਾਂ ਦੀਆਂ ਮੰਨੋ ਤੇ ਨਾ ਇਹ ਇਮਾਨ ਆ ਜਿਹਨਾਂ ਚੰਦ ਗਲਤੀਆਂ ਨੂੰ ਬੁਨਿਆਦ ਬਣਾ ਕੇ ਉਹਨਾਂ ਦੇ ਕਾਰਨਾਮੇ ਤੇ ਪਾਣੀ ਫਿਰ ਦਿਓ ਉਹ ਵੀ ਦੂਸਰੀ ਜਾਤੀ ਹੋ ਕਿਸੇ ਇਨਸਾਨ ਦੇ ਬਾਰੇ ਫੈਸਲਾ ਕਰੀ ਇਹ ਨਹੀਂ ਹੱਕ ਕਿ ਜਾਂ ਇਹ ਕਹੋ ਵੀ ਗਲਤੀ ਹੋਈ ਕੋਈ ਨੀ ਖੁਦਾ ਬਣਾਓ ਤੇ ਜਾਂ ਇਹ ਕਹੋ ਵੀ ਜੇ ਗਲਤੀ ਹੋ ਗਈ ਤੇ ਬਜ਼ੁਰਗ ਹੀ ਨਹੀਂ ਰਿਹਾ ਉਹਦੀ ਇੱਜ਼ਤ ਕੋਈ ਨੀ ਇਹ ਦੋਵੇਂ ਬਾਤਾਂ ਹਮਾਕਤ ਦੀਆਂ ਪਰ ਦੇਖ ਕੋ ਕੀਤੀਆਂ ਦੀਨ ਨਾਲ ਬੜਾ ਵਾਦਾ ਦੀਨ ਇਹ ਮੰਨਦਾ ਇੱਕ ਹਫਤੀ ਜ਼ਿੰਦਗੀ ਦਾ ਮਜਬੂਰੀ ਰੰਗ ਰਿਹਾ ਤੇ ਪੂਰੀ ਉਮਰ ਜਿਹੜੀ ਆ ਉਹਦੇ ਚ ਜ਼ਿਆਦਾ ਕਿਧਰ ਉਹਦਾ ਰੁਝਾਨ ਰਿਹਾ ਅਗਰ ਇੱਕ ਹਫਤ ਜ਼ਿਆਦਾ ਖੁਦਾ ਤਰਫ ਰਿਹਾ ਨੇਕੀ ਰਿਹਾ ਤੇ ਬਜਰ ਹੁੰਦਿਆਂ ਗਲੀ ਕੋ ਲੱਗਣ ਤੋਂ ਗਲਤੀ ਹੋ ਗਈ ਹੈ ਇਹ ਉਹਦੀ ਬਜ਼ੁਰਗੀ ਨੂੰ ਖਤਮ ਨਹੀਂ ਕਰਦੀ ਉਹਦੇ ਮਰਤਬੇ ਚ ਕੋਈ ਕਮੀ ਨਹੀਂ ਕਰਦੀ ਨਾ ਇਹਦੇ ਨਾਲ ਉਹਦੀ ਤੌਹੀਨ ਕਰਨੀ ਤੇ ਬੇਅਦਬੀ ਕਰਨੀ ਜਿਹੜੀ ਇਹ ਜਾਇਜ਼ ਹੋ ਜਾਂਦੀ ਬਲਕਿ ਐਸਾ ਕੋ ਕਰੇ ਉਹ ਆਪਣੇ ਨਾਮਾ ਅਮਾਲ ਨੂੰ ਸਿਆਹ ਕਰੂਗਾ ਉਹ ਆਸਮਾਨ ਦੇ ਚੰਦ ਤੇ ਫੁਕਣਿਆਂ ਦਾ ਆਪਣੇ ਤੇ ਉਹਦੇ ਮੂੰਹ ਤੇ ਡਿੱਗੂਗਾ ਉਹਦਾ ਕੁਛ ਨਹੀਂ ਮਿਲਦਾ। ਇਹ ਐਸੀ ਪਿਆਰੀ ਬਾਤ ਵੀ ਉਹਨਾਂ ਅੱਗੇ ਗੱਲ ਕਰੋ ਜਿਵੇਂ ਕਿ ਤੁਸੀਂ ਯਾਦ ਕਰਦੇ ਜੋ ਕੁਛ ਲਿਆ ਤੇ ਜਿਹੜੇ ਹਜ਼ਰਤ ਉਸਮਾਨ ਰਜ਼ੀ ਅੱਲਾਹ ਤੁਸੀਂ ਦੱਸੋਗੇ ਤਾਂ ਅਸੀਂ ਸਾਬਤ ਕਰਾਂਗੇ ਵੀ ਇਹਦੇ ਚ ਗੁਨਾਹ ਨਹੀਂ ਗਲਤੀ ਹੋਈ ਉਹਨਾਂ ਨੇ ਆਪਣੀ ਜਗ੍ਹਾ ਤੇ ਉਹਨੂੰ ਮੁਨਾਸਬ ਕੰਮ ਸਮਝਿਆ ਠੀਕ ਹੈ ਮਗਰ ਉਹ ਖਤਾ ਕੰਮ ਤੇ ਬਾਅਦ ਨਤੀਜਾ ਨਹੀਂ ਚੰਗਾ ਨਹੀਂ ਇਹਨੂੰ ਕੋਈ ਗੁਨਾਹ ਨਹੀਂ ਕਰਦੇ ਸ਼ਰੀਅਤ ਦੇ ਖਿਲਾਫ਼ ਕੋਈ ਕੰਮ ਨਹੀਂ ਤੇ ਜੇ ਕੋਈ ਗੁਨਾਹ ਬਣੂਗੀ ਬਿਲਕੁਲ ਐਸੀ ਗੱਲ ਹੋ ਜੂ ਜਿਹਦਾ ਕੋਈ ਜਵਾਬ ਨਹੀਂ ਤੇ ਦੋ ਚਾਰ ਆਦਮੀ ਦੀ ਜ਼ਿੰਦਗੀ ਚ ਗੁਨਾਹ ਜਿਹੜੇ ਕਿਹੜੀ ਆਦਤ ਹਦੀਸ ਦੱਸਦੀ ਹੈ ਇੱਕ ਦੋ ਗੁਨਾਹ ਜਿਹੜੇ ਕੋਲ ਹੋ ਗਏ ਉਹ ਹੁਣ ਬਜ਼ੁਰਗ ਨਹੀਂ ਰਿਹਾ ਜਾਂ ਉਹ ਇਸਲਾਮ ਚੋਂ ਖਾਰਜ ਹੋ ਗਿਆ ਕੋਈ ਆਦਤ ਬਲਕਿ ਕੁਰਾਨ ਪੜਿਆ ਅੱਲਾਹ ਤਾਲਾ ਵਰਮਾਉਂਦਾ ਸਾਲਾ ਤੋਂ ਅਮਲ ਸਾਲਿਆਂ ਨੂੰ ਆਖਰ ਪਈ ਹੈ ਮੋਮਿਨ ਜਿਹੜਾ ਬਹੁਤ ਚੰਗੇ ਕੰਮ ਕਰਦਾ ਜਿਹਦਾ ਵਿੱਚ ਵਿੱਚ ਗਲਤ ਕੰਮ ਵੀ ਹੋ ਜਾਂਦਾ ਤੇ ਅੱਲਾਹ ਰੱਬੁਲ ਆਲਮੀਨ ਨੇ ਆਪਣਾ ਹੌਸਲਾ ਇੰਨਾ ਤੰਗ ਨਹੀਂ ਕੀਤਾ ਕਿ ਉਹ ਇਹ ਫੈਸਲਾ ਸੁਣਾ ਦਿੰਦਾ ਕਿ ਬਸ ਗਲਤੀ ਹੋ ਗਈ ਹੁਣ ਤੇਰੀ ਬਖਸ਼ ਦਾ ਦਰਵਾਜ਼ਾ ਬੰਦ ਹੋ ਗਿਆ ਇਹ ਕੁਰਾਨ ਔਰ ਹਦੀਸ ਨਹੀਂ ਹੈ ਬਲਕਿ 10 ਤਰੀਕੇ ਐਸੇ ਅੱਲਾਹ ਨੇ ਕੁਰਾਨ ਹਦੀਸ ਬਿਆਨ ਕੀਤੇ ਹੈ ਜਿਹਨਾਂ ਦੇ ਜ਼ਰੀਏ ਇਨਸਾਨ ਦੀ ਉਹ ਜ਼ਰੀਏ ਤੇ ਮੁਆਫ਼ ਹੁੰਦਾ ਇਨਕਾਮ ਨਬੀ ਅਲੈਹਿਸ ਸਲਾਮ ਨੇ ਫਰਮਾਇਆ ਤਾਜਰ ਲੋਗੋ ਵਪਾਰੀਓ ਤੁਸੀਂ ਜਦੋਂ ਸੌਦੇ ਕਰਦੇ ਵਿੱਚ ਝੂਠ ਵੀ ਹੋ ਜਾਂਦਾ ਝੂਠੀਆਂ ਕਦਮਾਂ ਵੀ ਤੁਹਾਡੇ ਕੋਲ ਹੋ ਜਾਂਦੀਆਂ ਇਹਦਾ ਇਰਾਦ ਹੈ ਕਿ ਆਪਣੇ ਉਸ ਤਜਾਰਤ ਦੇ ਨਾਲ ਸਦਕਾ ਕਰਦੇ ਰਹੇ ਤਾਂ ਕਿ ਤੁਹਾਡੇ ਉਹਨਾਂ ਪਾਈਪਾਂ ਨੂੰ ਨਾਲ ਟੱਕਦਾ ਰਹੇ ਇਹਦਾ ਮਤਲਬ ਇਹ ਨਹੀਂ ਵੀ ਕੋਈ ਲਸਰਫ ਜਾਰੀ ਕਰਦਾ ਤੁਸੀਂ ਇਹ ਕੰਮ ਬੁਰਾ ਕਰੋ ਨਹੀਂ ਫਰਮਾਇਆ ਇਨਸਾਨ ਉਸਦਾ ਵਾਅਦਾ ਕਰਨ ਕਦੀ ਗਲਤ ਹੋ ਹੀ ਜਾਂਦਾ ਉਹਦਾ ਇਰਾਦ ਹੈ ਕਿ ਤੁਸੀਂ ਸਦਕਾ ਕਰੋ ਤੁਹਾਡੀ ਬੁਰਾਈ ਤੇ ਉਪਰਦਾ ਫਰ ਇਸ ਤੋਂ ਇਹ ਐਸੀ ਅਸੂਲ ਦੀ ਬਾਤ ਕਹੀ ਜਦੋਂ ਬਾਅਦ ਕੋਈ ਸਖ਼ਤ ਜਿਹੜਾ ਮੈਦਾਨ ਦੇ ਅੰਦਰ ਮੁਕਾਬਲੇ ਖੜਾ ਨਹੀਂ ਹੋਊ ਅਗਰ ਚੰਦ ਬਾਤਾਂ ਕੱਢੂਗਾ ਪਰ ਸਹੀ ਦਲੀਲ ਨਾਲ ਉਹ ਗਲਤੀ ਵੀ ਸਾਬਤ ਹੋ ਜਾਂਦੀਆਂ ਤੇ ਸਾਨੂੰ ਉਹਦੇ ਇਤਰਾਫ਼ ਦੇ ਅੰਦਰ ਕੋਈ ਇਤਜਾਜ਼ ਨਹੀਂ ਹੋਊਗੀ ਅਸੀਂ ਮੰਨਾਂਗੇ ਕਦੀ ਪੈਗੰਬਰ ਤੋਂ ਇਲਾਵਾ ਅੱਗੇ ਕਦੋਂ ਮੰਨਦੇ ਸੀ ਕਿ ਕੋਈ ਮਾਸੂਮ ਆ ਜਿਹੜਾ ਸਾਡੇ ਅਕੀਦੇ ਨੂੰ ਕੋਈ ਜ਼ੋਰ ਪਹੁੰਚੇ ਇਨਸਾਨ ਗਲਤੀ ਹੋ ਗਈ ਮਗਰ ਜ਼ਿਆਦਾ ਵੇਖੋ ਕਿ ਉਹ ਸੱਚਾ ਕਾਰਨਾਮਾ ਜਿਹੜਾ ਉਹ ਨੇਕੀ ਨਾਲ ਹੈ ਜਿਹੜਾ ਹੁਣ ਇਹ ਸਿਰਫ ਜ਼ੁਲਮ ਦੇ ਇਮਤਿਹਾਨ ਤੇ ਹੈ ਤੇ ਲੋਕਾਂ ਨੇ ਹਜ਼ਰਤ ਉਸਮਾਨ ਰਜ਼ੀ ਅੱਲਾਹ ਤਾਲਾ ਦੀ ਉਸ ਕਰਾਮਤ ਦਾ ਵੀ ਇਨਕਾਰ ਕੀਤਾ ਜਿਹੜੀ ਹਜ਼ੂਰ ਦੇ ਨਾਲ ਆਸਮਾਨ ਦੇ ਸੂਰਜ ਦੀ ਕਰਾਮਤ ਬਹੁਤ ਤੁਹਾਡੇ ਸਾਹਮਣੇ ਜੀਆਂ ਦੇ ਦਫ਼ਤਰ ਪਾਇਆ ਔਰ ਦੁਨੀਆਂ ਦੇ ਦਵਾਈ ਖੁਦਾ ਦੀ ਆਸਮਾਨ ਜਿਹੜਾ ਜ਼ਾਲਮਾਂ ਔਰ ਹੱਟ ਧਰਮ ਲੋਕਾਂ ਤੋਂ ਪਹਿਲਾਂ ਕਿਸੇ ਵੀ ਜ਼ਰੂਰਤ ਨਹੀਂ ਸੀ ਕਿਸੇ ਕੋਈ ਕਹਿ ਦੇਵੇ ਕਿ ਹਜ਼ਰਤ ਉਸਮਾਨ ਰਜ਼ੀ ਦੇ ਘਰ ਰਸੂਲਾਂ ਦੀ ਦੋ ਬੇਟੀਆਂ ਨਹੀਂ ਇਹਦੀ ਵੀ ਕਿਸੇ ਕੀ ਹਜ਼ਰਤ ਉਸਮਾਨ ਰਜ਼ੀ ਕੋ ਗਲਤੀ ਹੋਈ ਕਿ ਨਹੀਂ ਹੋਈ ਆਪਣੀ ਜਗ੍ਹਾ ਤੇ
حضرت خدیجہ تو جنمیاں سی اور رسولہ سی اس کو پیدا ہوئی، مگر لوگوں نے اس سے کہتا جو پچھلاگ آئی پچھلیاں لڑکیاں حضرت خدیجہ دیا رسول اللہ نے صرف پالیا ہی آ، اس پالن پالوں آپ کی ربیبا پالن بیٹیاں کہہ رہے ہیں ان جہاز حضور دیا نے کتا ہوتا. اور میں اس لیے صرف ایک بات کہوں گا کہ دنیا کے اندر دو سدیا اس کو پہلے جہاں سارے امام محمد بن عبد اللہ اور اسماعیل اعظم وہی دور یہ ملا باقر مجلسی ایران کے اندر سی عالم ہوا، اور انہوں نے سمجھو بہار الانوار لکھی اور کتابیں لکھی کہ یہ سمجھو کہ دوبارہ اگر شیعہ مذہب ایران کسی نے زندہ کیا تو ملا باقر مجلسی اتنا کام کیا، اتنا کتاب اپنے مذہب سے لکھی حدیثوں کے ڈھیر اکٹھے کیے نئے سرے سے مذہب مرتب کی، مگر وہ اپنی کتاب حیات القلوب اس مسئلے سے لکھتے ہیں کہ لوگ کہتے ہیں کہ رسول خدا بھی کوئی بیٹی سی تھی وہ باقی سی اور بالکل بکواس ہے جڑے لوگ کرتے ہیں دفتر پر ظلم جب کوئی شخص کرم سے ہو جائے اور اگر وہ اپنے ہاتھوں کرتے وہ یہی کرتا تو جو منہ جو ہے بتی جانا لگام نہیں رہے خدا کا خوف نہیں ہے جگہ یاد رکھو پیغمبر خدا سرسرم جی چار بچیاں یہ کوئی سیا تو نہیں بحث نہیں دینا مناظرہ بنا رہے لوگوں نے جان کے چلا رکھے بالکل حضرت خدیجہ رضی اللہ عنہا چار بچیاں حضور کی اپنی زینب وڈی ہے رقیہ چھوٹی ہوں گے کلثوم کو چھوٹی اور فاطمہ سب سے چھوٹی رضی اللہ ٹھیک ہے پیغمبر خدا صلی اللہ علیہ وسلم دی وفات تو صرف فاطمہ زندہ تھی باقی تین حضور دی زندگی یہ لفظ مار گیا مگر بچیاں تھیں اور نبی علیہ الصلوۃ والسلام نے وہاں جو حضرت رقیہ علیہ السلام حضرت عثمان رضی اللہ عنہ نے کہا کیتا انہوں نے وفات تو بعد ام کلثوم دا کیتا حضور صلی اللہ علیہ وسلم نے قرابت جڑی انہوں کوئی نہیں ملا. اور شیعہ مذہب کی بہت بڑی کتاب نہج البلاغہ جنہیں صرف علامہ رضی نے حضرت علی رضی اللہ عنہ کے خطبے انہوں نے مختلف وقتوں کے گرمے اور خاص جڑے جنہیں کتابوں جو اس زمانے تک دے لبے وہ کٹھے گئے بات تو یہ کرا لی. تو حضرت عثمان رضی اللہ عنہ ایک موقع سے جب لوگوں کی طرف نمائندہ بنا کے حضرت علی رضی اللہ عنہ کو بھیجا گیا انہوں نے شکایت کی عثمان آ چیزاں جہاں نہیں ٹھیک جہاں نتیجے سے گڑبڑ پہ جا رہی ہے خرابی مچی ہے پور پورے خدا صلی اللہ علیہ وسلم سے ادا ہی اسلام دیا دینا چاہیے اور کوئی دین کی بات ایسی نہیں جی ابھی سنی تو نہیں سنی سارا دین جی سام پتا رسول خدا تو تھی اور نہ یہ کیا کہ ابو بکر اور عمر رضی اللہ تعالیٰ نے مانا ہو تیرا زیادہ حق سی کہ تو دین سے چل دو کیونکہ وہ دونوں رسول خدا نہ دوروں جا کے ملتے دو نبی علیہ السلام نہ تمراہ کرا دو میری نکیر ہی بہت حضور دے لے وہ دونوں اپنے زمانے کیسا اچھا انتظام کرے تیرے کو ہو جا نہیں ہو رہا تو رسول خدا کا انہوں تو زیادہ قریبی ہے دعا تو اور نہ بات گئی ونے رسا مینو کہہ رہی مارا میرا نارا جہاں چڑ ببو بکر عمر میں نہیں ہوا کہ حضور دے داماد میرے خدا نے تینوں دیتا تو رسول خدا کا دوہرا داماد ہے اس کو تیرا زیادہ حق ہے کوئی کام تو یہ درمیان کی بات آ گئی کہ اگر کوئی شخص ظالم ہو جائے اور اپنی کتابوں تو منہ پھیر لے جائے تو جو اندھیر مچایا جائے مچائے تینوں علم نہیں آتے نہ کوئی علمی بحث ہوں گی یہ تو سمجھ لو صرف ایک پارٹی بازی یا کرنی اور شرارت جی جاری رکھنے کا طریقہ ورنہ حضرت عثمان رضی اللہ تعالیٰ کا صاحب پورے سلام ہونا کہ وہ زمانے کے مسلمان جب جاری نہیں تھے پورے حضرت عمر رضی اللہ بعد مسلمان ہوا عثمان رضی اللہ تعالیٰ وہ زمانے کے مسلمان جب دارے حکم حضور صلی اللہ علیہ وسلم بنا لئی تھی اور جاری بندے گئے مسلمان وہ زمانے کے مسلمان اور رسول خدا دے طریقے خاندان کیوں بھی اور حضور صلی اللہ علیہ وسلم کا مار اور نبی علیہ السلام نے فرمایا اللہ رحم کرے عثمان سے اور رقیہ سے میری بچی نے کہ لوط کو بعد علیہ الصلوۃ والسلام ایک پہلا جوڑا خدا دے رستے سے ہجرت کر کے اکثر ہو گیا سمندر پار حضرت رسول خدا صلی اللہ علیہ وسلم حدیث کے اندر آؤں گا لوگوں نے پوچھتے رہے اور آپ بڑی ہے اور اللہ نے اور دین نے اور پوری دنیا نے اگر انہوں جگر دے گوتے کیا یہ کوئی چھوٹی کیا یہ جنہوں کے ٹکڑے ہیں جنہوں نہیں ملی انہوں نے پوچھو جنہوں نے ملی انہوں نے پتا انہوں کی اولاد جی وہ کہنے انہوں نے اپنے کو ہی زیادہ پیاری تو پیغمبر خدا صلی اللہ علیہ وسلم ہمیشہ آن جان والے پوچھتے رہیں گے کہ کتنے میری رقیہ اور عثمان نے دیکھی دیکھ سکتے ہیں کیا ہاں یا حضرت میں آیا عثمان سوار کر رہا لگاؤں کو بھی دیکھ بس کہ پیغمبر خدا صلی اللہ علیہ وسلم دسیا کہ حضور خیریت کیا حضرت فرمایا اللہ انہوں نے دعا کر رحمت کرے کہ سارا تو پہلا جوڑا جڑا خدا دے رستے سے حضرت لوط تو بعد اپنی بیوی لے کے عثمان خدا دے رستے اس کو رسول خدا صلی اللہ علیہ وسلم دے شروع سے سلام اور یہی قربانی دیتی کہ وہ زمانے وارد نہیں سی زندہ آپ مگر مروان کا باپ حکم چاچا سی سکتا وہ کافرا کا سردار سی بڑا اتنا ماریا اتنا ماریا
ਬੋਰੀ ਦੇ ਵਿੱਚ ਲਪੇਟ ਦੇਣਾ, ਧੂੰਆਂ ਨਾਥਾਂ ਚ ਦੇਣਾ, ਰੱਸੇ ਪਾ ਕੇ ਦਰਖਤ ਨਾਲ ਲਟਕਾ ਦੇਣਾ, ਮਗਰ ਹਜ਼ਰਤ ਉਸਮਾਨ ਰਜ਼ੀ ਨਾਲ ਸਾਰੇ ਇਸਲਾਮ ਵਾਸਤੇ ਸਭ ਨਿੱਤ ਹੈ। ਉਹਨਾਂ ਸਾਰੀਆਂ ਮੁਸੀਬਤਾਂ ਨੂੰ ਆਪਣੇ ਤੇ ਚੱਲਦੇ ਰਹਿ ਡੋਲੇ ਕੇ, ਔਰ ਮਦੀਨਾ ਮੱਕਾ ਮੁਲਜ਼ਮਾ ਵਾਪਸ ਆ ਗਿਆ। ਅਗਰ ਮਦੀਨੇ ਨੂੰ ਹਜ਼ਰਤ ਸੀ, ਇਸ ਤੋਂ ਸਾਹਿਬ ਕੋਲ ਹਜ਼ਰਤ ਹੈ। ਸਾਬਾ ਕਿਰਾਮ ਚ ਵੀ ਇਹ ਗਰੋਹ ਬੜਾ ਮੁਮਤਾਜ਼ ਸੀ, ਜਿਹਨਾਂ ਨੂੰ ਦੋ ਹਜ਼ਰਤਾਂ ਨਹੀਂ ਸੀ ਕੋਈ। ਔਰ ਮੁਸਲਿਮ ਸ਼ਰੀਫ ਚਾਹੁੰਦਾ ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਇੱਕ ਮੌਕਾ ਤੇ ਹਜ਼ਰਤ ਅਸਮਾ ਬਿਨ ਤੇ ਅਬੂ ਬਕਰ ਰਜ਼ੀ ਅੱਲਾਹ, ਹਜ਼ਰਤ ਅਬੂ ਬਕਰ ਦੀ ਬੇਟੀ ਹੈ, ਹਜ਼ਰਤ ਐਸਾ 10 ਸਾਲ ਵੱਡੀ, ਉਹਨਾਂ ਨੇ ਆਪਣੇ ਖਾਵਨ ਦੇ ਨਾਲ ਹਜ਼ਰਤ ਕੀਤੀ ਸੀ। ਨਹੀਂ ਅਸਮਾ ਬਿਨ ਤੇ ਉਮੈਸ ਸੀ ਗਿਆ, ਉੱਡ ਗਿਆ ਹਜ਼ਰਤ ਜਾਫਰ ਦੀ ਬੀਵੀ। ਤੋ ਰਸੂਲ ਖੁਦਾ ਸੱਲੱਲਾਹੁ ਅਲੈਹਿ ਵਸੱਲਮ ਨੂੰ ਹਜ਼ਰਤ ਅਸਮਾ ਨੇ ਆ ਕੇ ਕਿਹਾ, ਅਸੀਂ ਬੈਠੇ ਸੀ ਤੇ ਗੱਲ ਹੁੰਦੀ ਸੀ ਤੇ ਉਮਰ ਆਉਂਦਾ ਕੌਣ ਆ, ਲੋਕਾਂ ਨੇ ਆਖਿਆ ਅਸਮਾ ਬਿਨ ਤੇ ਉਮੈਸ, ਕਹਿੰਦਾ ਹਾਲ ਪਹਾੜੀ ਆ ਉਹ ਜਿਹੜੀ ਸਮੁੰਦਰ ਚ ਗਈ, ਯਾਨੀ ਐਵੇਂ ਹਜ਼ਾਰ ਦੇ ਤੌਰ ਤੇ ਗਈ। ਉਹਨੇ ਆਖਿਆ ਮੈਂ ਹੁਣ ਇਹ ਗੱਲ ਰਸੂਲ ਖੁਦਾ ਨੂੰ ਦੱਸਿਆ ਬਗੈਰ ਨਹੀਂ ਜਾਣੀ, ਮੈਂ ਹਜ਼ੂਰ ਨੂੰ ਦੱਸੂਗੀ ਕਿ ਆਂਦਾ ਅਸੀਂ ਹਜ਼ੂਰ ਦੇ ਨਾਲ ਹਿਜਰਤ ਕੀਤੀ ਤੇ ਤੁਸੀਂ ਤੇ ਸਮੁੰਦਰੋਂ ਪਾਰ ਤੁਰੇ ਕਰਦੇ ਸੀ, ਨਬੀ ਅਲੈਹਿ ਸਲਾਮ ਕੋ ਗਈ ਤੇ ਹਜ਼ੂਰ ਸੱਲਲਾਹੁ ਅਲੈਹਿ ਵਸੱਲਮ ਫਰਮਾਇਆ ਉਮਰ ਨੇ ਹਲਤ ਕੀਤਾ, ਤੁਹਾਨੂੰ ਅੱਲਾਹ ਤਾਲਾ ਨੇ ਦੋ ਹਜ਼ਰਤਾਂ ਨਸੀਬ ਕੀਤੀ, ਉਹ ਤੇ ਮੇਰੇ ਨਾਲ ਆ ਗਏ ਔਰ ਮੇਰੇ ਪਾਰੋਂ ਤੁਹਾਨੂੰ ਉਹਨਾਂ ਦੀ ਬੜੀ ਹਾਲਤ, ਤੁਸੀਂ ਉੱਥੇ ਪਰਦੇਸ ਧੱਕੇ ਖਾਂਦੇ ਰਹਿਣ ਜਾਤੀ ਦੇ ਕੋਲ ਸਮੁੰਦਰੋਂ ਪਾਰ, ਇਸ ਤੋਂ ਤੁਹਾਡੀ ਕੋਈ ਬੇਸਬਰੀ ਹੀ ਨਹੀਂ, ਤੁਹਾਨੂੰ ਖੁਦਾ ਨੇ ਦੋ ਹਜ਼ਰਤਾਂ। ਔਰ ਹਜ਼ਰਤ ਅਬੂ ਮੂਸਾ ਜਿਹੜੇ ਅਰਦਾਸੀ ਆਉਂਦੇ ਇਹ ਗੱਲ ਸੁਣ ਕੇ ਅਸੀਂ ਸਾਰੇ ਅੰਮਾ ਅਸਮਾ ਕੋ ਜਾਂਦੇ ਹੁੰਦੇ ਸੀ, ਤੇ ਸਾਨੂੰ ਹਦੀਸ ਰਾਜ ਵਿੱਚ ਹਜ਼ੂਰ ਨੇ ਸਾਡੀ ਇੱਜ਼ਤ ਦਾ। ਇਸ ਤੋਂ ਦੋ ਹਜ਼ਰਤਾਂ ਹਬਸ਼ਾ ਦੀ ਔਰ ਮਦੀਨੇ, ਬੜਾ ਇਕਤਦਾਰ ਔਰ ਬੜੀ ਇੱਜ਼ਤ ਸੀ, ਔਰ ਹਜ਼ਰਤ ਉਸਮਾਨ ਜਿਹੜੇ ਵੀ ਨਹੀਂ। ਔਰ ਇਹ ਵੀ ਗੱਲ ਕੋਈ ਲੁਕੀ ਚੁੱਕੀ ਨਹੀਂ ਕਿ ਪੈਗੰਬਰੇ ਖੁਦਾ ਸੱਲਲਾਹੁ ਅਲੈਹਿ ਵਸੱਲਮ ਦੇ ਜ਼ਮਾਨੇ ਅਗਰ ਉਸਤਾਦ ਦੇ ਸਰਵਦਰ ਮਾਲਦਾਰ ਸੀ, ਤੇ ਜਦੋਂ ਵਕਤ ਆਇਆ ਇਸਲਾਮ ਦੀ ਕੁਰਬਾਨੀ ਦਾ ਤੇ ਉਸਮਾਨ ਰਜ਼ੀ ਨੇ ਆਪਣੇ ਮਾਲ ਨੂੰ ਕਲ ਨਹੀਂ ਬਣਾਇਆ, ਕਿੱਤਾ ਨੇ ਮਾਲ ਨਾਲ ਉਸਦੇ ਖਜ਼ਾਨਾ ਬਣਾ ਕੇ ਉਹਨੂੰ ਕਾਲਿਆ ਹੋਵੇ, ਹਰ ਬੰਦੇ ਦੇ ਇਲਮ ਤੇ ਗੱਲ, ਔਰ ਦੁਨੀਆਂ ਕੋਈ ਆਦਮੀ ਇਸ ਤੋਂ ਬੇਖਬਰ ਨਹੀਂ। ਅਗਰ ਪੈਗੰਬਰੇ ਖੁਦਾ ਸੱਲਲਾਹੁ ਅਲੈਹਿ ਵਸੱਲਮ ਨੇ ਆਖਿਆ ਕਿ ਮਸਜਿਦ ਤੰਗ ਹੋ ਗਈ ਤੇ ਮਸਜਿਦ ਨਬੀ ਨੂੰ ਵਧਾਉਣ ਦੀ ਜ਼ਰੂਰਤ ਹੈ, ਲਾਗਲੇ ਮਕਾਨ ਖਰੀਦ ਕੇ ਦਿਓ, ਤੇ ਪੂਰੀ ਦੁਨੀਆ ਨੂੰ ਪਤਾ ਪਿਓ ਤੇ ਜਿਸ ਬੰਦੇ ਦੇ ਸਰਮਾਇਆ ਨੇ ਮਸਜਿਦ ਨਬੀ ਨੂੰ ਉਸੇ ਕੀਤਾ ਸੀ, ਉਹ ਹਜ਼ਰਤ ਉਸਮਾਨ ਰਜ਼ੀ। ਹੁਣ ਆ ਗਿਆ ਯਾਰ ਸੁਭਾ, ਜਿਹਨੇ ਨੂੰ ਕੋਈ ਦਿੰਦਾ ਲਓ, ਮੁੱਲ ਪੈ ਕਰਨ ਦੀ ਲੋੜ ਨਹੀਂ, ਉਸਮਾਨ ਪੈਸੇ। ਔਰ ਹਜ਼ੂਰ ਸੱਲਲਾਹੁ ਅਲੈਹਿ ਵਸੱਲਮ ਦੇ ਜ਼ਮਾਨੇ ਉਹ ਬਣੂ ਮੁਜ਼ੈਨਾ ਦਾ ਮੁਸਲਮਾਨ ਉਹਾਂ ਉਹਦਾ ਹੀ ਸੀ ਬੇੜੂਆ, ਤੇ ਨਬੀ ਅਲੈਹਿ ਸਲਾਮ ਆਖਿਆ ਇਹ ਮੁੱਲ ਵੇਚਦਾ, ਆਪਨੇ ਕਿਹਾ ਜੇ ਤੂੰ ਇਹ ਖੁਦਾ ਵਾਸਤੇ ਦੇ ਰਹੇ ਸਾਰੇ ਮੁਸਲਮਾਨਾਂ ਤੇ ਮੈਂ ਸਾਹਮਣਾ ਅੱਲਾ ਜੰਨਤ ਦੇ ਨਾਲ ਬਿਹਤਰ ਕੂਆ ਤੈਨੂੰ ਦਊ। ਉਹਨੇ ਆਖਿਆ ਜੀ ਮੈਂ ਗਰੀਬ ਆਦਮੀ ਇਹਦੀ ਗਰਾਜ ਕਰਨ ਜੋਗਾ ਨਹੀਂ, ਮੈਨੂੰ ਤਾਂ ਪੈਸੇ ਦਵਾ ਦਿਓ ਤੇ ਠੀਕ ਹੈ, ਮੈਂ ਨਹੀਂ ਕਰ। ਇਹ ਖਬਰ ਹਜ਼ਰਤ ਉਸਮਾਨ ਰਜ਼ੀ ਨੂੰ ਸੁਣੀ, ਉਹਨਾਂ ਆਖਿਆ ਗਿਆ ਯਾਰ ਰਸੂਲਾ ਜੋ ਮੁਦਰੀਆਂ ਵਾਅਦਾ ਕਰਦੇ ਜੀ, ਮੈਂ ਜੇ ਉਹ ਕੂਆ ਖੁਦਾ ਵਾਸਤੇ ਦੇ ਰਹੇ ਜੰਨਤ ਬਿਹਤਰ ਕੂਆ ਮਿਲੂ, ਮੇਰੇ ਨਾਲ ਵੀ ਜ਼ਮਾਨਤ ਕਰਦੇ ਜੇ, ਅੱਲਾਹ ਦੇ ਕਦਮ ਫਰਮਾਇਆ। ਹਜ਼ਰਤ ਉਸਮਾਨ ਰਜ਼ੀ ਨੇ 18,000 ਦਿਰਹਮ ਖਰੀਦ ਕੇ ਆਖਿਆ ਯਾਰ ਰਸੂਲਾ ਮੇਰਾ ਡੋਲਰ ਮੁਸਲਮਾਨਾਂ ਦਾ ਡੋਲ ਇੱਕੋ, ਮੇਰਾ ਇੱਥੇ ਕੋਈ ਕਬਜ਼ਾ ਨਹੀਂ, ਨਾ ਮੇਰੀ ਮਿਲਕੀਤ ਹੈ, ਜਿੱਦਾਂ ਦਾ ਹੋਰ ਮੁਸਲਮਾਨਾਂ ਦਾ ਉਦਾਂ ਦਾ ਮਿਲ। ਔਰ ਗਜ਼ਵਾ ਤਬੂਕ ਦੇ ਮੌਕੇ ਤੇ ਜੈ ਕਰੋਦਰ ਇਹਨਾਂ ਤੰਗੀ ਦਾ ਜ਼ਮਾਨਾ, ਹਜ਼ਾਰਾਂ ਮੀਲ ਦਾ ਸਫ਼ਰ, 30,000 ਦੀ ਫੌਜ, ਰੂਮੀਆਂ ਨਾਲ ਜੰਗ, 2,00,000 ਦਾ ਲਸ਼ਕਰ ਉਧਰ, ਔਰ ਮੁਸਲਮਾਨ ਕੋਲ 30,000, ਇੱਕ ਮੁਸਲਮਾਨ ਸਾਡੇ ਮੁਕਾਬਲੇ, ਔਰ ਸਫ਼ਰ ਵੀ ਬੜਾ ਗਰਮੀ, ਕੁਰਾਨ ਦੱਸਦਾ ਇੰਨੀ ਜ਼ਿਆਦਾ, ਕਈ ਜਿਹੜੇ ਕੋਠੇ ਦੀ ਬਹਾਨੇ ਬਣਾ ਕੇ ਦੋਸੇ ਮੈਂਬਰ ਤੇ ਕਰਿਆ ਪੈਗੰਬਰੇ ਖੁਦਾ ਸੱਲਲਾਹੁ ਅਲੈਹਿ ਵਸੱਲਮ ਦਾ ਕੋਈ ਹੈ ਜਿਹੜਾ ਇਸ ਲਸ਼ਕਰ ਦੇ ਸਾਮਾਨ ਵਾਸਤੇ ਦੇਵੇ, ਸਵਾਰੀਆਂ ਦੇਵੇ, ਪੈਸਾ ਦੇਵੇ? ਹਜ਼ਰਤ ਉਸਮਾਨ ਰਜ਼ੀ ਅੱਲਾਹ ਅਨਹੁ ਤੇ ਬੋਰਾ ਲਿਆ ਹੈ 1,000 ਦੀਨਾਰ ਸੋਨੇ ਦੇ ਪੌਂਡ, ਔਰ ਨਾਲੇ ਘੋੜਾ 300 ਲਿਆ ਖੜਾ ਕੀਤਾ, ਉਹ 1,000 ਕਤਾਰਾਂ ਖੜੀਆਂ ਕੱਤੀਆਂ, ਤੇ ਨਦੀ ਵਾਲੇ ਇਸਲਾਮ ਨਾਲੇ ਉਹਨੂੰ ਪੜਦੇ ਵਰਮਾਉਂਦੇ, ਜਾ ਉਸਮਾਨ ਅੱਜ ਤੋਂ ਬਾਅਦ ਨਾ ਹੀ ਤੂੰ ਕੋਈ ਨੇਕ ਨਫਲ ਕੰਮ ਕਰੇਗਾ, ਤੇਰੀ ਬਖਸ਼ ਵਾਸਤੇ ਨਹੀਂ। ਆਪਣੇ ਫਰਮਾਇਆ ਜਿਹੜਾ ਇਹ ਕੰਮ ਤੂੰ ਕੀਤਾ ਜਾ ਚਲੋ ਸਿਰਫ ਦੀ ਤਿਆਰੀ ਨਹੀਂ, ਤੇਰਾ ਇਹ ਕਾਰਨ ਮੈਂ ਬਣਾਇਆ, ਇਸ ਤੋਂ ਬਾਅਦ ਨਾ ਵੀ ਤੂੰ ਨਫਲੀ ਨੇਕੀਆਂ ਕਰੇ, ਤੇਰਾ ਕੁਛ ਨਹੀਂ ਲਿਖਣਾ, ਇਹਨਾਂ ਹੀ ਤੇਰੇ ਬੜਾ ਬਚਿਆ। ਇਸ ਤੋਂ ਹਜ਼ਰਤ ਉਸਮਾਨ ਰਜ਼ੀ ਦੇ ਕਾਰਨਾਮੇ, ਉਹਨਾਂ ਦਾ ਇਕਰਾਮ ਤੇ ਬੁਲੰਦ ਮਰਤਬਾ, ਹਜ਼ੂਰ ਨਾਲ ਕਰਾਮਤ, ਇਹਨਾਂ ਦੇ ਅਗਰ ਕੋਈ ਇਨਕਾਰ ਕਰਨਾ ਚਾਹੇ ਨਾ, ਇਹ ਸਮਝੋ ਦੁਪਹਿਰ ਦੇ ਵਕਤ ਸੂਰਜ ਦਾ ਇਨਕਾਰ, ਇਹ ਕੋਈ ਬਾਤ ਨਹੀਂ। ਕੁਰਾਨ ਔਰ ਹਦੀਸ ਦੇ ਮੁਤਾਬਕ ਹਜ਼ਰਤ ਉਸਮਾਨ ਰਜ਼ੀ ਦਾ ਬਹੁਤ ਬੁਲੰਦ ਮਰਤਬਾ, ਜੰਨਤ ਦੀ ਬਸ਼ਾਰਤ ਹਜ਼ੂਰ ਨੇ ਦਿੱਤੀ। ਔਰ ਇਹ ਸਾਰਾ ਹੀ ਜਿਹੜੇ 10 ਬੰਦੇ ਖੁਸ਼ਕਿਸਮਤ ਸਮਝੇ ਜਾਂਦੇ ਆ ਕਿ ਉਹਨਾਂ ਨੂੰ ਪੈਗੰਬਰ ਖੁਦਾ ਦੁਨੀਆਂ ਨੇ ਦੱਸਿਆ ਤੁਸੀਂ ਜੰਨਤੀ, ਉਹਨਾਂ ਦੇ ਉਸਮਾਨ ਫਿਰ ਜਾਂਦੇ, ਆਪਣੇ ਵਰਨਾ ਉਸਮਾਨ ਵੀ ਜਾਂਦੇ, ਔਰ ਨਾਲ ਆਉਣ ਵਾਲੀ ਮੁਸੀਬਤ ਦਾ ਵੀ ਦੱਸਦਾ। ਹਜ਼ਰਤ ਅਬੂ ਮੂਸਾ ਜਿਹੜੇ ਰਲੀ ਫਰਮਾਉਂਦੇ, ਮੇਰਾ ਇੱਕ ਦਿਨ ਦਿਲ ਕੀਤਾ ਔਰ ਮੈਂ ਕੀਤਾ, ਮੈਂ ਅੱਜ ਹਜ਼ੂਰ ਦੀ ਦਰਬਾਨੀ ਮੈਂ ਕਰੂੰ, ਮੈਂ ਪਹਿਲਾਂ ਜਾਣਾ ਦਰਵਾਜ਼ੇ ਤੇ, ਆਉਣ ਜਾਣ ਵਾਲਾ ਇਜਾਜ਼ਤ ਮੰਗੇ ਤੇ ਮੈਂ ਹਜ਼ੂਰ ਨੂੰ ਪੁੱਛ ਕੇ ਅੰਦਰ ਵੜ ਕਰ, ਤੋ ਪੁੱਛਦਿਆਂ ਪੁੱਛਦਿਆਂ ਮੈਨੂੰ ਪਤਾ ਲੱਗਾ ਵੀ ਨਬੀ ਅਲੈਹਿਸਲਾਮ ਦੇ ਅਨਸਾਰ ਦੇ ਪੁਰਾਣੇ ਪਾਗਲ ਨਿਕਲ ਗਏ, ਮੈਂ ਹੀ ਨਿਕਲ ਗਿਆ ਔਰ ਜਾ ਕੇ ਹਜ਼ੂਰ ਨੂੰ ਮਿਲਿਆ ਦਰਵਾਜ਼ੇ ਤੇ, ਮੈਂ ਗਿਆ ਕਿ ਯਾਰ ਰਸੂਲਾ ਬਵਾਬ ਮੈਂ ਜਰਾ ਆਵੇ, ਮੈਂ ਆ ਕੇ ਤੁਹਾਨੂੰ ਪੁੱਛੂਗਾ ਤੇ ਫਿਰ ਇਜਾਜ਼ਤ ਦਿਓ ਬੋਲੋ। ਤੋ ਉਸ ਬਾਗ ਦੇ ਅੰਦਰ ਬੈਠੇ ਜੀ ਦਰਵਾਜ਼ਾ ਖੜਕਿਆ, ਇਹਨਾਂ ਪੁੱਛਿਆ ਕੌਣ ਆ, ਉਹਨਾਂ ਆਖਿਆ ਬੋਲ, ਪਰ ਮੈਂ ਰੁਕ ਗਿਆ, ਨਬੀ ਅਲੈਹਿ ਸਲਾਮ ਨੂੰ ਪੁੱਛਿਆ ਆਪਣੇ ਵਰਨਾ ਜਾ ਬਚਰ ਉਹ ਦਰਜਨ, ਉਹਨੂੰ ਇਜਾਜ਼ਤ ਦੇ ਔਰ ਨਾਲ ਕਹਿ ਜੰਨਤ ਦੀ ਬਸ਼ਾਰਤ ਦਿਓ। ਔਰ ਹਜ਼ਰਤ ਉਮਰ ਰਜ਼ੀ ਅੱਲਾਹ ਅਨਹੁ ਆਏ, ਹਜ਼ਰਤ ਉਸਮਾਨ ਆਏ,
آخر میں انہوں جا جا کے جنت کی بچار دے مگر اللہ بل اللہ تصیب ہو بڑی ازمائش اور امتحان کری گزر مصیبت دیکھو جا کے بچار دیتی حضرت عثمان فرما اللہ علیہ وسلم خدا میری مدد کرے اور اللہ تعالیٰ ہر پچھلے میرے ایمان میں محفوظ رہے مگر اس نے اپنے فرمایا جنت ہی بچار دے اس کو رسول خدا صلی اللہ علیہ وسلم نے جڑے مرتبے بیان فرمائے انہوں کا انکار نہیں ہونا چاہیے انہوں نے منو یہ مدا تعریف کرو مگر وہ ابن تیمیہ رحمۃ اللہ علیہ کی بات دوسرا رخ بھی اختیار رکھو انہیں یہ نہیں سانو قرآن حدیث آتا چنا سا عقیدہ آتا کہ نبی تو سواگ جسے معصوم ثابت ہو یہ خود گمراہی ہو اگر کوئی غلطی اور ایسی چیز نظر آؤں گی جی صاف وہ شخص منی بعد والے لوگ مننی اس دور کے بندے منی یہ کم نہیں ٹھیک اتنے پردہ پاؤن صرف جن آدمی جھوٹا بحث کرتا بعد دلت رسائی پلے پی اور کچھ پلے نہیں یہ کوئی فائدہ نہیں ہوتا وہ بہتر کہہ لیا کوئی اپنے سینیا رحمت اللہ کی طرح کہ فائدہ کلیا ہی ہے کہ ابھی پیغمبر تو سواگ جسے معصوم نہیں اس کو خلیفا ہوئے یا غیر خلیفا وہ غلطی بھی ہو سکتی ہے برا بھی ہو سکتا مگر وہ نیکیاں بے شمار اور قرآن حدیث کے اندر بہت سارے مرتبے اور فضائل آئے ہیں کہ وہ کوئی انہوں غلطیاں ختم نہیں حضرت عثمان رضی اللہ تعالیٰ نو بڑھاپے کے زمانے خلیفا منتھ ایک یہ سمجھو قدرتی بات کہ بڑھاپے کے زمانے چ انسان دے آزاد مزمر ہو جاتے طاقت اونی نہیں رہی اونی قوت فیصلہ نہیں رہی بڑھاپا 72 سال کی عمر بلکہ اس کو بھی زیادہ نہیں وفات کے وقت وہ 82 سال کا عمر کی عمر 90 تک نہیں رہا بڈے ہو چکے یہ زمانے کی ایڈی وڈی سلطنت کا بوجھ گنیا سے پی گیا جن آج بے شمار حکومت بڑی کابل تو لے کے امریکہ تک کنے ملک اور کنے علاقے سے انہوں نے کنٹرول کر لیا کن حکومت اپنے زور لگا سبھی انتظام کر لیا اس کو ایک سلطنت وسیع ہوگی حضرت عثمان رضی اللہ عنہ کو بڑھاپے کا زمانہ اور نال یہ کہ زمانہ جڑا وہ تبدیلی آ حالات وہ نہیں رہے جڑے رسول خدا دے زمانے ربو بکر عمر دے زمانے اور حضور ہمیشہ یہ کرتے تھے جب لوگوں نے آخنا بھی یار خدا فتوحات ہو گیا خزانے ہاتھ آؤ گے ملک ہاتھ آؤ گے ادھر ساری زندگی بڑی آرام دی اور یہ دیکھو کسی نقطے کی گل ہے اور یہ ہر زمانے بہت ہی سب جڑا دسا نا کہ مسلمانوں کو دولت آ جائے یہاں کو آ ہو جائے تو میرے کو مضبوط ہو جان گے تو دنیا بڑا کام کریں گے یاد رکھو کدی بھی نہیں ہو سکتا دولت جدو آئی نا وہ نتیجے کے اندر ہمیشہ آئی ایسی آئی لوگ ہلے پی گیا دین انہوں نے آلہ قسم کے مکان بنا لیا وہ سوفیا پہ لیٹن لگ پایا اچھے کھانے کھان لگ پایا کدی بھی وہ دین واسطے کام کرنے والے نہیں رہے یہ دولت کا ایک سمجھو تمدن کا قدرتی اثر ہے جنہوں کوئی نہیں روکتا یہ کھان پی کی جب سہولت مل جاتی ہیں ویلے بندے جہاد رہ جاتا اور حضرت عمر رضی اللہ کبھی بار بار اپنے لشکر لکھتے کہ فاقی کریا کرو بغیر کاٹیاں تو اپنے گھوڑیاں دے سواریاں کریا کرو اپنے بچوں مشقت سکھاؤ جب آرام طلب ہوگا تو ستیاناش ہوگا حضرت عثمان رضی اللہ کے زمانے تک تمہیں پتا ایران فتح شام فتح مصر فتح دولت کے مدینے لگ گیا ڈھیر رنگ بدل گیا آلا آلا مکان ہر شخص نے بنا شروع کرتے اچھے لباس پہننے شروع کرتے کھانا چنگا پہننے لگتا ہے اس حالت نو ویکھ کے صحابہ کرام رضوان اللہ علیہ مجمعین تو جڑے قدیم الاسلام لوگ سی پہلے اور جنہوں نے اسلام واسطے مارا کھادیاں تے اپنا خون دے کے اسلام نو پایا سی انہوں نے خوشی نہیں ہوئی کہ ہوں مسلمان خوشحال ہو بلکہ الٹا آیا سی جو ایک سمجھا اپنے واسطے بری خبر سمجھتے سی کہ ذریعے ہوں مسلمان جڑے ہیں نقصان ہوا اور ہوا انہوں نے سمجھا ہوں مسلمان جب کھان لگتا نا رج کے ہوں سوائے پٹھیرے دے اور شرارتوں کے کوئی کام نہیں رہنا یہاں کو کام خراب ہونے اور وہ نتیجہ سب سے پہلا جس نے پوکھیا وہ حضرت ابو ذر غفاری رضی اللہ عنہ اور اجے مدروم ہے میں تمہارے سامنے کہوں گا اس کو بڑا مدروم ہے دنیا چ کوئی جنہوں وہ زمانے کی حکومت نے بدنام کیا اور آج تک گھر لکھنے والا مرنا ہوتا جو سوشلسٹ ہو گیا یعنی اتنے بڑے آدمی اتنے مولویوں کا ہی فتوا ہے کہ ابو ذر جھوٹ بولتا سی انہیں عقیدہ بنا رہا سی سوشلسٹ اپنا الو سدھا کرتے ہیں کہ وہ سارے عقیدے کا وہاں کا کوئی پیسہ نہیں جمع کر سکتا کوئی روپیہ نہیں کول رکھ سکتا کوئی جائیداد نہیں رکھ سکتے تو سوشلسٹ ہو گیا دابا گراموں نہ کرتے تو اور کی اندازہ کرو ابو ذر جیسا بندہ جیسا پیغمبر خدا صلی اللہ علیہ وسلم فرمایا ما ظل تل خبرا ولا کل تل خبرا اس کا کل حضرت نے میرا بیزا آیا کہ قبر پہ آئی تھی جان میں روتا جڑی کتاب پڑھو ابو ذر کے دفاع جو دماغ خراب ہو گیا جو پورے دابا کے خراب ہوتا سی دولت کٹھی نہیں کرتے جھوٹ اور اس کو بڑا جھوٹ کدی بھی دنیا کی بولے ابو ذر پاگ رہا جی انہوں نے پتا کہ رسول خدا کے زمانے کی زکات تو بعد لوگ پیسے رکھتے وراثت آ کر قرآن سے آیا تجارت کے مسئلے آیا انہوں نے یادہ بھول گئی تھی تو یہ غلط کرنا تھا لوگ پیسے نہیں رکھتے کدی یہ گل نہیں اور اپنے کو دیکھو بکریاں لے جڑ دی ابو ذر غریب نے کدی گل نہیں مگر سوائے دے کہ یہ گل پھیلاتی جاتی اور عثمان رضی اللہ تعالیٰ اور امیر معاویہ رضی اللہ عنہ بچاؤ نے ابو ذر بدنام کرتا رہا یہ تو اور سوکھا رہا کہ
ਤੇ ਸੋਸ਼ਲਿਸਟ ਵੱਲੋਂ ਇਹ ਆਉਂਦੇ ਰਹਿਣ ਤੇ ਸਾਡੇ ਅੱਗੇ ਜਿਹੜਾ ਉਹਦੇ ਇਹ ਆਉਂਦਾ ਸੀ ਕਮਿਊਨਿਸਟ ਵਾਲੀ ਤਰ੍ਹਾਂ ਫਿਰ ਸਾਰਾ ਕੁਛ ਹਕੂਮਤ ਕੋਲ ਤੇ ਹਕੂਮਤ ਵਾਲੇ ਆਉਂਦੇ ਤੇ ਨਹੀਂ ਉਹ ਬੇਵਕੂਫ ਵਾਲੀ ਗੱਲ ਕਹਿੰਦਾ ਸੀ ਜਿਹੜੇ ਨਤੀਜੇ ਜਦੋਂ ਮਦੀਨੇ ਚੋਂ ਕੱਢਿਆ ਇਹ ਕੋਈ ਗੱਲ ਫਿਰ ਅਬੂ ਜ਼ਰ ਰਜ਼ੀ ਅੱਲਾਹ ਤਾਲਾ ਨੇ ਜਦੋਂ ਵੇਖਿਆ ਇਹ ਨਕਸ਼ਾ ਉਹ ਨਹੀਂ ਰਿਹਾ ਜਿਹੜਾ ਫਲਾਹ ਦੇ ਪੈਗੰਬਰ ਨੇ ਦਿੱਤਾ ਜਿੱਥੇ ਹਜ਼ੂਰ ਦੀ ਜ਼ਿੰਦਗੀ ਗੁਜ਼ਰੀ ਅਬੂ ਬਕਰ ਉਮਰ ਦਾ ਜ਼ਮਾਨਾ ਹੀ ਲੋਕਾਂ ਤੋਂ ਜ਼ਿਆਦਾ ਤਾਂ ਨਹੀਂ ਸੀ ਅਬੂ ਜ਼ਰ ਬੋਲਿਆ ਜ਼ਿਆਦਾ ਤਾਂ ਕਹਿੰਦੇ ਇਤਰਾਜ਼ ਹੁੰਦਾ ਉਦੋਂ ਕਿੱਦਾਂ ਇਹ ਮਸਲਾ ਕੋਈ ਨਹੀਂ ਉਹਨੇ ਦੇਖਿਆ ਕਿ ਲੋਕ ਜ਼ਿਆਦਾ ਤਾਂ ਰੱਖਦੇ ਮਗਰ ਵਿਚਾਰਤਾ ਲੈ ਗਰੀਬ ਜਿਹੜੇ ਉਹਨਾਂ ਨੂੰ ਕੋਈ ਭੁੱਖਾ ਨਹੀਂ ਕਰਦੇ ਇਹ ਕਦੀ ਵੀ ਨਹੀਂ ਹੋ ਰਿਹਾ ਗਰੀਬ ਦੀਆਂ ਕੋਠੀਆਂ ਬਣਤੀਆਂ ਅਮੀਰ ਦੀਆਂ ਕੋਠੀਆਂ ਬਣ ਕੇ ਗਰੀਬ ਲਾ ਕੇ ਭੁੱਖਾ ਇਹ ਜ਼ਮਾਨਾ ਉਹਨੇ ਹਜ਼ਰਤ ਉਮਰ ਦੇ ਜ਼ਮਾਨੇ ਤੱਕ ਨਹੀਂ ਸੀ ਦੇਖਿਆ ਮਗਰ ਜਦੋਂ ਸ਼ਾਮ ਚਲਾ ਗਿਆ ਔਰ ਉੱਥੇ ਦੇਖਿਆ ਕਿ ਹਾਲ ਹਜ਼ਰਾਤ ਅਮੀਰ ਹੋ ਰਹੇ ਐਸੀ ਕਬਜ਼ ਕੋਠੀ ਅਮੀਰ ਮੁਆਵਜ਼ਾ ਰਜ਼ੀ ਅੱਲਾਹ ਬਣਾ ਰਿਹਾ ਜਿਹੜੀ ਕਿਸਰਾ ਔਰ ਕੈਸਰ ਦੀਆਂ ਕੋਠੀਆਂ ਉੱਥੇ ਬਸ ਕਾਫਰ ਬਾਦਸ਼ਾਹ ਉਹਨਾਂ ਮਹਾਂ ਜਿਹੜੀ ਸੀ ਨਹੀਂ ਜਿਹੜੀ ਬਣੀ ਅਬੂ ਜ਼ਰ ਰਜ਼ੀ ਅੱਲਾਹ ਤਾਲਾ ਦੇ ਚੱਲੂ ਸੱਤਵਾਂ ਮੁਸਲਮਾਨ ਜਿਹਨੇ ਹਜ਼ੂਰ ਨੇ ਉਸ ਵੇਲੇ ਆਖਿਆ ਅਬੂ ਜ਼ਰ ਅਜੇ ਕਰਨੇ ਦਾ ਐਲਾਨ ਨਾ ਕਰੀ ਸਾਡੇ ਨਾਲ ਮੁਸਲਮਾਨ ਥੋੜੇ ਅਬੂ ਜ਼ਰ ਆਖਿਆ ਯਾਰ ਬੁਲਾ ਸਾਰੀ ਉਮਰ ਹੀ ਅਮਲ ਡਾਕੇ ਮਾਰੇ ਤੇ ਜੇ ਤੌਬਾ ਰੱਬ ਨੇ ਨਸੀਬ ਕੀਤੀ ਤੇ ਡਾਕੂ ਹੋ ਕੇ ਮੁਸਲਮਾਨ ਹੋ ਕੇ ਨਾ ਡੁੱਬ ਜਾਵਾਂ ਤੁਸੀਂ ਜਦੋਂ ਵਕਤ ਆਊਗਾ ਕਰਨਿਆਂ ਦਾ ਐਲਾਨ ਕਰਿਓ ਅਬੂ ਜ਼ਰ ਕਰੂ ਔਰ ਮਸਜਿਦ ਦੇ ਅੰਦਰ ਜਾ ਕੇ ਪਹਿਲਾਂ ਐਲਾਨ ਕੀਤਾ ਤੇ ਕਾਫਰਾਂ ਨੇ ਢਾਲਿਆ ਔਰ ਇਹਨਾਂ ਮਾਰਿਆ ਵੀ ਮਰਨ ਦੇ ਕਰੀਬ ਸੀ ਤੇ ਹਜ਼ਰਤ ਅਬਾਸ ਜੀ ਨਾਲ ਹਜ਼ੂਰ ਦੇ ਚਾਚੇ ਆ ਗਏ ਪੁੱਛਿਆ ਕੀ ਹੋ ਮਾਰਦੇ ਉਹਨਾਂ ਆਖਿਆ ਤੁਹਾਨੂੰ ਗਿਫਾਰ ਦਾ ਆਦਮੀ ਹੈ ਤੇ ਕਰਨਾ ਪੜਿਆ ਨਾ ਉਹ ਕਹਿਣਗੇ ਬਨੂ ਗਿਫਾਰ ਦਾ ਛੱਡ ਦਿਓ ਬਨੂ ਗਿਫਾਰ ਡਾਕੂਆਂ ਦਾ ਉਹ ਟੱਬਰਿਆ ਜਿੱਥੋਂ ਦੀ ਜਿਹੜਾ ਕਾਫਲਾ ਲੰਘਦਾ ਉਹਨਾਂ ਨੂੰ ਟੈਕਸ ਦੇ ਕੇ ਲੰਘਦਾ ਤੇ ਜਾਂ ਉਹ ਲੁੱਟ ਲੈਂਦੇ ਉਹਨਾਂ ਨੂੰ ਪਤਾ ਲੱਗਿਆ ਸਾਡਾ ਬੰਦਾ ਮਾਰਦਾ ਵੀ ਤੁਹਾਡੇ ਕਾਫਲੇ ਕਿਹਦੀ ਲੰਘਣਾ ਇਸ ਸ਼ਾਮ ਤੁਸੀਂ ਭੁੱਖੇ ਮਰਦੇ ਹੋਗੇ ਜਾਣ ਦਿਓ ਜੋ ਕਲਮਾ ਪੜੇ ਇਹ ਉਹ ਬੂਦਰ ਸੀ ਜਿਹਨੇ ਉਸ ਦਿਨ ਹੀ ਮਾਰ ਖਾਧੀ ਦੂਜੇ ਦਿਨ ਹੀ ਮਾਰ ਖਾਧੀ ਡਾਕੂ ਰਿਹਾ ਸੀ ਪਹਿਲੀ ਦੇਖੋ ਹੱਥੋਂ ਬਾਲ ਰਹੇ ਵਾਲਾ ਬੰਦਾ ਅਮੀਰ ਮੁਆਵਿਆ ਰਜ਼ੀ ਅੱਲਾਹ ਤਾਲਾ ਕਿਹਾ ਤੇ ਪੜਨਾ ਮਰਾਉਣਾ ਇਤਰਾ ਪਰ ਹਜ਼ੂਰ ਕਰਦੀ ਇਤਰਾ ਮੈਂ ਇਜਾਜ਼ ਨਹੀਂ ਕਹਿੰਦਾ ਵੀ ਮੁਲਕ ਨੇ ਗਰੀਬ ਮਰਨ ਲੈ ਤੂੰ ਕਬਜ਼ ਰਾਣੀਆਂ ਕੋਠੀਆਂ ਬਣਾਵੇ ਤੇ ਜੇ ਖਜ਼ਾਨੇ ਚੋਂ ਬਣਾਉਣਾ ਤੇ ਬੱਦਿਆਂ ਦੀ ਅਰਸ਼ਿਆਂ ਮਹਲਾ ਜ਼ੁਲਮ ਕਰ ਰਹੇ ਔਰ ਕੁਰਾਨ ਦੀ ਆਇਤ ਬਾਰ ਬਾਰ ਮਜਮਿਆਂ ਪੜ੍ਹਨੀ ਸ਼ੁਰੂ ਕਰਦੀ ਜਿਹੜੀ ਸੂਰਤ ਤੌਬਾ ਕਰੋ ਕਿ ਵੱਲ ਨਜ਼ੀਰ ਆ ਯਕ ਨਜ਼ੂਨ ਅਜ਼ਾਬ ਵੱਲ ਸਿਰਤ ਦਾ ਵਰਾ ਯਨ ਸਕੂਨ ਆਸੀ ਸਬੀਲਾ ਫਬਸ਼ਰ ਹੁੰਦੇ ਅਜ਼ਾਬ ਜਿਹੜੇ ਦੌਲਤ ਜੋੜ ਜੋੜ ਕੇ ਰੱਖਦੇ ਆ ਔਰ ਨਹੀਂ ਗਰੀਬਾਂ ਮੁਸਕੀਨਾਂ ਤੇ ਖਰਚ ਕਰਦੇ ਇਹਨਾਂ ਨੂੰ ਦੋਦਖ ਦੀ ਬਜ਼ਾਰਤ ਦੇ ਕਿ ਅੱਗ ਤਪਾ ਕੇ ਸੋਨਾ ਚਾਂਦੀ ਇਹਨਾਂ ਨੂੰ ਦਾਗਿਆ ਜਾ ਫਿਰ ਜਦੋਂ ਮਜਰਸ ਪੜੀ ਤੇ ਲੋਕ ਤੇ ਅੱਗੇ ਖੜੇ ਪੜੇ ਉਹ ਵੇਹਦੇ ਸੀ ਕਿ ਰੰਗ ਬਦਲਿਆ ਹੋਇਆ ਲੋਕ ਅਮੀਰ ਆਪਣੀਆਂ ਯਾਦੀਆਂ ਚ ਪੈ ਗਿਆ ਉਹ ਗਰੀਬਾਂ ਦੀ ਖਬਰ ਲੈਣੀ ਔਰ ਇਸਲਾਮ ਵਾਸਤੇ ਕੁਰਬਾਨੀਆਂ ਉਹ ਕੰਮ ਖੜਦਾ ਜਾਂਦਾ ਦੇਸ਼ ਤੋਂ ਇੱਕ ਸੋਰ ਸੁੱਕਣੀ ਸ਼ੁਰੂ ਹੋਈ ਲੋਕ ਅਬੂ ਜ਼ਰ ਦੇ ਮਗਰ ਇਕੱਠੇ ਹੋਣੇ ਸ਼ੁਰੂ ਕਰ ਤੇ ਇਹਨੇ ਹੱਥ ਦਾ ਐਲਾਨ ਮਗਰ ਉਹ ਸੱਤ ਦੇ ਐਲਾਨ ਦੀ ਇਹ ਉਹਨੂੰ ਸਮਝੋ ਸਿਰਾ ਮਿਲਿਆ ਔਰ ਐਲਾਨ ਮਿਲਿਆ ਅਮੀਰ ਮੁਆਵਜ਼ਾ ਰਜ਼ੀ ਅੱਲਾਹ ਤਾਲਾ ਅਨਹੁ ਨੇ ਲਿਖਿਆ ਕਿ ਜੇ ਤੈਨੂੰ ਸ਼ਾਮ ਦੀ ਜ਼ਰੂਰਤ ਹੈ ਨਾ ਅਬੂ ਜ਼ਰ ਨੇ ਤੂੰ ਵਾਪਸ ਬੁਲਾਣਾ ਜੇ ਅਬੂ ਜ਼ਰ ਇੱਥੇ ਰਹਿ ਗਿਆ ਸ਼ਾਮ ਤੇਰੀ ਹਕੂਮਤ ਲੱਗੀ ਇਹਨਾਂ ਲੋਕਾਂ ਨੇ ਤੇ ਦਵਾਈ ਮਚਾ ਦੇਣੀ ਕਿਉਂਕਿ ਅੱਗ ਫੂਕ ਰਿਹਾ ਇਹ ਇਸਲਾਮ ਸੀ ਜਿਹੜਾ ਹਜ਼ੂਰ ਨੇ ਅਬੂ ਬਕਰ ਉਮਰ ਨੇ ਦਿੱਤਾ ਉਹ ਤੇ ਖੜੇ ਕਪੜਿਆਂ ਤੇ ਰਹਿ ਔਰ ਇਕੱਠਿਆਂ ਮਕਾਨਾਂ ਚ ਗੁਜ਼ਾਰੇ ਕਰਦੇ ਰਹੇ ਤੁਸੀਂ ਕੋਠੀਆਂ ਬਣਾਉਂਦੇ ਉਹਦੇ ਨਤੀਜੇ ਜ਼ਦਰ ਤੇ ਉਸਮਾਨ ਰਜ਼ੀ ਅੱਲਾਹ ਨੇ ਮਦੀਨਾ ਬੁਲਾ ਲਿਆ ਔਰ ਮਦੀਨੇ ਨੇ ਲਿਆ ਕੇ ਉਹਨੇ ਜਗ੍ਹਾ ਜਗ੍ਹਾ ਕੁਰਾਨ ਦੀ ਆਇਤਾਂ ਪੜੀਆਂ ਸਰਮਾਇਆਦਾਰਾਂ ਲਈ ਜਿਹੜੀਆਂ ਗਾਇਤਾਂ ਤੇ ਉਹਨਾਂ ਦਾ ਐਲਾਨ ਕੀਤਾ ਉਹਦੇ ਨਤੀਜੇ ਜ਼ਦਰ ਤੇ ਉਸਮਾਨ ਰਜ਼ੀ ਅੱਲਾਹ ਨੇ ਮਦੀਨੇ ਚੋਂ ਜਿਹੜਾ ਬਦਲ ਔਰ ਬੁਖਾਰੀ ਸ਼ਰੀਫ ਦੇ ਅੰਦਰ ਆ ਕੇ ਲੋਕਾਂ ਨੂੰ ਪਿਆਵਾਂ ਮਿਲੇ ਔਰ ਪੁੱਛਿਆ ਅਬੂ ਜ਼ਰ ਤੈਨੂੰ ਇਹ ਖੁਦਾਰ ਕੇ ਸਿਆਣੇ ਕਰ ਬਸ ਫਰਮਾਇਆ ਫਿਰ ਕੁਰਾਨ ਦੇ ਐਲਾਨ ਨੇ ਕੁਰਾਨ ਦੀ ਆਇਤਾਂ ਸੁਣਾਉਂਦਾ ਜਿਹੜਾ ਕਿ ਮੈਂ ਖੁਦਾਰ ਦੇ ਅੰਦਰ ਵਰਨਾ ਪੈਗੰਬਰ ਖੁਦਾ ਸਰਦਾਰ ਅਸਰਮ ਦੇ ਜ਼ਮਾਨੇ ਚ ਮੈਂ ਆਪਣਾ ਵਤਨ ਛੱਡਿਆ ਔਰ ਹਜ਼ੂਰ ਕੋ ਆ ਕੇ ਟਿਕਿਆ ਔਰ ਉਹਦਾ ਸਿਰਾ ਮੈਨੂੰ ਇਹ ਦਿੱਤਾ ਕਿ ਅਗਰ ਮੈਂ ਇਹ ਕਿਹਾ ਕਿ ਮੈਨੂੰ ਮੱਕਾ ਮੁਲਜ਼ਮਾ ਭੇਜ ਦਿਓ ਮੈਂ ਆਪਣੀ ਜ਼ਿੰਦਗੀ ਉੱਥੇ ਗੁਜ਼ਾਰ ਦੂੰਗਾ ਤੇ ਕਿਹਾ ਨਹੀਂ ਉਹ ਤਾਂ ਮਜਮਾ ਉਲ ਮੁਸਲਮੀਨ ਉੱਥੇ ਸਾਰਾ ਜਾਣ ਇਕੱਠਾ ਆਉਂਦਾ ਉੱਥੇ ਸਗੋਂ ਤੋਂ ਜ਼ਿਆਦਾ ਐਲਾਨ ਕਰੇ ਜੇ ਤੋਂ ਮੈਨੂੰ ਇਹ ਖੁਦਾਰ ਦੇ ਅੰਦਰ ਰੱਬ ਦਾ ਭੇਜਦਾ ਔਰ ਪਾਬੰਦੀ ਲਗਾ ਦਿੱਤੀ ਕਿ ਅਬੂ ਜ਼ਰ ਜਿਹੜਾ ਪੂਰੀ ਜ਼ਿੰਦਗੀ ਫਤਵਾ ਨਹੀਂ ਦਿੱਤਾ ਕੋਈ ਦੀਨੀ ਮਸਲਾ ਨਹੀਂ ਦੱਸਦਾ ਬੁਖਾਰੀ ਸੀ ਅਗਰ ਤੇ ਅਬੂ ਜ਼ਰ ਜੀ ਨੂੰ ਹੱਜ ਵਾਸਤੇ ਗਿਆ ਔਰ ਮੈਦਾਨ ਹੈ ਮਿਨਾ ਦੇ ਅੰਦਰ ਜਮਰੇ ਦੇ ਕੋਲ ਖੜਾ ਸੀ ਕਿਸੇ ਨੇ ਮਸਲਾ ਪੁੱਛ ਲਿਆ ਉਹਨਾਂ ਨੇ ਦੱਸਿਆ ਤੋਂ ਕੋਈ ਆਦਮੀ ਜਾਣਦਾ ਦਿਨ ਤੇ ਫਤਵੇ ਤੋਂ ਰੋਕਿਆ ਹਕੂਮਤ ਨੇ ਪਾਬੰਦੀ ਲਗਾ ਦਿੱਤੀ ਕਿ ਅਬੂ ਜ਼ਰ ਕਿਸੇ ਨੂੰ ਦੀਨੀ ਮਸਲਾ ਨਹੀਂ ਦੱਸਦਾ ਉਸਨੇ ਆਪਣੀ ਆਸ ਬੁੱਧੀ ਵਾਲੇ ਸਾਰਾ ਕਰਕੇ ਕਿਹਾ ਨਾ ਵਜ਼ਾਰ ਤੁਮ ਸੰਤਾਮਾ ਤਾਲਾ ਹਾਜ਼ਿਕ ਔਰ ਲੋਕੋ ਜੇ ਤੁਸੀਂ ਅਬੂ ਜ਼ਰ ਦੀ ਇੱਥੇ ਧੋਣ ਤੇ ਤਲਵਾਰ ਵੀ ਰੱਖਦੀ ਨਾ ਔਰ ਮੈਂ ਸਮਝਿਆ ਮੇਰੇ ਹਦੀਸ ਬਿਆਨ ਤੋਂ ਪਹਿਲਾਂ ਇਹਨਾਂ ਨੇ ਚਲਾ ਦੇਣੀ ਤੇ ਮੈਂ ਖੁਦਾ ਦੀ ਕਸਮ ਜਿਹੜੀ ਕਰੋ ਸੂਲਾ ਤੋਂ ਸੁਣੀਏ ਲਾਲ ਫਸ ਤੋਂ ਸੁਣਾ ਕੇ ਮਰਨਾ ਭਾਵੇਂ ਜੋ ਤੁਹਾਡੀ ਮਰਜ਼ੀ ਕਰ ਔਰ ਉਹਨਾਂ ਦੇ ਪੈਗੰਬਰ ਨੇ ਖੁਦਾ ਸਬੂਕ ਕਿਹਾ ਸੀ ਹਦੀਸਾਂ ਦਾ ਇਨਕਾਰ ਨਾ ਮੁੜ ਕੇ ਹਦੀਸ ਨਾ ਹੋਇਆ ਕਰੋ ਜੋ ਮਤਲਬ ਦੀ ਆਈ ਮੰਨਣੀ ਤੇ ਜਿਹੜੀ ਨਹੀਂ ਨਾ ਮੰਨੋ ਜੋ ਹੋਇਆ ਇਹਨੂੰ ਪਰਦਾ ਪਾ ਕੇ ਕੱਖ ਫਾਇਦਾ ਹੈ ਜਿਵੇਂ ਖੁਦਾ ਰਸੂਲ ਨੇ ਬਿਆਨ ਕੀਤਾ ਔਰ ਜੋ ਸਹੀ ਆਦੀ ਸਭ ਨੂੰ ਮੰਨ ਅਗਰ ਤੇ ਅਬੂ ਜ਼ਰ ਰਜ਼ੀ ਅੱਲਾਹ ਅਨਹੁ ਪੈਗੰਬਰ ਖੁਦਾ ਨੇ ਗਜ਼ਵਾ ਤਬੂਕ ਜਦੋਂ ਪਿੱਛੇ ਰਹਿ ਗਿਆ ਉਹ ਗੜੀ ਕਰ ਗਿਆ ਔਰ ਨਹੀਂ ਰਲਿਆ ਨਾਲ ਤੇ ਲੋਕ ਆਖਣ ਯਾਰ ਰਸੂਲ ਅਬੂ ਜ਼ਰ ਰਜ਼ੀ ਨਹੀਂ ਠੀਕ ਨਿਕਲਿਆ ਮੁਨਾਸਬ ਹੀ ਨਿਕਲਿਆ ਨਾ ਉਹ ਖਿਸਕ ਗਿਆ ਤੇ ਹਜ਼ੂਰ ਸੱਲਾ ਅਲੈਹਿ ਵਸੱਲਮ ਬੜਾ ਸਦਮਾ ਹਜ਼ੂਰ ਨੂੰ ਦੁੱਖ ਹੋਇਆ ਆਪ ਨੇ ਫਰਮਾਇਆ ਯਾਰੋ ਹੋਰ ਤੇ ਰਹਿ ਜਾਂਦਾ ਮਗਰ ਅਬੂ ਜ਼ਰ ਤੇ ਨਹੀਂ ਤੇ ਹਜ਼ੂਰ ਨੇ ਬਾਰ ਬਾਰ ਕਿਹਾ
ਔਰ ਉਹਨੇ ਆਪਣੇ ਉਹਨੂੰ ਬੜਾ ਹਿੱਕਿਆ ਮਗਰ ਨਹੀਂ ਚੱਲਿਆ, ਅਖੀਰ ਤੰਗ ਆ ਕੇ ਉਹਨੂੰ ਸਿੱਟਿਆ ਉੱਥੇ, ਔਰ ਜਿੰਨੀ ਕੁ ਗੱਡੀ ਚੁੱਕੀ ਸਿਰ ਤੇ ਚੁੱਕੀ ਤੇ ਦੌੜਾ ਗਰਦੋ ਹਜ਼ਾਰ ਉੱਠਦਾ ਨਜ਼ਰ ਆਇਆ ਤੇ ਰਸੂਲ ਖੁਦਾ ਨੂੰ ਲੋਕਾਂ ਨੇ ਆਖਿਆ ਕੋਈ ਬੰਦਾ ਦੌੜਦਾ ਹਜ਼ੂਰ ਨੇ ਫਰਮਾਇਆ ਕੋ ਨਾ ਬਾਦ, ਖੁਦਾ ਕਰੇ ਅਬੂ ਜ਼ਰ ਹੋਵੇ, ਯਾਰ ਅਬੂ ਜ਼ਰ ਰਹਿ ਗਿਆ ਤੇ ਫਿਰ ਮੈਨੂੰ ਬਹੁਤ ਸਕਦਾ। ਉਹ ਬੰਦਾ ਤੇ ਜਦੋਂ ਛੇ ਮੁਸਲਮਾਨ ਸੀ ਉਦੋਂ ਦੌੜਿਆ, ਉਹਨੇ ਨਹੀਂ ਸੀ ਇਸਲਾ ਕਰਨਾ, ਦੂਜੇ ਤੇ ਨੇੜੇ ਆ ਗਿਆ ਹਜ਼ੂਰ ਨੇ ਫਰਮਾਇਆ ਯਮ ਕੀ ਵਾਹਦਾ ਬਈ ਮੂੰਹ ਤਾਂ ਵਾਹਦਾ ਹੋਈ ਬਸ। ਉਸ ਵੇਲੇ ਦੇ ਪੈਗੰਬਰ ਨੇ ਖੁਦਾ ਦੀ ਗਈ ਨਾ ਦੱਸਤਾ ਅਬੂ ਜ਼ਰ ਜਿੰਦਾ ਜਦੋਂ ਜ਼ਿੰਦਗੀ ਗੁਜ਼ਾਰੂਗਾ ਆਖਰੀ ਤੇ ਗਲਿਆਂ ਗੁਜ਼ਾਰੂਗਾ ਤੇ ਮਰੂਗਾ ਤੇ ਗਲੇ ਦੀ ਖਬਰ ਬਣੂਗੀ ਉਸ ਦਿਨ ਕਿਆਮਤ ਦੇ ਗਲਿਆਂ। ਔਰ ਨਾਲੇ ਫਰਮਾਇਆ ਇਹ ਨੂੰ ਸਫ਼ਰ ਕਰਨ ਵਾਸਤੇ ਮੁਸਲਮਾਨਾਂ ਦੀ ਇੱਕ ਜਮਾਤ ਪਹੁੰਚੇ, ਔਰ ਮੌਤ ਦਾ ਵਕਤ ਆਇਆ, ਦੀਵੀ ਕੋਲ ਬੈਠੀ ਸੀ ਦਰਾਣੇ, ਇੱਕ ਬੱਚੀ ਰਹਿ ਗਈ ਤੇ ਦੀਵੀ ਬੱਚਾ ਹਜ਼ੂਰ ਦੇ ਜ਼ਮਾਨੇ ਦੀ ਬਹਿਤਰ ਮਾਰਦੇ ਉਦਾਂ ਦੀ ਹਿਫਾਜ਼ਤ ਕਰਦੇ ਦੁਸ਼ਮਣਾਂ ਨੇ ਹਮਲਾ ਕੀਤਾ, ਸ਼ਹੀਦ ਹੋ ਗਿਆ, ਜਿਹਦੇ ਨਾਂ ਤੋਂ ਅਬੂ ਜ਼ਰ ਪਹੁੰਚੇ। ਦੀਵੀ ਨੇ ਰੋਣਾ ਸ਼ੁਰੂ ਕੀਤਾ, ਪੁੱਛਿਆ ਕਿਉਂ? ਫਰਮਾਇਆ ਯਾਦ ਰੱਖ ਉਮਰ ਲੰਘੀ ਜਿਵੇਂ ਲੰਘੀ, ਮਗਰ ਹੁਣ ਇਹ ਆਦਤ ਤੂੰ ਫੌਤ ਹੋ ਰਿਹਾ, ਮੈਂ ਔਰ ਦੱਸਾਂ ਕਬਰ ਕੌਣ ਬਣਾਊਗਾ, ਤੈਨੂੰ ਕੌਣ ਗੁਸਲ ਦਊਗਾ, ਕਿਵੇਂ ਫਿਰ ਖਬਰ ਚਿੰਨ ਮੈਂ ਉਤਾਰੂ? ਫਰਮਾਇਆ ਫਿਕਰ ਨਾ ਕਰ, ਅੱਲਾਹ ਦੇ ਪੈਗੰਬਰ ਨੇ ਫਰਮਾਇਆ ਸੀ ਅਬੂ ਜ਼ਰ ਨੂੰ ਕਬਰ ਕਰ ਲਈ, ਮੁਸਲਮਾਨਾਂ ਦੀ ਜਮਾਤ ਪਹੁੰਚੀ। ਉਹਨੇ ਆਖਿਆ ਇੱਥੇ ਕਿਵੇਂ ਆਉਣਾ, ਨਾ ਹਜ ਦਾ ਜ਼ਮਾਨਾ ਨਾ ਉਮਰੇ ਦਾ ਜ਼ਮਾਨਾ, ਇਹਨਾਂ ਦੇ ਵਿੱਚ ਕੌਣ ਆ? ਫਰਮਾਇਆ ਨਹੀਂ, ਜਿਸ ਮੈਨੂੰ ਕਿਹਾ ਨਾ ਉਸ ਕਦੀ ਝੂਠ ਬੋਲਿਆ, ਤੇ ਨਾ ਮੈਂ ਗਲਤ ਆ, ਨਾ ਖੁਦਾ ਦੇ ਨਬੀ ਦੀ ਯਾਦ ਹੈ, ਹੋ ਜਾਣੀ ਤੂੰ, ਤੇ ਮੈਂ ਜਦੋਂ ਮਰ ਗਿਆ ਨਾ ਜਾ ਕੇ ਤੂੰ ਖੜੀ ਉਹਦੀ ਸੜਕ ਤੇ, ਆਪੇ ਆਉਣ ਵਾਲੇ ਰੱਬ ਨੇ ਕਰ। ਅਮਾ ਜਾ ਕੇ ਵਿਚਾਰੀ ਸੜਕ ਤੇ ਖੜੀ ਹੋ ਗਈ, ਥੋੜੀ ਦੇਰ ਬਾਅਦ ਵੇਖਿਆ ਉਂਟਾਂ ਦੇ ਸਵਾਰ ਤੇ ਉਂਗਲੀਆਂ ਦੁਰਾਈਆਂ, ਉੱਥੇ ਪਹੁੰਚੇ ਔਰਤ ਨੂੰ ਵੇਖਿਆ ਉਂਗਲੀਆਂ ਦੀ ਮੁਹਾਰਾਂ ਕੀਤੀਆਂ, ਪੁੱਛਿਆ ਹਜ਼ਰਤ ਅਬਦੁੱਲਾ ਬਿਨ ਮਸੂਦ ਜੈਸੇ ਬੰਦੇ ਨੂੰ ਖੁਦਾ ਨੇ ਭੇਜਤਾ ਤੇ ਮੇਰੇ ਸਾਥੀਆਂ ਨੂੰ, ਉਹ ਵੀ ਉਹਨਾਂ ਦੀ ਤਰ੍ਹਾਂ ਦਾ ਪਹਿਲਾ ਮੁਸਲਮਾਨ, ਪੁੱਛਿਆ ਬੀਬੀ ਕੀ ਕਹਿ ਰਿਹਾ? ਫਰਮਾਇਆ ਤੇ ਅਬਦੁੱਲਾ ਦਾ ਸਾਥੀ ਅਬੂ ਜ਼ਰ ਦੁਨੀਆਂ ਤੋਂ ਚਲਾ ਗਿਆ, ਸਾਰਾ ਮਾਰੀਆਂ ਜਾ ਕੇ ਲਾਸ ਨਾਲ ਸਿਮਟ ਗਿਆ, ਹੋਏ ਖੁਦ ਗੁਸਲ ਕਬੂਲ ਕੀਤਾ, ਨਾਲ ਫਿਰ ਬੱਚੀ ਔਰ ਔਰਤ ਨੂੰ ਲਿਆ ਜਾ ਕੇ ਹਜ਼ਰਤ ਉਸਮਾਨ ਨੂੰ ਆਖਿਆ, ਬਲ ਜਿਹਦੇ ਨਾਲ ਤੇਰੀ ਨਾਰਾਜ਼ਗੀ ਤੋਂ ਚਲਾ ਗਈ, ਇਹੋ ਦੀ ਬੱਚੀ ਔਰ ਔਰਤ ਇਹਨਾਂ ਦੀ ਖਿਦਮਤ ਤੂੰ ਕਰ, ਉਹ ਤੇ ਦੁਨੀਆਂ ਤੋਂ ਚਲਾ ਗਈ, ਤੋ ਹਜ਼ੂਰ ਨੇ ਫਰਮਾਇਆ ਕਿੰਨਾ ਰੂਹ ਤੇ ਕਿੰਨਾ ਮਰੂਗਾ ਦਿਨ ਜੰਮ ਦੇ ਤਰਫ ਦਾ ਜੰਗਲ ਚੋਂ ਕਲਿਆ। ਹਜ਼ਰਤ ਅਬੂ ਜ਼ਰ ਰਜ਼ੀ ਅੱਲਾਹ ਤਾਲਾ ਅਨਹੁ ਤੇ ਇਹ ਸਿਲਾ ਮਿਲਿਆ ਕਿ ਉਹਨਾਂ ਜਦੋਂ ਵੇਖਿਆ ਕਿ ਲੋਕ ਬਜਾਏ ਉਸ ਰਸਤੇ ਤੇ ਰਹਿੰਦੇ ਜਿਹੜੀ ਰੰਗ ਜ਼ਮਾਨੇ ਤੱਕੇ, ਇਹਨਾਂ ਨੂੰ ਤੇ ਫਤੂਹਾਤ ਲੈਣ ਮਾਲੇ ਗਨੀਮਤ ਨੇ ਉਸ ਰਸਤੇ ਤੋਂ ਹਟਾ ਦਿੱਤਾ, ਕੋਠੀਆਂ ਔਰ ਬੰਗਲੇ ਪੜਨੇ ਸ਼ੁਰੂ ਹੋ ਗਿਆ, ਜਾਗੀਰਾਂ ਔਰ ਜਲਾਦਾਂ ਬਣਾਉਣੀਆਂ ਸ਼ੁਰੂ ਕਰਤੀ, ਇਸਲਾਮੀ ਨਿਜ਼ਾਮ ਕੋਈ ਨਹੀਂ। ਪਰ ਅਬੂ ਜ਼ਰ ਜੈਸਾ ਬੰਦਾ ਪੁੱਛੋ, ਹਜ਼ਰਤ ਅਬੂ ਜ਼ਰ ਦੇ ਤਜ਼ਕਰੇ ਤੇ ਵੱਖਰੀਆਂ ਕਿਤਾਬਾਂ, ਅਬੂ ਜ਼ਰ ਦਾ ਪੁੱਛੋ ਕਿਸੇ ਕੋਲ ਉਹਨੇ ਮਾਲ ਮੰਗਿਆ? ਉਹਨੇ ਹਜ਼ਰਤ ਉਸਮਾਨ ਦੇ ਦਰਬਾਰ ਚ ਆਖਿਆ ਅਬੂ ਰਾਮ ਦੀ ਆਵਾਜ਼, ਗੱਲ ਕਰੋ ਅਬੂ ਜ਼ਰ ਤੁਹਾਡੇ ਕੋਲ ਇੱਕ ਪਾਈ ਮੰਗਦਾ, ਕੋਈ ਹਕੂਮਤ ਉਹਦਾ ਤੇਰੇ ਕੋਲ ਮੰਗਿਆ? ਮੈਨੂੰ ਵੀ ਕਿਸੇ ਇਲਾਕੇ ਦਾ ਗਵਰਨਰ ਕੀ ਗੁਨਾਹ ਮੇਰਾ? ਮੈਂ ਨਾ ਦੌਲਤ ਮੰਗਦਾ, ਨਾ ਕੋਈ ਤੁਹਾਡੇ ਕੋਲ ਖਜ਼ਾਨੇ ਮੰਗਦਾ, ਸਿਰਫ ਇਹ ਕਿਰਤਾ ਹੈ ਇਹ ਦੀਨ ਜਿਹੜਾ ਖੁਦਾ ਉਹ ਤੇਰੇ ਰਸੂਲ ਦਿੰਦਾ ਉਹ ਤਰੀਕਾ ਨਹੀਂ ਰਿਹਾ, ਇਹ ਉਸ ਤੋਂ ਹਟ ਕੇ ਤਰੀਕਾ ਜਿਹੜਾ ਤੁਸੀਂ ਚਲਾ ਰਿਹਾ, ਜੇ ਦੀਆਂ ਕੋਠੀਆਂ ਬੰਗਲੇ ਖੁਦਾ ਉਹਦੇ ਰਸੂਲ ਨੇ ਨਹੀਂ ਸੀ ਦੱਸਦਾ, ਅਬੂ ਜ਼ਰ ਰਜ਼ੀ ਅੱਲਾਹ ਤਾਲਾ ਤੇ ਭਾਰਤ ਨਾਲ ਜੰਗਲ ਚਲੇ ਗਏ ਔਰ ਨੌਬਤ ਇਹ ਪਹੁੰਚੀ ਔਰ ਇਹਨੂੰ ਦੁਨੀਆਂ ਦਾ ਕੋਈ ਆਦਮੀ ਨਹੀਂ ਚੁੱਕਾ, ਅਗਰ ਹਵਾਲੇ ਖੁੜਾ ਨਾ ਇਹ ਫਿਰ ਬਹੁਤ ਲੰਬਾ ਹੋ ਜਾਏਗਾ, ਵਰਨਾ ਇਮਾਮ ਇਬਨੇ ਹਜ਼ਰ ਰਹਿਮਤੁਲਾਹ ਅਲੈਹ, ਇਬਨੇ ਕਸੀਰ, ਇਬਨੇ ਜਰੀਰ, ਇਬਨੇ ਅਸੀਰ, ਜਿਤਨੇ ਲੋਕਾਂ ਨੇ ਸਾਹਬਾ ਕਿਰਾਮ ਤੇ ਸਮਾ ਤੇ ਹਜ਼ਰਤ ਉਸਮਾਨ ਰਜ਼ੀ ਅੱਲਾਹ ਅਨਹੁ ਦੇ ਕਤਲ ਦਾ ਸਵਾਲ ਸਿਰਫ ਇੱਕ ਬਾਤ, ਬਾਕੀ ਚੀਜ਼ਾਂ ਤੇ ਹੜ ਰੋਲ ਜਾਂਦੀਆਂ ਨੇ ਗੜਬੜ, ਸਿਰਫ ਇੱਕ ਬਾਤ ਆ ਜਿੱਥੋਂ ਹਜ਼ਰਤ ਉਮਰ ਰਜ਼ੀ ਅੱਲਾਹ ਅਨਹੁ ਨੇ ਆਖਰ ਉਮਰ ਤਿੰਨਾਂ ਬੰਦਿਆਂ ਨੂੰ ਬੁਲਾ ਕੇ ਤਿੰਨਾਂ ਦੀ ਕਮੇਟੀ ਬਣਾਈ, ਮਗਰ ਤਿੰਨਾਂ ਤੇ ਉਹਨਾਂ ਨੂੰ ਜ਼ਿਆਦਾ ਖਿਆਲ ਦਿੱਤੀ, ਇਹਨਾਂ ਨੂੰ ਤਿੰਨਾਂ ਤੋਂ ਕਿਸੇ ਨੇ ਚੁਣ, ਹਜ਼ਰਤ ਅਲੀ, ਹਜ਼ਰਤ ਉਸਮਾਨ, ਹਜ਼ਰਤ ਸਾਹਿਬ, ਉਮਰ ਬਹੁਤ ਬੜਾ ਮੁਕੱਦਰ ਆਦਮੀ, ਅਗਰ ਉਹਦੇ ਦੋ ਚਾਰ ਵੀ ਜੰਮ ਪੈਂਦੇ ਨਾ ਤੇ ਇਸਲਾਮ ਦੁਨੀਆਂ ਦੇ ਕਿਨਾਰਿਆਂ ਤੇ ਪੈਂਦਾ, ਮਗਰ ਅੱਲਾਹ ਨੂੰ ਐਸਾ ਮਨਜ਼ੂਰ, ਅੱਲਾਹ ਤਾਲਾ ਹਰ ਇੰਨੀ ਆਮ ਨਹੀਂ ਮੰਨੀ ਵੀ ਹਰ ਆਦਮੀ ਤੋਂ ਬਾਅਦ ਉਦਾਂ ਹੀ ਬਾਏ ਦਾ ਕੰਮ ਕਰ ਲਏ, ਇਹ ਕੁਦਰਤੀ ਯਕੀਨ ਆ, ਬਾਪ ਤੋਂ ਬਾਅਦ ਜ਼ਰੂਰੀ ਨਹੀਂ ਕਿ ਔਲਾਦ ਦੀ ਰੋਟੀ ਆਲਮ ਫਾਜ਼ਲ ਹੋਵੇ, ਅਗਰ ਉਮਰ ਜੀ ਨੇ ਆਖਿਆ ਮੈਂ ਸਮਝਦਾ ਕਿ ਤੁਹਾਡੇ ਤਿੰਨਾਂ ਤੋਂ ਕਿਸੇ ਦੇ ਗੁਣਾ ਪੈਣਾ ਤੇ ਮੈਂ ਖੁਦਾ ਦਾ ਵਾਸਤਾ ਦੇਣਾ ਤੁਹਾਨੂੰ, ਸਿਰਫ ਇਹ ਗੱਲ ਤਾਂ ਮੈਨੂੰ ਡਰ ਦੇ ਤੇ ਮੇਰੇ ਬਾਅਦ ਜਿਹੜਾ ਵੀ ਬਣੇ ਆਪਣੇ ਖਾਨਦਾਨ ਦੇ ਲੋਕਾਂ ਨੂੰ ਗਰਦਨਾ ਤੇ ਸਵਾਰ ਨਾ ਕਰੇ, ਦੁਨੀਆਂ ਤੋਂ ਉਹਨਾਂ ਨੂੰ ਚੰਗਾ ਨਾ ਜਾਣੇ, ਮਰਨਾ ਤਬਾਹ ਹੋ ਜਾਣਾ, ਖੁਦ ਹੀ ਮਰੂਗਾ ਔਰ ਉਮਤ ਨੂੰ ਤਬਾਹ। ਅਗਰ ਗਲੀ ਦੀ ਮਿਹਨਤ ਕੀਤੀ ਤੇ ਹਾਜ਼ਰੀਆਂ ਨੂੰ ਅੱਗੇ ਨਾ ਕਰੇ, ਉਸਮਾਨ ਨੂੰ ਆਖਿਆ ਅਗਰ ਤੂੰ ਬਣੇਗਾ ਬਣਵਾਈਆਂ ਨੂੰ ਅੱਗੇ ਨਾ ਕਰੇ, ਔਰ ਸਾਧ ਨੂੰ ਆਖਿਆ ਅਗਰ ਤੂੰ ਬਣਿਆ ਤਾਂ ਬਣੋ ਸਹੁਰਾ ਨੂੰ ਅੱਗੇ ਨਾ ਕਰੇ, ਔਰ ਮੈਂ ਔਰ ਅਬੂ ਬਕਰ ਸੂਰੇ ਖੁਦਾ ਤੋਂ ਬਾਅਦ ਅਗਰ ਨਿਭਾ ਗਿਆ ਤੇ ਦੁਨੀਆਂ ਨਹੀਂ ਨਾ ਬੋਲੀ, ਇਸ ਬਾਰਾਂ ਅਰਬ ਦਾ ਕੋਈ ਬੰਦਾ ਇਹ ਤੂੰ ਨਹੀਂ ਕਰ ਸਕਦਾ ਕਿ ਅਬੂ ਬਕਰ ਨੂੰ ਮੈਂ ਆਪਣੇ ਖਾਨਦਾਨ ਦੇ ਰੋਗਨ ਫਰਜੀ, ਅਗਰ ਤੂੰ ਬਕਰ ਤੋਂ ਤੇ ਖਾਨਦਾਨ ਕੋਈ ਕਾਗਲ ਬਾਤੇ ਮਰਦ ਨਹੀਂ ਸੀ ਗਏ, ਉਹਨਾਂ ਦੇ ਬੜੇ ਬੜੇ ਬੰਦੇ ਮੌਜੂਦ ਸੀ, ਮਗਰ ਉਹ ਸਮਝ ਗਿਆ ਮੌਜਾ ਜ਼ਿੰਦਗੀ ਗੁਜ਼ਾਰਿਆ ਵਾ, ਹਜ਼ੂਰ ਦਾ ਜ਼ਮਾਨਾ ਮੌਜੂਦ ਸੀ, ਬਣੀ ਹਾਸ਼ਮ ਜਿਸ ਖਾਨਦਾਨ ਦਾ ਅੱਲਾ ਦਾ ਪੈਗੰਬਰ ਜੰਮਿਆ ਉਹ ਬੜੀਆਂ ਚੋਟੀਆਂ ਵਾ ਖੂਬੀਆਂ ਦੇ ਨਾਲ, ਮਗਰ ਸਾਰੀ ਉਮਰ ਚ ਹਜ਼ਰਤ ਅਲੀ ਰਜ਼ੀ ਅੱਲਾਹ ਅਨਹੁ ਤੋਂ ਸਵਾਬ ਕਿਤੇ ਕਿਤੇ ਉਹਨੂੰ ਭੇਜ ਦਿੱਤਾ, ਆਪਣੇ ਖਾਨਦਾਨ ਤੋਂ ਕਿਸੇ ਬੰਦੇ ਨੂੰ ਮਾਮੂਲੀ ਉਹਦਾ ਨਹੀਂ, ਇਹੋ ਹੀ ਗੱਲ ਹਜ਼ਰਤ ਅਬੂ ਬਕਰ ਦੀ ਰਹੀ, ਇੱਕ ਬੰਦਾ ਵੀ ਨਹੀਂ ਜਿਹਨੂੰ ਤਹਿਸੀਲਦਾਰੀ ਮੁਕਰ ਗਈ, ਬਨੂ ਸਾਹਿਬ ਤੋਂ ਕਿਸੇ ਨਹੀਂ ਮਿਲਦਾ, ਪਰ ਬਨੂ ਅਲੀ ਦਾ ਇੱਕ ਬੰਦਾ ਹਜ਼ਰਤ ਉਮਰ ਰਜ਼ੀ ਅੱਲਾਹ ਅਨਹੁ ਇੱਕ ਜ਼ਮਾਨੇ ਥੋੜੀ ਦੇਰ ਆਕੇ ਤੇ ਮੁਕਰ ਦਿੱਤਾ ਫੌਰਨ ਮਾਰ।
ਗੱਲ ਦੀ ਉਹਨਾਂ ਮਿਹਨਤ ਕੀਤੀ ਕਿ ਖੁਦਾ ਦਾ ਨਾਮ ਲਿਓ, ਮੇਰੇ ਬਾਅਦ ਜੇ ਤੁਸੀਂ ਇਸ ਗੱਲ ਤੇ ਰਹਿਣਾ ਗੱਪੜ ਕੋਈ ਨੀ ਮਗਰ ਨਹੀਂ ਰਿਹਾ। ਛੇ ਸਾਲ ਇਸ ਤਰ੍ਹਾਂ ਗੁਜ਼ਰੇ, ਹਜ਼ਰਤ ਉਸਮਾਨ ਰਜ਼ੀ ਦਾ ਬੁਢਾਪਾ ਤਬੀਅਤ ਦੀ ਨਰ ਗਈ, ਇਹਦੇ ਸਾਰੋਂ ਕੰਮ ਖਰਾਬ ਹੋ, ਇਹਨੂੰ ਗੁਨਾਹ ਨਾ ਕਹੋ ਮਗਰ ਮਾਰਾ ਲੈ ਲਓ। ਹਰ ਸ਼ਖਸ ਮੰਨਦਾ ਕਿ ਤੌੜੀਅਤ ਹਰ ਆਪਣੇ ਹਜ਼ਰਤ ਦੀ ਫਜ਼ਲ ਬਾਣੀ ਉਠਾ ਲਓ, ਚਾਹੇ ਸਾਂਭਾ ਉਠਾ ਲਓ, ਜਿਹੜੇ ਹਰ ਬੰਦਾ ਮੰਨਦਾ ਕਿ ਉਸਮਾਨ ਰਜ਼ੀ ਦੇ ਕਤਲ ਦਾ ਸਬਬ ਸਿਰਫ ਰਿਸ਼ਤੇਦਾਰਾਂ ਨੂੰ ਕਰੇ। ਜਦੋਂ ਉਮਤ ਇਸਲਾਮੀਆਂ ਨੇ ਲਿਖਿਆ ਕਿ ਸਾਹ ਜਗੜਿਆ ਦੀ ਵਿਕਾਸ ਜ਼ਿਆਦਾ ਬਣਦਾ ਦਸ ਜਲਦੀ ਦਾ ਬਣ, ਔਰ ਉਹਨਾਂ ਸ਼ਹਿਰ ਤੋਂ ਜਿਹੜੇ ਖਿਲਾਫ ਸ੍ਰੀ ਮੁਖਰਜੀ ਚਲੇ ਉਹਨੂੰ ਖੂਫੇ ਤੋਂ ਅਲੱਗ ਕਰਕੇ ਉਹਦੀ ਜਗ੍ਹਾ ਤੇ ਵਲੀਦ ਇਬਨ ਉਕਬਾ ਨੂੰ ਭੇਜਿਆ। ਪਰ ਵਲੀਦ ਇਬਨ ਉਕਬਾ ਉਸ ਬਾਪ ਦਾ ਪੁੱਤਰ ਜਿਹਨੇ ਸਾਰੇ ਬੇਈਮਾਨਾਂ ਤੋਂ ਅਟਕਾ ਨੇ ਰਸੂਲ ਸਲਾਹ ਦੇ ਉੱਤੇ ਉਹਦੀ ਲਿਆ ਦਿੱਤੀ, ਮੱਕੇ ਦੀ ਮਸਜਿਦ ਪੈਗੰਬਰ ਨੂੰ ਨਮਾਜ਼ ਪੜ੍ਹਦਾ ਉਹਦੀ ਰਿਸ਼ਤੀ ਤੋਂ ਉਸਦੇ ਉਹਦਾ ਪੁੱਤਰ, ਔਰ ਹਜ਼ੂਰ ਨੇ ਕਦਰ ਤੋਂ ਫਤਿਹ ਤੋਂ ਬਾਅਦ ਜਿਹੜੇ ਦੇਈ ਪੜੇ ਸੀ ਕਿਸੇ ਨੂੰ ਵੀ ਕਦਰ ਨਹੀਂ ਕਰਾਇਆ ਸਿਵਾਏ ਉਸਮਾਨ ਬਿਨ ਅਬੀ ਵਾਰਸ, ਉਹਨੂੰ ਮਰਵਾਇਆ ਉਹਨੇ ਮਰ ਲੱਗਿਆ ਕਰ ਮੇਰੇ ਪੁੱਤਰਾਂ ਦਾ ਕੌਣ ਵਾਰਸ ਆਪ ਦਾ ਆਪਣੇ ਉਹਨਾਂ ਨਾ ਦੋ ਦਫ਼ਾ ਦੀ ਵਾਰਸ ਲੈਣੋ ਤੇ ਮੈਂ ਬੰਨੇ ਕਰਾਉਣਾ ਬਾਅਦ ਤੇਰੀ ਔਰਾਤ ਨੂੰ ਰੋਣਾ ਜਹਨਮ ਉਹਨਾਂ ਦਾ ਹੱਲ ਦਫ਼ਾ। ਉਹਨਾਂ ਦੇ ਵਰੀ ਦੇ ਮੇਰੇ ਹੁਕਮਾ ਅਗਰ ਤੇ ਉਸਮਾਨ ਰਜ਼ੀ ਅਲਾਹ ਅਨਹੁ ਨੇ ਆਪਣੇ ਭਰਾ ਹੋਣ ਪਰ ਉਹ ਮਾਂ ਦਾ ਭਰਾ ਬਾਪ ਦੂਸਰੇ ਦਾ ਸੀ ਮਗਰ ਵਾਰ ਦਾ ਇੱਕੋ ਸੀ, ਸਾਹ ਮੇਰੇ ਦੀ ਵਕਾਫ ਸੀ ਦਸ ਜਨਤੀ ਸਾਹਿਬਾਂ ਔਰ ਅਖਰਾਂ ਮੁਬਸ਼ਰਾਂ ਤੋਂ ਔਰ ਉਹਨਾਂ ਖਿਆਲ ਤੋਂ ਜਿਹੜਾ ਹਜ਼ਰਤ ਉਮਰ ਸਰਾਸਰੀ ਤੋਂ ਗਈ, ਔਰ ਉੱਥੇ ਜਿੱਥੇ ਚਾਹ ਵੀ ਵਾਸਤੇ ਗਿਆ ਤੇ ਹਜ਼ਰਤ ਸਾਹ ਮੇਰੇ ਦੀ ਵਕਾਫ ਨੇ ਆਖਿਆ ਕਿ ਵਲੀਦ ਯਾਦ ਤੇਰੇ ਮੂੰਹ ਸਾਡੇ ਤੋਂ ਬਹੁਤ ਜ਼ਿਆਦਾ ਦਾਣਾ ਬਣ ਗਿਆ ਜਦੋਂ ਅਸੀਂ ਮਦੀਨੇ ਆ ਗਏ ਤੇ ਤੈਨੂੰ ਅਕਲ ਜ਼ਿਆਦਾ ਆ ਗਈ, ਤੇ ਯਾਦ ਸੀ ਹੋਗਾ ਜਿਹਨਾਂ ਉਮਰ ਨੇ ਉਸਮਾਨ ਨੇ ਕਾਬਲ ਨਹੀਂ ਸਮਝਿਆ ਤਦੀਨੋਂ ਉਠਾ ਕੇ ਤੇਰੇ ਜੈਸੇ ਬੰਦੇ ਨੂੰ ਭੇਜ, ਔਰ ਪੈਗੰਬਰੇ ਖੁਦਾ ਦੇ ਜ਼ਮਾਨੇ ਜਿਹਨੇ ਚੰਦ ਚੜਾਇਆ ਤੁਸੀਂ ਤਸਵੀਰ ਦੀ ਸਭ ਕਿਤਾਬਾਂ ਉਠਾਇਆ ਲੈਣ ਜਾ ਪਤਾ ਪਈ ਤੇਰੇ ਪੈਰ ਤੋਂ ਨਜ਼ਰ ਲੋੜ ਨੇ ਸਿਰਫ ਜ਼ਕਾਤ ਲੈਣ ਲਈ ਬਣੋ ਮੁਸਲਿਮ ਭੇਜਦਾ ਕਿਤਾਬ ਤੂੰ ਮੁਸਲਮਾਨ ਹੋ ਗਿਆ ਉਸ ਜ਼ਕਾਤ ਹੀ ਲੈ, ਜ਼ਕਾਤ ਨਹੀਂ ਆਉਂਦੀ ਰਸਤੇ ਚ ਮੁੜਾਇਆ ਹਜ਼ੂਰ ਨੂੰ ਆਖਿਆ ਕਿ ਉਹ ਕਬੀਲਾ ਦੇ ਜ਼ਕਾਤ ਦੇਣ ਤੋਂ ਮੰਨ ਕਰੋ, ਹਜ਼ੂਰ ਨੇ ਖਾਲਿਦ ਨੂੰ ਆਖਿਆ ਲਸ਼ਕਰ ਲੈ ਜਾ ਔਰ ਮਾਰ ਦਿਓ ਉਹਨਾਂ ਸਾਰਿਆਂ, ਉਹ ਮਰ ਚਲੇ ਸੀ ਜੇ ਉਹਨਾਂ ਦੀ ਕਿਸਮਤ ਚੰਗੀ ਨਾ ਹੁੰਦੀ ਔਰ ਪੰਜ ਦਸ ਬੰਦੇ ਮੌਜੂਦ ਆ ਗਏ, ਉਹ ਹਜ਼ੂਰ ਨੂੰ ਆ ਕੇ ਮਿਲ ਗਈ ਯਾਰ ਜ਼ੁਲਾ ਅਸੀਂ ਅੜੀਕਦੇ ਹਾਂ ਤੁਹਾਡੇ ਅਮਰ ਨੂੰ ਕਿਉਂ ਜ਼ਕਾਤ ਲੈਣ ਨਾਲ ਨਹੀਂ ਆ, ਅਸੀਂ ਅੜੀਕਦੇ ਪਏ ਉੱਥੇ ਜ਼ਕਾਤ ਕਿੱਥੇ ਗਏ, ਹਜ਼ੂਰ ਨੇ ਆਖਿਆ ਸਭੋ ਬਲੀ ਪਰ ਆਖਿਆ ਤੂੰ ਤੇ ਆਉਂਦਾ ਸੀ ਉਹ ਜ਼ਕਾਤ ਦੇਣ ਤੋਂ ਇਨਕਾਰੀ ਤੇ ਮੈਨੂੰ ਕਤਲ ਕਰ ਦੇਣਗੇ, ਉਸਨੇ ਕੁਰਾਨ ਸੁਤਰਿਆ ਕਿ ਜੇ ਸਾਫਿਕ ਤੁਹਾਡੇ ਕੋਲ ਕੋਈ ਖਬਰ ਲੈ ਕੇ ਆਵੇ ਉਹਦੀ ਗੱਲ ਤੇ ਅੰਧਾ ਤੁਹਾਡਾ ਮਰਨਾ ਕਰ ਲਓ ਵਰਨਾ ਹੋ ਸਕਦਾ ਤੁਸੀਂ ਕਿਸੇ ਨੁਕਸਾਨ ਪਹੁੰਚਾ ਦੋ ਤੇ ਬਾਅਦ ਸ਼ਰਮਿੰਦਾ ਹੋ, ਸਾਫਿਕ ਦਾ ਲਫ਼ਜ਼ ਕੁਰਾਨ ਉਸ ਸ਼ਖਸ ਨੂੰ ਅਗਰ ਤੇ ਉਸਮਾਨ ਰਜ਼ੀ ਉਹਨੇ ਗਵਰਨਰ ਨੂੰ ਪਰ ਨਤੀਜਾ ਕੀ ਨਿਕਲਿਆ ਬੁਖਾਰੀ ਔਰ ਮੁਸਲਮ ਤੇ ਪੜ੍ਹੋ, ਸ਼ਰਾਬ ਪੀਤੀ ਉਹਨੇ ਔਰ ਸ਼ਰਾਬ ਪੀ ਕੇ ਨਮਾਜ਼ ਪੜ੍ਹਾਉਂਦਾ ਰਿਹਾ ਤੇ ਅੱਗੇ ਪੜ੍ਹਦਾ ਸੀ ਇੱਕ ਦਿਨ ਫਜ਼ਰ ਦੀ ਨਮਾਜ਼ ਪੜ੍ਹਾ ਕੇ ਆਉਂਦਾ ਸਾਡਾ ਸੀ ਰੁਕ ਹੋਰ ਪੜ੍ਹਨੀ ਨਸ਼ਾ ਹੈ ਨਾ ਸਾਬਾ ਗ੍ਰਾਮ ਨੇ ਪੜ੍ਹ ਲਿਆ ਉਹਨੇ ਆਖਿਆ ਜਿੱਦਣ ਦਾ ਤੂੰ ਆਇਆ ਕੰਮ ਵੱਧ ਹਰ ਕੰਮ ਦੀ ਮਦੀਨਾ ਮੁਨਵਰਾ ਕਰਿਆ ਗਿਆ ਹਜ਼ਰਤ ਉਸਮਾਨ ਦੇ ਦੁਆਲੇ ਲੋਕ ਹੋਏ ਕਾਫੀ ਮੁੱਦਤ ਤੇ ਉਹਦੀ ਨਾਲ ਐਸ ਬਹਿਸ ਦੀ ਰਾਤ ਦਾ ਫਤਿਹ ਸਾਬਾ ਗ੍ਰਾਮ ਨੇ ਆਖਿਆ ਸੁਲਾ ਦੇ ਕਦੀ ਨਹੀਂ ਹੋ ਸਕਦਾ ਕਿ ਇੱਕ ਆਦਮੀ ਸ਼ਰਾਬ ਦੀ ਵਿਆਹ ਨੂੰ ਖੜ ਸਕ, ਫਿਰ ਹਜ਼ਰਤ ਤੇਰੀ ਨੂੰ ਆਖਿਆ ਕਿ ਮਾਰੋ ਪੁੱਤਰ, ਹਜ਼ਰਤ ਤੇਰੀ ਰਜਨ ਆਪਣੇ ਬੱਚੇ ਹਸਨ ਨੂੰ ਆਖਿਆ ਪੁੱਤਰ ਮਾਰ ਤੇ ਮੁਸਲਮ ਸ਼ਰੀਫ ਜੋ ਹਾਲਾਤ ਹੋ ਗਿਆ ਜੀ ਹਜ਼ਰਤ ਹਸਨ ਨੇ ਆਖਿਆ ਵੱਲੇ ਸਾਰਾ ਮੰਤਵੱਲਾ ਵੱਲੇ ਹਾਰਾ ਮੰਤਵੱਲਾ ਜਿਹੜਾ ਖੰਨਾ ਚੱਕਦਾ ਰਿਹਾ ਨਾ ਉਹਨੇ ਗਰਮ ਚੱਕਣ ਜਿਹਨੇ ਇਹੋ ਜਿਹਾ ਬਣਾਇਆ ਨਾ ਇਹ ਨਿਬੜੇ ਤੇ ਇਹਦਾ ਕੰਮ ਜਾਣੇ ਅਸੀਂ ਖਾਮ ਖਾਣ ਲੋਕਾਂ ਨੂੰ ਕਿਤਨੇ ਨਾਰਾਜ਼ ਹੋ ਚੁੱਕੇ ਸੀ ਮਾਜਾ ਜਿਹੜੀ ਹਜ਼ਰਤ ਹਸਨ ਇੰਨੇ ਨਾਰਾਜ਼ ਇਹ ਕੰਮ ਪੁੱਠੇ ਕਰਕੇ ਤਾਂ ਸਾਡੇ ਕੋਲ ਆਉਣਾ ਕੋੜੇ ਮਰਵਾਉਣੇ, ਔਰ ਉਸ ਵੇਲੇ ਫਿਰ ਹਜ਼ਰਤ ਤੇਰੀ ਨੇ ਫਤੀਲੇ ਅਬਦੁੱਲਾ ਨੇ ਜਾਫਰ ਨੂੰ ਕਿਹਾ ਤਾਂ ਉਹਨਾਂ ਨੇ ਕੋੜੇ ਮਾਰ, ਇਸ ਤੋਂ ਲੋਕਾਂ ਨੇ ਜਦੋਂ ਵੇਖਿਆ ਕਿ ਸਾਬਾ ਕਿਰਮ ਜੇ ਨਿਦਰ ਫਤਾ ਅਮਰ ਇਬਨ ਹਾਸ ਨੇ ਕੀਤਾ ਛੁੱਟੀ ਔਰ ਉਹਦੀ ਜਗ੍ਹਾ ਤੇ ਅਬਦੁੱਲਾ ਬਿਨ ਸਾਹਿਬ ਨੂੰ ਕਰਕੇ ਗਰਦੀ ਨੂੰ ਗਰਦੀ ਮੰਗੋ ਇਹ ਹਦੀਸ ਹੈ ਔਰ ਦਫ਼ਤਰ ਪੜੇ ਇਹਨਾਂ ਤੋਂ ਮੁਕਰਨ ਦਾ ਕੋਈ ਗੱਲ ਨਹੀਂ, ਲੇਕਿਨ ਆਪਣੀ ਜਗ੍ਹਾ ਤੇ ਔਰ ਇਨਸ਼ਾਅੱਲਾ ਉਸਮਾਨ ਜਨਤੀ ਅੱਲਾਹ ਦਾ ਵਾਅਦਾ ਪੈਗੰਬਰ ਕੁਰਾਨ ਇਜ਼ਮਾਨੀ ਠੀਕ ਹੈ, ਮਗਰ ਜੇ ਉਹ ਗਰਦੀ ਹੋ ਗਈ ਜਿਹੜੀ ਸਬਕ ਹੈ ਮੇਰੇ ਕੋਲ ਕਿ ਕੋਈ ਹੁਕਮਰਾਨ ਜਦੋਂ ਐਸਾ ਕਰੂਗਾ ਭਾਵੇਂ ਉਹ ਬੜੀ ਆਰਾਮ ਵੀ ਮਰੂਗਾ ਉਮਤ ਨੂੰ ਇਤਬਾਹ ਇਹ ਨਹੀਂ ਦੱਸਦਾ ਉਹ ਵਾਕਿਆ ਦੱਸ ਰਿਹਾ ਜਿੰਨੀ ਨੇਕੀ ਕੰਮ ਨਹੀਂ ਕਹਿੰਦੀ ਹਕੂਮਤ ਕਹਿੰਦੀ ਇੰਤਜ਼ਾਮੀ ਸਲਾਹੀਅਤ ਹੋਣੀ ਚਾਹੀਦੀ ਤੁਸੀਂ ਬੜੀ ਵੀ ਹੋ ਕੇ ਮਗਰ ਹਕੂਮਤ ਚਲਾਉਣੀ ਚਾਹੁੰਦੀ ਤੇ ਕੰਮ ਖਰਾਬ ਕਰ ਦਿਓ, ਅਬਦੁੱਲਾ ਬਿਨ ਸਾਹਿਬ ਜੈਸਾ ਜਿਸ ਤੋਂ ਫਿਰ ਆਖਰ ਮਿੱਤਰ ਆ ਗਿਆ ਮੁਹਾਸਰਾ ਆਇਆ ਸ਼ਹਾਦਤ ਸਿੰਘ ਰਾਵਤ ਪੁੱਤੀ ਕੌਣ ਸੀ ਬੰਦਾ ਹਜ਼ੂਰ ਦੇ ਜ਼ਮਾਨੇ ਚ ਮੁਸਲਮਾਨ ਮਦੀਨੇ ਆਇਆ ਦਸ ਤੇ ਸਹੀ ਹੋ ਗਏ ਹਜ਼ੂਰ ਨੇ ਕੁਰਾਨ ਲਿਖਣ ਤੇ ਲਗਾ ਲਿਆ ਦਸ ਤੇ ਵੀ ਕਿੱਦਾਂ ਦਰਜਾ ਸਮਝਿਆ ਜਾਂਦਾ ਮਗਰ ਮੁਰਤਦ ਹੋ ਗਿਆ ਔਰ ਮੁਰਤਦ ਹੋ ਕੇ ਮੱਕੇ ਜਾ ਕੇ ਇਤਨਾ ਬਕਵਾਸ ਕੀਤਾ ਔਰ ਪ੍ਰੋਪਗੰਡਾ ਕੀਤਾ ਕਿ ਕੋਈ ਕੁਰਾਨ ਨਹੀਂ ਉਤਰਦਾ ਕੋਈ ਨਹੀਂ ਉਤਰਦੇ ਅਸੀਂ ਜੋ ਮਸਲੇ ਦਿੰਦੇ ਸੀ ਜੋ ਕਹਿ ਦਿੰਦੇ ਜੋ ਲਪਾ ਦਿੰਦੇ ਹੁਣ ਲੋਕ ਇਹ ਸਮਝੇ ਕਿ ਇਹ ਗੱਲ ਤੇ ਨਹੀਂ ਰਿਹਾ ਉਹਦੀ ਗੱਲ ਦਾ ਅਸਰ ਬੜਾ ਹੋਇਆ ਲੋਕ ਬੜੇ ਗੁਮਰਾਹ ਹੋਏ ਸੀ ਯਾਰ ਅਬਦੁੱਲਾ ਇਹਨਾਂ ਚ ਲਾ ਰਿਹਾ ਇਹ ਵੀ ਦੱਸਦਾ ਸਹੀ ਹੈ ਇਸ ਤੋਂ ਨਬੀ ਅਲੈਹਿਸਸਲਾਮ ਨੇ ਜਿਹੜੇ ਚਾਰ ਬੰਦਿਆਂ ਨੇ ਇਰਾਨ ਕਰ ਦਿੱਤਾ ਉਹਦਾ ਉਧਰ ਸਹੀ ਨਸਾਈ ਪੜੋ ਹਜ਼ੂਰ ਨੇ ਫਰਮਾਇਆ ਅਗਰ ਕਾਬੇ ਦੇ ਪਰਦੇ ਵਾਲੇ ਰੱਖੇ ਹੋਏ ਨਾ ਕਾਬਾ ਮਸਜਿਦ ਹਰਾਮ ਔਰ ਪਰਦੇ ਕਾਬੇ ਫਰਮਾਇਆ ਉਡਾ ਦਿਓ ਕਰਨਾ ਇਹਨਾਂ ਨੂੰ ਜ਼ਿੰਦਾ ਨਹੀਂ ਕਰਨਾ ਦੇਣਾ ਸੀ ਅਬਦੁੱਲਾ ਬਿਨ ਸਾਹਿਬ ਮਗਰ ਹਜ਼ਰਤ ਉਸਮਾਨ ਰਜ਼ੀ ਦਾ ਸਮਝੋ ਸਾਡੀ ਬਦਕਿਸਮਤੀ ਕੋਈ ਰਜ਼ਾਈ ਭਾਈ ਲੁਕਾ ਪਰਾਂ ਦੇਤੀਆਂ ਲੁਕ ਗਿਆ
تین دن ہی باہر آئے، جیسے مکے جمل ہو گیا، سارا کام ٹھیک ٹھاک ہو گیا، حضرت عثمان رضی اللہ ہے کہ یا رسول اللہ تیرے کو کلمہ پڑھو. دو بڑی اللہ کے پیغمبر نے سنیا بولے نہیں، اور تیسری بڑی سر چکیا کہ پڑھ کے کلمہ پڑھاؤں. تو بعد آپ نے فرمایا تمہارے کسی نے نہیں اکل نہیں، تو جب میں حکم دیتا کہ اگر یار دو بڑی چپ رہا تو اٹھتے جی کر دوں گا. لوگوں نے آخیا یار پورا تھی کوئی آخر ہے اشارہ کرتے کرنا ہے تو نبی کی سانی نہ وہ مجرب دکھا مار. یہ وہ بندہ سی جہاں امر ابن عاص بات نصر کی جگہ نصر تک کر رہا ہے. ہوں صحابہ کرام رضوان اللہ علیہ اجمعین مدینے حضرت عثمان نے اگر نہیں بچایا تین جاؤں بتاؤں کرنے کا کوئی پتا نہیں. حضرت عثمان آخیا جی میں بچاؤ حضرت عثمان کہنے آ، اور اس خرچ کروں صحابہ کرام کیون من سکتے تھے کہ دیکھو قتل ہو رہا اور خلیفہ جو بچاؤ کوئی نہ کوئی آتا مجھے بچاؤ. اکل نہیں کرتی دین زیادہ اگر برا کام ہوتا تو اپنی طاقت خرچ کر. صحابہ کرام 40,000 مر مرتے اور وہ 600 بندے کی سکا پوٹی ہوا 600 بندہ، اور کوئی حضرت عمر رضی اللہ طرح تو کھیلا نہیں مار گیا 80 جن گھیر کے رکھے. امداد ایسے پر نہیں ہوئی کہ لوگوں نے دیکھا کہ جو چوٹی کا بندہ ہر صوبے تو ہٹا ہے گھروں کی جگہ سے وہ بندے مقرر ہوئے جہے رشتے دار ہیں اپنے، اور رشتے داروں سے بھی وہ جنہوں کی بدنامی پیغمبر خدا کے زمانے جو بعد کرتوت نہیں چنگے رہنا. یہ وہ دشمنان نے دین دی اولاد فرد مطابق کیا. ابھی صاحب کون لوگوں قربانیاں دین والے فتوحات کرنے والے مرن والے سامنے پیچھا کرتا ہو رہے لوگوں کے، اور وہ نتیجے کے اندر ہنگامہ آیا گڑبڑ ہوئی. اخیر لوگوں نے دیکھا کہ مدینہ تو رسول کے اندر 80 دن کے بعد اور اندر بھی انہوں لوگوں نے حضرت عثمان